ਜਿੰਨੇ ਵੀ ਵੀਰ ਭੈਣਾਂ ਅੱਜ ਇਸ ਈਵੈਂਟ ਤੇ ਇਸ ਵਰਕਸ਼ਾਪ ਨੂੰ ਤੁਸੀਂ ਅਟੈਂਡ ਕਰਨ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਈ ਨੋ ਕੋਈ ਜ਼ਿਆਦਾ ਲੰਬਾ ਚੌੜਾ ਪ੍ਰੋਗਰਾਮ ਨਹੀਂ ਸੀ ਉਲੀਕਿਆ ਗਿਆ ਕਿ ਜਿਹਦੇ ਵਿੱਚ ਬਹੁਤ ਸਾਰੀਆਂ ਹੋਰ ਪ੍ਰੈਪਰੇਸ਼ਨਸ ਜਾਂ ਇਹਨੂੰ ਹੋਰ ਤਰੀਕੇ ਨਾਲ ਆਪਾਂ ਐਡਵਰਟਾਈਜ਼ ਕਰਦੇ। ਬਹੁਤ ਸ਼ਾਰਟ ਨੋਟਿਸ 'ਤੇ ਜਿੱਦਾਂ ਇਸ ਨੂੰ ਅਰੇਂਜ ਕੀਤਾ ਅਤੇ ਫਿਰ ਵੀ ਤੁਸੀਂ ਟਾਈਮ ਕੱਢਿਆ। ਐਤਵਾਰ ਹੈ, ਛੁੱਟੀਆਂ ਚੱਲ ਰਹੀਆਂ ਨੇ, ਬੱਚਿਆਂ ਦੇ ਨਾਲ ਪ੍ਰੋਗਰਾਮਸ ਹੁੰਦੇ ਨੇ ਅਤੇ ਬਟ ਵੀ ਆਰ ਸੋ ਥੈਂਕਫੁਲ on behalf of World Sikh Parliament, the Sikh Initiative, Khalsa Camps, United Sikhs, ਸੋ ਸਾਰੀਆਂ ਸੰਸਥਾਵਾਂ ਮਿਲ ਕੇ ਇੱਦਾਂ ਦੇ ਈਵੈਂਟਸ ਕਰਵਾਏ ਜਾਂਦੇ ਨੇ। ਅਤੇ ਵਰਲਡ ਸਿੱਖ ਪਾਰਲੀਮੈਂਟ ਦੇ ਬਾਰੇ ਥੋੜ੍ਹਾ ਮੈਂ ਦੱਸਦਾ। ਇਹ ਜਦੋਂ ਆਪਣਾ ਚੱਬੇ ਦੇ ਵਿੱਚ ਸਰਬੱਤ ਖਾਲਸਾ ਹੋਇਆ ਸੀ, ਉਹਦੇ ਤੋਂ ਬਾਹਰਲੇ ਡਾਇਸਪੋਰਾ ਸਿੱਖਾਂ ਦੀ ਇੱਕ ਮੰਗ ਸੀ ਕਿ ਇੱਦਾਂ ਦੇ ਈਵੈਂਟਸ ਦੇ ਵਿੱਚ ਸਾਡੀ ਬਾਹਰਲਿਆਂ ਦੀ ਸੇਵ ਹੀ ਹੋਣੀ ਚਾਹੀਦੀ ਹੈ, ਕਿਉਂਕਿ ਮੁੱਦੇ ਸਾਡੇ ਉਹੀ ਨੇ ਐਜ਼ ਏ ਪੰਥ, ਸਾਡਾ ਪੰਜਾਬ, ਸਾਡੀ ਨੇਸ਼ਨ। ਅਤੇ ਪਰ ਜਦੋਂ ਇੱਕ ਮੁੱਠ ਹੋ ਕੇ ਇੱਕ ਪਲੇਟਫਾਰਮ ਤੋਂ ਅਸੀਂ ਕੋਈ ਵੀ ਗੱਲ ਕਰਦੇ ਹਾਂ ਤਾਂ ਉਹਦਾ ਵਜ਼ਨ ਆਪਾਂ ਨੂੰ ਪਤਾ ਵੱਖਰਾ ਹੁੰਦਾ। ਸੋ ਇਸ ਤਰੀਕੇ ਦੇ ਨਾਲ ਉਦੋਂ ਸਰਬੱਤ ਖਾਲਸਾ ਦੇ ਵਿੱਚ ਉਹ ਮਤਾ ਪਾਇਆ ਗਿਆ, ਮਤਾ ਪਾਸ ਹੋਇਆ ਅਤੇ ਹੁਣ ਵਰਲਡ ਸਿੱਖ ਪਾਰਲੀਮੈਂਟ ਜਿਹੜਾ ਕਿ ਆਪਣੇ ਜਥੇਦਾਰ ਸਰਬੱਤ ਖਾਲਸਾ 'ਚ ਥਾਪੇ ਗਏ ਸੀ, ਜਥੇਦਾਰ ਜਗਤਾਰ ਸਿੰਘ ਹਵਾਰਾ, ਉਹਨਾਂ ਦੇ ਜਥੇਦਾਰੀ ਦੇ ਅੰਡਰ, ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਅੰਡਰ ਇਹ ਕੰਮ ਕਰਦੀ ਹੈ। ਦੁਨੀਆ ਦੇ ਸਾਰੇ ਦੇਸ਼ਾਂ ਦੇ ਵਿੱਚ ਵਰਲਡ ਸਿੱਖ ਪਾਰਲੀਮੈਂਟ ਦੇ ਮੈਂਬਰ ਨੇ। ਜੋ ਇਹਦਾ ਅਸਲੀ ਸੈਟਅਪ ਹੈ ਉਹਦੇ ਵਿੱਚ ਸਾਰੇ ਦੁਨੀਆ ਦੇ ਮੈਂਬਰਾਂ 'ਚੋਂ ਜਿੱਦਾਂ ਕਹਿ ਲਓ ਵੀ ਇਹਨਾਂ ਨੇ ਮਿਲ ਕੇ ਇਸ ਨੂੰ ਰਨ ਕਰਨਾ। ਅਤੇ ਜਿਹੜਾ ਵਰਲਡ ਸਿੱਖ ਪਾਰਲੀਮੈਂਟ ਦਾ ਨੈਕਸਟ ਐਨੂਅਲ ਸੈਸ਼ਨ ਹੋ ਰਿਹਾ ਉਹ ਨਿਊਯਾਰਕ ਦੇ ਵਿੱਚ ਹੋ ਰਿਹਾ। ਸੋ ਬੇਨਤੀ ਹੈ ਕਿ ਜੇ ਤੁਸੀਂ ਟਾਈਮ ਕੱਢ ਸਕਦੇ ਹੋ ਤਾਂ ਜ਼ਰੂਰ ਪਹੁੰਚੋ। ਅਕਤੂਬਰ 7 ਅਤੇ 8 ਸੈਟਰਡੇ ਸੰਡੇ ਨੂੰ ਐਨੂਅਲ ਜੋ ਸੈਸ਼ਨ ਹੋ ਰਿਹਾ ਉਹਦੇ ਵਿੱਚ ਦੁਨੀਆ ਦੇ ਵੱਖਰੇ ਵੱਖਰੇ ਦੇਸ਼ਾਂ ਤੋਂ ਨੁਮਾਇੰਦੇ ਆਉਣਗੇ, ਬੈਠਣਗੇ, 2 ਦਿਨ ਵਿਚਾਰਾਂ ਕਰਨਗੇ ਕਿ ਕਿਸ ਤਰੀਕੇ ਨਾਲ ਆਪਾਂ ਜਿਹੜੇ ਸਾਡੇ ਸਾਂਝੇ ਮੁੱਦੇ ਨੇ, ਜਿਵੇਂ ਕਿ ਸਾਡਾ ਪੰਜਾਬ, ਸਾਡੀ ਆਪਣੀ ਧਰਤੀ, ਜਿਹਦੇ 'ਤੇ ਕਿ ਆਪਾਂ ਜੇ ਪਿਛਲੇ 5-7 ਮਹੀਨਿਆਂ ਦਾ ਜੋ ਵਰਤਾਰਾ ਉੱਥੇ ਚੱਲਿਆ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਇੰਸੀਡੈਂਟ ਤੋਂ ਉਹ ਤੋਂ ਪਹਿਲਾਂ ਵੀ, ਪਰ ਜੇ ਆਪਾਂ ਬਹੁਤਾ ਪਿੱਛੇ ਨਾ ਜਾਈਏ ਕਿਉਂਕਿ ਉਹਨਾਂ ਆਪਣੇ ਕੋਲ ਟਾਈਮ ਵੀ ਹੈ ਨਹੀਂ, ਅਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਸਟੇਟ ਹੈ ਉਹਨੇ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਹੁਣ ਈਵਨ ਹੜ੍ਹਾਂ ਦੀ ਐਗਜ਼ਾਮਪਲ ਲੈ ਲਓ ਜਿਹੜੇ ਕਿ ਬੜੇ ਰੀਸੈਂਟ ਪੰਜਾਬ ਦੇ ਵਿੱਚ ਹੋਇਆ। ਬਿਲਕੁਲ ਕੋਈ ਹੜ੍ਹ ਉਹ ਕੁਦਰਤੀ ਨਹੀਂ ਹੈਗੇ। ਆਪਾਂ ਸਾਰਿਆਂ ਨੇ ਸੋਸ਼ਲ ਮੀਡੀਆ 'ਤੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਭਾਖੜਾ ਡੈਮ ਅਜੇ ਸਟਿਲ ਅੰਡਰ ਕਪੈਸਿਟੀ ਸੀ, ਪਰ ਉੱਥੋਂ ਪਾਣੀ ਛੱਡਿਆ ਗਿਆ। ਹੁਣ ਵੀ ਪਿੱਛੇ ਜੇ ਬਾਰਿਸ਼ਾਂ ਹਿਮਾਚਲ 'ਚ ਪੈ ਰਹੀਆਂ ਨੇ, ਪਰ ਡੈਮ ਦੇ ਵਿੱਚੋਂ ਪਾਣੀ ਪੰਜਾਬ 'ਚ ਛੱਡਿਆ ਜਾ ਰਿਹਾ। ਰਾਜਸਥਾਨ ਵਾਲੇ ਚੀਕਾਂ ਮਾਰ ਰਹੇ ਨੇ ਕਿ ਭਾਈ ਸਾਨੂੰ ਪਾਣੀ ਦਿਓ, ਉੱਧਰ ਨੂੰ ਪਾਣੀ ਨਹੀਂ ਛੱਡਿਆ ਜਾਂਦਾ। ਸੋ ਇਸ ਤਰ੍ਹਾਂ ਦੇ ਮੁੱਦਿਆਂ ਨੂੰ ਲੈ ਕੇ ਸਾਡੇ ਇੰਗਲੈਂਡ ਵਾਲੇ ਸਿੰਘਾਂ ਨੇ, ਜਿਹਦੇ ਵਿੱਚ ਭਾਈ ਗੁਰਪ੍ਰੀਤ ਸਿੰਘ ਹੋਣੀ ਨੇ, ਸੋ ਇਹਨਾਂ ਦਾ ਬਹੁਤ ਬਹੁਤ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਰੇ ਕੈਨੇਡਾ ਵਾਲੇ, ਸਾਰੇ ਟੋਰਾਂਟੋ ਵਾਲੇ, ਇਹ ਇੰਗਲੈਂਡ ਦੇ ਬੋਰਨ ਐਂਡ ਬਰੌਟ ਅਪ ਸਿੰਘ ਨੇ, ਉੱਥੋਂ ਦੀ ਸਾਰੀ ਸਟੱਡੀ ਹੈ। ਐਜ਼ ਏ ਪ੍ਰੋਫੈਸ਼ਨ ਹੀ ਇਜ਼ ਅ ਟੀਚਰ। ਪਰ ਇਹਨਾਂ ਨੂੰ ਕੁਛ ਨਾ ਕੁਛ ਦਰਦ ਲੱਗਿਆ ਕਿ ਆਪਾਂ ਪੰਜਾਬ ਦੀ ਕੋਈ ਗੱਲ ਕਰੀਏ, ਪੰਜਾਬ ਦੇ ਮੁੱਦਿਆਂ ਨੂੰ ਚੱਕੀਏ, ਉਹਨਾਂ ਨੂੰ ਡਿਸਕਸ ਕਰੀਏ ਐਜ਼ ਏ ਫੈਮਿਲੀ, ਐਜ਼ ਏ ਗਰੁੱਪ, ਕਿ ਕਿੱਦਾਂ ਸਾਡੀ ਕਹਿ ਲਓ ਵੀ ਬੜੀ ਪਲੈਨਡ ਸਾਡਾ ਜੈਨੋਸਾਈਡ ਹੋ ਰਿਹਾ, ਕਿਸ ਤਰ੍ਹਾਂ ਸਾਨੂੰ ਤਰੀਕੇ ਦੇ ਨਾਲ ਸਟੇਟ ਖ਼ਤਮ ਕਰਨ ਦੀਆਂ ਤਿਆਰੀਆਂ ਕਰ ਰਹੀ ਹੈ ਅਤੇ ਕੋਸ਼ਿਸ਼ਾਂ ਕਰ ਰਹੀ ਹੈ। ਪਰ ਜੇ ਅਸੀਂ ਅਜੇ ਵੀ ਇਹਨਾਂ ਨੂੰ ਅੱਖਾਂ ਬੰਦ ਕਰਕੇ ਬੈਠੇ ਰਹੇ ਤਾਂ ਉਹ ਦਿਨ ਦੂਰ ਨਹੀਂ ਕਿ ਜਦੋਂ ਉਹ ਆਪਣੇ ਮਨਸੂਬਿਆਂ 'ਚ ਕਾਮਯਾਬ ਹੋ ਜਾਣਗੇ। ਭਾਈ ਨਿੱਜਰ ਉਹਨਾਂ ਦਾ ਜੋ ਉਹਨਾਂ 'ਤੇ ਕਤਲ ਹੋਇਆ, ਉਹਨਾਂ 'ਤੇ ਅਟੈਕ ਹੋਇਆ। ਹੋਰ ਵੀ ਹੁਣ ਇੱਥੋਂ ਤੱਕ ਹੈ ਕਿ ਹੁਣ ਸ਼ਰੇਆਮ ਪੈਂਫਲੇਟਸ ਵੀ ਲੱਗ ਰਹੇ ਨੇ, ਸਾਈਨਸ ਵੀ ਲਗਾਏ ਜਾ ਰਹੇ ਨੇ, ਸ਼ਰੇਆਮ ਧਮਕੀਆਂ, ਉਹਨਾਂ ਨੇ ਬਿਲਕੁਲ ਓਪਨਲੀ ਅਟੈਕ ਹੋਣੇ ਸ਼ੁਰੂ ਹੋ ਗਏ ਨੇ। ਸੋ ਬੇਨਤੀ ਹੈ ਕਿ ਆਪਾਂ ਸਾਰੇ ਇਕੱਠੇ ਹੋਈਏ। ਇਹੀ ਸਾਡਾ ਮਕਸਦ ਹੁੰਦਾ ਕਿ ਜਿੰਨੀਆਂ ਵੀ ਐਜ਼ ਏ ਕੈਨੇਡਾ ਆਪਾਂ ਸੰਸਥਾਵਾਂ ਜਾਂ ਐਜ਼ ਏ ਟੋਰਾਂਟੋ, ਜਿੰਨੀਆਂ ਵੀ ਹੋਰ ਔਰਗੇਨਾਈਜੇਸ਼ਨਸ ਨੇ, ਵੀ ਆਪਾਂ ਰਲ ਮਿਲ ਕੇ ਇੱਦਾਂ ਦੇ ਈਵੈਂਟਸ 'ਤੇ ਪਹੁੰਚਿਆ ਕਰੀਏ, ਸਾਥ ਦਿਆ ਕਰੀਏ। ਜਿਹੜੇ ਵੀਰ ਇੰਗਲੈਂਡ ਤੋਂ ਭਾਈ ਜਗਜੀਤ ਸਿੰਘ ਹੋਣੀ ਸਿੱਖ ਪੇਰੈਂਟਿੰਗ 'ਤੇ ਕੋਰਸ ਕਰਕੇ ਵਰਕਸ਼ਾਪਸ ਕਰਕੇ ਗਏ ਨੇ, ਇਹ ਹੁਣ ਨੇ ਅਮਰੀਕਾ ਜਾ ਕੇ ਆਏ ਨੇ, ਯੂਰਪ ਦੇ ਵਿੱਚ ਜਾ ਰਹੇ ਨੇ, ਅਤੇ ਅਕਤੂਬਰ ਨਵੰਬਰ ਦੇ ਵਿੱਚ ਫਿਰ ਦੁਬਾਰਾ ਆ ਰਹੇ ਨੇ। ਉਦੋਂ ਵੈਨਕੂਵਰ, ਆਪਣੇ ਐਲਬਰਟਾ, ਵਿਨੀਪੈਗ ਵਗੈਰਾ, ਕੈਲਗਰੀ ਵਗੈਰਾ, ਅਤੇ ਉੱਥੇ ਵੀ
ਆਪਣੇ ਸੇਵਿੰਗ ਪੰਜਾਬ ਦੀਆਂ ਇੱਦਾਂ ਦੀਆਂ ਪ੍ਰੈਜੈਂਟੇਸ਼ਨਸ ਆਪਾਂ ਕਰਾਂਗੇ। ਸੋ ਤੁਸੀਂ ਵੀ ਕੋਸ਼ਿਸ਼ ਕਰੋ, ਜੇ ਹੋਰ ਸੰਸਥਾਵਾਂ ਨਾਲ ਜੁੜੇ ਹੋਏ ਹੋ ਤਾਂ ਪਲੀਜ਼ ਅੱਜ ਵਾਲੀ ਬਹੁਤ ਹੀ ਵਧੀਆ ਇੱਕ ਵਰਕਸ਼ਾਪ ਹੋਣ ਜਾ ਰਹੀ ਹੈ, ਜਿਹਦੇ ਵਿੱਚ ਤੁਸੀਂ ਵੀ ਇਨਪੁੱਟ ਪਾਉਣੀ ਹੈ। ਰਲ ਮਿਲ ਕੇ ਆਪਾਂ ਇਹਨੂੰ ਕਹਿ ਲਓ ਵੀ ਕੰਪਲੀਟ ਕਰਨਾ, ਬਹੁਤ ਕੁਝ ਸਿੱਖਣਾ ਅਤੇ ਤੁਸੀਂ ਇਸ ਨੂੰ ਅੱਗੇ ਜਾ ਕੇ ਸ਼ੇਅਰ ਕਰਨਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਐਟਲੀਸਟ ਤੁਸੀਂ ਇੱਕ ਗੋਲ ਲੈ ਕੇ ਜਾਇਓ ਕਿ ਜਿਹੜੀ ਅੱਜ ਵਾਲੀ ਇਹ ਇਨਫੋਰਮੇਸ਼ਨ ਹੈ ਘੱਟ ਤੋਂ ਘੱਟ 5 ਜਣਿਆਂ ਨਾਲ ਜ਼ਰੂਰ ਸ਼ੇਅਰ ਕਰਿਓ। ਜ਼ਿਆਦਾ ਨਹੀਂ ਤੁਹਾਨੂੰ ਕਹਿੰਦੇ ਤੁਸੀਂ 100 200 500 ਨੂੰ ਦੱਸੋ, ਸਪੀਚਾਂ ਕਰੋ, ਸਿਰਫ 5 ਜਣਿਆਂ ਨੂੰ। ਤੁਹਾਡੇ ਨੇਬਰ ਹੋ ਸਕਦੇ ਨੇ, ਤੁਹਾਡੇ ਰਿਸ਼ਤੇਦਾਰ ਹੋ ਸਕਦੇ ਨੇ। ਸੋ ਜੇ ਤੁਸੀਂ ਇਕੱਲੇ ਨੇ 5 ਜਣੇ ਦਾ ਵੀ ਟੀਚਾ ਪੂਰਾ ਕਰ ਲਿਆ ਤਾਂ ਅਗਲੀ ਵਰਕਸ਼ਾਪ ਦੇ ਵਿੱਚ ਆਈ ਨੋ ਸਾਨੂੰ ਇਹ ਤੋਂ ਵੱਡਾ ਹਾਲ ਕਰਨਾ ਪਊਗਾ। ਪਰ ਸਰ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇੰਨੀ ਕੁ ਸਾਡੀ ਕਹਿ ਲਓ ਬੇਨਤੀ ਨੂੰ ਕਬੂਲ ਕਰਿਓ। ਅਤੇ ਮੈਂ ਹੁਣ ਸਾਰੇ ਹੀ ਜਿੰਨੇ ਵੀਰ ਭੈਣਾਂ ਆਏ ਨੇ ਉਹਨਾਂ ਨੂੰ ਇੱਕ ਬੇਨਤੀ ਕਰੂੰਗਾ ਕਿ ਪਲੀਜ਼ ਅੱਗੇ ਆ ਜਾਓ, ਤਾਂ ਕਿ ਪਿਛਲੀਆਂ ਚੇਅਰਾਂ ਜਿਹੜੇ ਬਾਅਦ ਦੇ ਵਿੱਚ ਆਉਣਗੇ ਉਹਨਾਂ ਲਈ ਆਪਾਂ ਛੱਡ ਦਈਏ, ਕਿਉਂਕਿ ਆਪਾਂ ਐਜ਼ ਏ ਫੈਮਿਲੀ ਇਹਨੂੰ ਡਿਸਕਸ਼ਨ ਮੋਡ ਦੇ ਵਿੱਚ ਕਰਨਾ। ਸੋ ਅੱਗੇ ਵਾਲੀਆਂ ਚੇਅਰਾਂ ਖਾਲੀ ਨੇ, ਸੋ ਆਪਾਂ ਅੱਗੇ ਨੂੰ ਆ ਜਾਈਏ ਤਾਂ ਕਿ ਵੀਰ ਜੀ ਨੂੰ ਵੀ ਥੋੜ੍ਹਾ ਵਧੀਆ ਫੀਲ ਹੋਵੇ, ਕਿਉਂਕਿ ਜਿੰਨਾ ਤੁਸੀਂ ਨੇੜੇ ਹੋਵੋਗੇ ਉਨਾ ਹੀ ਨੇੜੇ ਕਹਿ ਲਓ ਵੀ ਸਪੀਕਰ ਦਾ ਵੀ ਰਿਲੇਸ਼ਨ ਜ਼ਿਆਦਾ ਬਣਦਾ। ਸੋ ਥੈਂਕ ਯੂ ਵੈਰੀ ਮੱਚ। ਅਤੇ ਹੁਣ ਮੈਂ ਬੇਨਤੀ ਕਰੂੰਗਾ ਭਾਈ ਗੁਰਪ੍ਰੀਤ ਸਿੰਘ ਉਹਨਾਂ ਨੂੰ ਕਿ ਉਹ ਆਉਣ, ਵਰਕਸ਼ਾਪ ਸ਼ੁਰੂ ਕਰਨ। ਅਤੇ ਵਰਲਡ ਸਿੱਖ ਪਾਰਲੀਮੈਂਟ ਬਾਰੇ, ਦਾ ਸਿੱਖ ਇਨੀਸ਼ੀਏਟਿਵ ਬਾਰੇ ਤੁਸੀਂ ਵੈਬਸਾਈਟਸ ਹੈਗੀਆਂ ਨੇ, ਉਹਨਾਂ 'ਤੇ ਜਾ ਸਕਦੇ ਹੋ। ਬਾਹਰ ਬੈਨਰ ਵੀ ਲੱਗੇ ਹੋਏ ਨੇ, ਟੇਬਲ ਵੀ ਸੈਟਅਪ ਹੈ। ਸੋ ਪਲੀਜ਼ ਵੋਲੰਟੀਅਰ ਸਾਈਨ ਅਪ ਕਰੋ, ਜੁੜੋ, ਕੌਜ਼ ਦੇ ਨਾਲ ਜੁੜੋ। ਅਤੇ ਇਹ ਸਾਰਾ ਸੈਸ਼ਨ ਵਰਲਡ ਸਿੱਖ ਪਾਰਲੀਮੈਂਟ ਦੇ ਫੇਸਬੁੱਕ ਤੋਂ ਲਾਈਵ ਹੋਣਾ। ਸੋ ਜੇਕਰ ਤੁਸੀਂ, ਤੁਹਾਡੇ ਪੇਰੈਂਟਸ ਜਾਂ ਹੋਰ ਫਰੈਂਡਸ ਨੇ, ਜਾਂ ਤੁਸੀਂ ਪਲੀਜ਼ ਆਪਣੀਆਂ, ਕਿਉਂਕਿ ਆਪਾਂ ਸਾਰੇ ਫੇਸਬੁੱਕ ਸੋਸ਼ਲ ਮੀਡੀਆਜ਼ 'ਤੇ ਹੈਗੇ ਆ, ਤੁਸੀਂ ਆਪਣੇ ਪੇਜ 'ਤੇ ਜ਼ਰੂਰ ਸ਼ੇਅਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਮੈਂ ਭੈਣਾਂ ਭਰਾਵਾਂ ਤੱਕ ਇਹ ਮੈਸੇਜ ਪਹੁੰਚ ਸਕੇ, ਇਹ ਪ੍ਰੈਜੈਂਟੇਸ਼ਨ ਪਹੁੰਚ ਸਕੇ। ਸੋ ਹੁਣ ਮੈਂ ਬੇਨਤੀ ਕਰੂੰਗਾ ਭਾਈ ਗੁਰਪ੍ਰੀਤ ਸਿੰਘ ਉਹਨਾਂ ਨੂੰ ਕਿ ਉਹ ਆਉਣ ਅਤੇ ਅੱਜ ਦੀ ਇਸ ਵਰਕਸ਼ਾਪ ਨੂੰ, ਇਸ ਸੈਮੀਨਾਰ ਨੂੰ ਅੱਗੇ ਚਲਾਉਣ। ਸੋ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ, ਅਤੇ ਐਂਡ ਤੱਕ ਆਪਾਂ ਇਸ ਵਰਕਸ਼ਾਪ ਨੂੰ ਅਟੈਂਡ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਹਿਲਾ ਸਵਾਲ ਇਹੀ ਆ ਕਿ ਜੇ ਤੁਹਾਨੂੰ ਪੰਜਾਬੀ, ਮੈਂ ਇਹ ਪਤਾ ਕਰਨਾ ਚਾਹੁੰਦਾ ਕਿ ਮੈਂ ਪੰਜਾਬੀ 'ਚ ਬੋਲਾਂ ਜਾਂ ਅੰਗਰੇਜ਼ੀ 'ਚ, ਪਰ ਜੇ ਤੁਹਾਨੂੰ ਇਫ ਯੂ ਫੀਲ ਕੰਫਰਟੇਬਲ ਅੰਡਰਸਟੈਂਡਿੰਗ ਇਨ ਇੰਗਲਿਸ਼, ਕੈਨ ਯੂ ਪੁੱਟ ਯੂਰ ਹੈਂਡਸ ਅਪ। ਅਤੇ ਜੇ ਤੁਹਾਨੂੰ ਪੰਜਾਬੀ ਹੀ ਵਧੀਆ ਆ ਤਾਂ ਪੰਜਾਬੀ ਦੇ ਵੱਲ ਹੱਥ ਖੜੇ ਕਰੋ। ਅਤੇ ਹੁਣ ਮੈਨੂੰ ਲੱਗਦਾ ਮਿਕਸਚਰ ਹੀ ਕਰਨੀ ਪੈਣੀ ਹੈ, ਥੋੜ੍ਹਾ ਪਿੰਗਲਿਸ਼ ਜਿਹੀ ਬੋਲ ਲਾਂਗੇ ਅੱਧ ਵਿਚਾਲੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਆਪਣੇ ਵਰਲਡ ਸਿੱਖ ਪਾਰਲੀਮੈਂਟ ਦੇ ਮੈਂਬਰਾਂ ਨੂੰ ਅਤੇ ਸਿੱਖ ਇਨੀਸ਼ੀਏਟਿਵ ਦੇ ਮੈਂਬਰਾਂ ਨੂੰ ਧੰਨਵਾਦ ਕਰਦਾ ਹਾਂ ਕਿ ਤੁਸੀਂ ਆ ਕੇ ਤੁਸੀਂ ਸਾਡਾ ਸਾਥ ਦਿੱਤਾ, ਸੰਗਤਾਂ ਨੂੰ ਪ੍ਰੇਰਿਆ ਕਿ ਤੁਸੀਂ ਇੱਥੇ ਆਏ। ਆਈ ਵਾਂਟ ਟੂ ਥੈਂਕ ਦੀ ਆਰਗਨਾਈਜੇਸ਼ਨਸ that helped set this event up, and thank all you guys that have come। ਤੁਹਾਡੇ ਸਾਰਿਆਂ ਦਾ ਧੰਨਵਾਦ ਜਿਹੜੇ ਤੁਸੀਂ ਆਏ ਆ। ਇਹ ਜਿਹੜਾ ਵਿਸ਼ਾ ਆ it's quite heavy, ਬਹੁਤ ਜ਼ਰੂਰੀ ਵਿਸ਼ਾ ਆ ਕਿ ਜੋ ਸਾਡੇ ਨਾਲ ਅੱਜ ਹੋ ਰਿਹਾ ਆ। ਬਰੈਂਪਟਨ ਦੀ ਕਿੰਨੀ ਕੁ ਆਬਾਦੀ ਹੋਊਗੀ, ਕੋਈ ਦੱਸ ਸਕਦਾ? ਸਿੱਖਾਂ ਦੀ 2 ਲੱਖ 3 ਲੱਖ, ਇਹ ਤੋਂ ਵੀ ਜ਼ਿਆਦਾ, ਇੰਨੀ ਕੀ ਆ? ਹਾਂਜੀ। ਪਰ ਅਫਸੋਸ ਦੀ ਗੱਲ ਆ ਕਿ ਇੰਨੇ ਹੋਣ ਦੇ ਬਾਵਜੂਦ ਵੀ ਹਲੇ ਇਹ ਹਾਲ ਭਰ ਨਹੀਂ ਸਕੇ। ਪਰ ਕੋਈ ਨਾ, ਅਸੀਂ ਡਟੇ ਹੋਏ ਹਾਂ। ਮਹਾਰਾਜ ਨੇ ਪਤਾ ਨਹੀਂ ਕਿਹੜੀ ਕਿਹੜੀ ਸੇਵਾ ਲੈਣੀ ਆ। we're not gonna feel disheartened. There's only a few lions in the jungle. There's never a long queue of lions. I'm gonna start. So ਅੱਜ ਦੀ ਜਿਹੜੀ ਵਰਕਸ਼ਾਪ ਹੈ, today's workshop is gonna be in 2 parts. ਮੈਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਕੁਝ ਕੁ ਫੈਕਟ ਦੱਸਾਂਗਾ ਕਿ ਅੱਜ ਪੰਜਾਬ ਦੀ ਜਿਹੜੀ ਟਰੂ ਰਿਐਲਿਟੀ ਕੀ ਆ। ਉਸ ਤੋਂ ਬਾਅਦ ਮੈਂ ਚਾਹੂੰਗਾ ਕਿ ਤੁਸੀਂ ਆਪਣੇ ਵਿਚਾਰ ਦੇਣ, ਆਪਣੇ ਵਿਚਾਰ ਦਿਓ, ਅਤੇ ਆਪਣੇ ਜੋ ਤੁਹਾਡੇ ਮਨ ਦੇ ਵਿੱਚ ਕੁਝ ਸੋਲਿਊਸ਼ਨ ਆ ਤੁਸੀਂ ਲਿਖ ਕੇ ਵੀ ਦੇ ਸਕਦੇ ਆ, ਤਾਂ ਤੁਸੀਂ ਬੋਲ ਕੇ ਵੀ ਦੇ ਸਕਦੇ ਆ। ਕੁਐਸਚਨ ਐਂਡ ਆਨਸਰ ਹੋਊਗਾ ਕਿ ਸਵਾਲ ਜਵਾਬ, ਜੇ ਤੁਹਾਡੇ ਕੋਲ ਕੋਈ ਸਵਾਲ ਹੋਊਗਾ ਕਿ ਜਿਹੜੀ ਇਹ ਸੰਸਥਾ ਆ ਜਾਂ ਅਸੀਂ ਜਿਹੜੇ ਸਾਡੇ ਨਿਸ਼ਾਨੇ ਆ, ਜਿਹੜੇ ਜੋ ਕੁਛ ਮਿੱਥਿਆ ਆ, ਉਹਦੇ ਬਾਵਜੂਦ ਅਸੀਂ ਕੀ ਕਰ ਸਕਦੇ ਹਾਂ। ਸੋ ਯੂ ਕੈਨ ਆਸਕ ਐਨੀ ਕੁਐਸਚਨਸ ਔਰ ਵੀ ਕੈਨ ਹੈਵ ਅ ਡਿਸਕਸ਼ਨ।
So again, just thank you to World Sikh Parliament and Sikh Initiative. So Saving Punjab, what is Saving Punjab? Saving Punjab है की संस्था आ? ਇਹ ਜਿਹੜੀ ਸੰਸਥਾ ਆ ਇਹ ਇੱਕ ਵਰਲਡ ਸਿੱਖ ਪਾਰਲੀਮੈਂਟ ਦੀ ਐਜੂਕੇਸ਼ਨ ਕਾਉਂਸਲ ਦਾ ਇੱਕ ਛੋਟਾ ਜਿਹਾ ਨੁਮਾਇੰਦਾ ਆ ਪਰ ਸਾਡਾ ਕੰਮ ਕੀ ਆ what is our aims and objectives what we want to focus on is understanding the root cause of the problems in Punjab ਕਿ ਜੋ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਆ ਉਹਦੀ ਜੜ ਤੱਕ ਜਾਣਾ ਕਿ ਅਸਲ ਦੇ ਵਿੱਚ ਕਿ ਜਿਹੜੀਆਂ ਪੰਜਾਬ ਦੇ ਵਿੱਚ ਅੱਜ ਸਮੱਸਿਆਵਾਂ ਆ ਉਹਦੀ ਜੜ ਕੀ ਆ ਉਹਦੀ ਅਸਲੀਅਤ ਕੀ ਆ ਜਿਹੜੀ ਜਰਮਨ ਦੀ ਸਰਕਾਰ ਆ ਉਹਨੇ ਲਗਭਗ 4 ਬਿਲੀਅਨ ਆਪਣੇ ਜਿਹੜੀ ਕਰੰਸੀ ਆ ਉਹਦੀ ਜਿਹੜੀ ਤੁਸੀਂ ਕਹਿ ਸਕਦੇ ਉਹਨਾਂ ਦੀ ਜਿਹੜੀ GDP ਆ ਉਹਨਾਂ ਨੇ ਰਿਸਰਚ ਐਨਾਲਿਸਟ ਤੇ ਡਿਵੈਲਪਮੈਂਟ ਦੇ ਵਿੱਚ ਲਾਈ ਉਹਦਾ ਮਤਲਬ ਕਿ ਜਿਹੜੀ ਸਾਡੀ ਕੌਮ ਆ ਸਾਡੇ ਕੋਲ ਪੈਸਿਆਂ ਦੀ ਘਾਟ ਨਹੀਂ ਹੈਗੀ ਸਾਡੇ ਕੋਲ ਬਹੁਤ ਪੈਸਾ ਆ ਸਾਡੇ ਪੰਥ ਦੇ ਵਿੱਚ UK ਦੇ ਵਿੱਚ ਅਸੀਂ ਪਹਿਲੇ ਨੰਬਰ 'ਤੇ ਆ ਜਿਹੜੀ ਚੈਰਿਟੀ ਦਿੰਦੇ ਆ ਲੋਕ ਪਹਿਲੇ ਨੰਬਰ 'ਤੇ ਅਤੇ ਦੂਜੇ ਨੰਬਰ 'ਤੇ ਜਿਹੜੇ ਲੋਕਾਂ ਦੇ ਵਿੱਚ ਅਮੀਰੀ ਆ ਬਟ ਦ ਸੈਕੰਡ ਰਿਚੈਸਟ ਐਂਡ we don't hesitate giving to charity. The problem I see in my own observation is we're really inefficient, really inefficient. We don't understand and the issue we give aid to the symptoms. I'm going to give you an example. Punjab de vich cancer camp lagde a there's cancer camps in Punjab but how many of us have researched or invested in research of where that cancer is coming from? How many of us are given to a charity and say look why don't you find out what the root cause of this cancer is? Why don't you find out rather than doing cancer camps why don't we try prevent that cancer from happening in the first place? I'll give you another example. 2019 ਦੇ ਵਿੱਚ ਹੜ੍ਹ ਆਏ ਪੰਜਾਬ ਦੇ ਵਿੱਚ 300 ਪਿੰਡ ਡੁੱਬਿਆ ਗਿਆ ਭਾਖੜੇ ਨੇ ਪਾਣੀ ਦਾ ਜਵਾਬ ਦਿੱਤਾ ਤੇ ਪਿੰਡ ਡੁੱਬ ਗਿਆ 300 villages were flooded in Punjab and me in 2019 I remember standing on stage there's videos of it on YouTube and saying we can solve this problem. The problem can easily be solved because there's areas of Satluj near Jalandhar that the river banks are weak, they're low, and all it needs is around I'd say not even $1 million Canadian to reinforce them river banks, the things that the government should be doing anyway. So ਸਾਡਾ ਇਰਾਦਾ ਸੀਗਾ ਕਿ ਅਸੀਂ ਇਹਦੇ ਉੱਤੇ ਪ੍ਰਚਾਰੀਏ ਕਿ ਏਡ ਦੇਣ ਨਾਲੋਂ ਜਿਹੜੇ ਦਰਿਆ ਦੇ ਕੰਢੇ ਆ ਜਿਹਦੇ ਕਰਕੇ ਜਿੱਥੋਂ ਸਤਲੁਜ ਤੋਂ ਪਾਣੀ ਬੰਨ ਟੁੱਟ ਕੇ ਉਹ ਖੇਤਾਂ 'ਚ ਜਾ ਕੇ ਖੜਾ ਹੁੰਦਾ ਆ ਉਹਨਾਂ ਨੂੰ ਮਜ਼ਬੂਤ ਕੀਤਾ ਜਾਏ ਪਰ ਅਸੀਂ 17 ਅਰਬ 17 billion rupees we sent in 2019 and that was just for 300 villages 300 ਪਿੰਡਾਂ ਲਈ ਅਸੀਂ 17 ਅਰਬ ਰੁਪਇਆ ਦਿੱਤਾ imagine how many pinds are underwater now is in the thousands some saying 2,000 some saying 3,000 imagine how much aid we're going to have to give now imagine how much money is going across now when all that money that we're sending now could have been prevented simply by how prevention is better than the cure. We aren't preventing the problems. What we're doing is giving money to the aid, which is needed because then people need aid, they need help. ਅਸੀਂ ਜਿਹੜੀ ਜੜ ਨਹੀਂ ਫੜਦੇ ਪ੍ਰੋਬਲਮ ਦੀ ਨੁਕਸਾਨ ਦੀ ਅਸੀਂ ਜਦੋਂ ਹੁਣ ਕੋਈ ਕਿਸੇ ਨੂੰ ਕੈਂਸਰ ਹੋ ਗਿਆ ਉਹਦੀ ਬਿਮਾਰੀ ਦਾ ਇਲਾਜ ਕਰਾ ਦਿੰਦੇ ਆ ਪਰ ਇਹ ਨਹੀਂ ਪਤਾ ਕਰਦੇ ਕਿ ਕੈਂਸਰ ਆ ਕਿਉਂ ਰਿਹਾ ਆ ਅਤੇ ਇਹਦੇ ਕਰਕੇ ਸੇਵਿੰਗ ਪੰਜਾਬ ਵਰਗੀਆਂ ਸੰਸਥਾ ਸ਼ੁਰੂ ਹੋਈਆਂ ਅਸੀਂ ਸਾਡਾ ਜਿਹੜਾ ਮੁੱਖ ਨਤੀਜਾ ਆ ਕਿ ਡੇਟਾ ਨੂੰ ਦੇਖਣਾ ਡੇਟਾ ਨੂੰ ਦੇਖ ਕੇ ਕਿ ਪੰਜਾਬ ਦੇ ਵਿੱਚ ਅੱਜ ਮੌਜੂਦਾ ਹਾਲਾਤ ਕੀ ਆ ਅਸਲੀਅਤ ਦੇ ਵਿੱਚ ਗੱਲਾਂ ਤਾਂ ਲੋਕ ਬਹੁਤ ਕਰਦੇ ਆ ਕਿ ਪੰਜਾਬ ਦੇ ਵਿੱਚ ਨਸ਼ਾ ਆ ਲੋਕ ਇਹ ਵੀ ਗੱਲਾਂ ਕਰ ਦਿੰਦੇ ਆ ਕਿ ਪੰਜਾਬ ਦੇ ਵਿੱਚ ਕੈਂਸਰ ਆ ਪਰ ਅਸਲੀਅਤ ਕੀ ਆ ਫੈਕਟਸ ਐਂਡ ਫਿਗਰਸ ਅੰਕੜਿਆਂ ਅਤੇ ਤੱਥਾਂ ਦੇ ਆਧਾਰ ਦੇ ਉੱਤੇ ਕੀ ਆ ਅਸਲ ਦੇ ਵਿੱਚ ਉਹ ਅਸੀਂ ਤੁਹਾਡੇ ਨਾਲ ਅੱਜ ਡੇਟਾ ਪ੍ਰੈਜ਼ੈਂਟ ਕਰਾਂਗੇ ਸਾਡਾ ਨਿਸ਼ਾਨਾ ਹੈਗਾ ਪਹਿਲਾ ਪ੍ਰੋਬਲਮ ਨੂੰ ਮਿਥਣਾ define the problem and I think we've got a good grasp on that at the moment then it's researching further the problem actually understanding the data understanding how problematic the actual problem is discussing and creating awareness that's something that we're doing right now ਪਹਿਲਾਂ ਅਸੀਂ ਪ੍ਰੋਬਲਮ ਨੂੰ
ਪਤਾ ਕਰੀਏ ਕਿ ਪ੍ਰੋਬਲਮ ਹੈ ਕੀ, ਉਹਦੇ ਉੱਤੇ ਰਿਸਰਚ ਕਰੀਏ, ਫਿਰ ਅਸੀਂ ਆਪਣੀਆਂ ਸੰਸਥਾਵਾਂ ਇਕੱਠੇ ਹੋ ਕੇ ਇਹਦੇ ਉੱਤੇ ਵਿਚਾਰੀਏ, ਫਿਰ ਉਹ ਵਿਚਾਰਨ ਤੋਂ ਬਾਅਦ ਅਸੀਂ ਸੋਲੂਸ਼ਨ ਲੱਭੀਏ, ਕਿਉਂਕਿ ਸੋਲੂਸ਼ਨ ਇਕੱਲੇ ਮੈਂ ਨਹੀਂ ਲੱਭਣੇ, ਅਸੀਂ ਲੱਭਣੇ ਆ। ਸੋਲੂਸ਼ਨ ਲੱਭਣ ਤੋਂ ਬਾਅਦ ਅਸੀਂ ਫਿਰ ਉਹਨਾਂ ਨੂੰ ਟੈਸਟ ਕਰੀਏ, ਟੈਸਟ ਕਰਨ ਤੋਂ ਬਾਅਦ ਉਹਦੀ ਰਿਵਿਊ ਕਰੀਏ। ਇਹ ਇੱਕ ਸਿੰਪਲ ਪ੍ਰੋਸੈਸ ਹੁੰਦਾ। ਜੇ ਤੁਸੀਂ ਅੱਗੇ ਜਾਣਾ ਆ, ਇਹਦੇ ਸਿਸਟਮ ਹੁੰਦਾ ਹੈ ਕਿ ਤੁਸੀਂ ਹੁਣ ਪੰਜਾਬ ਦੇ ਵਿੱਚ ਸੁਧਾਰ ਲਿਆਣੀ ਆ, ਉਹਦੇ ਤਾਂ ਨਹੀਂ ਮੂੰਹ ਚੱਕ ਕੇ ਤੁਰ ਪਏ ਅਸੀਂ ਕਿ ਇਹ ਕਰ ਲਈਏ, ਇਹ ਕਰ ਲਈਏ। ਇਹਦੇ ਵਿੱਚ ਤੁਹਾਨੂੰ ਧਿਆਨ ਦੇਣਾ ਪੈਂਦਾ ਹੈ, ਇਹਦੇ ਵਿੱਚ ਤੁਹਾਨੂੰ ਪਲਾਨ ਬਣਾਉਣਾ ਪੈਂਦਾ ਹੈ, ਇਹਦੇ ਵਿੱਚ ਤੁਹਾਨੂੰ ਸੋਚ ਸਮਝ ਕੇ ਹਰ ਇੱਕ ਗੱਲ ਕਰਨੀ ਪੈਂਦੀ ਹੈ। ਦਿਸ ਇਜ਼ ਦ ਕਾਈਂਡ ਆਫ ਅੰਡਰਸਟੈਂਡਿੰਗ ਦੈਟ ਵੀ ਆਰ ਟ੍ਰਾਈਂਗ ਟੂ ਡੂ ਇਨ ਪੰਜਾਬ। ਸੋ ਬਿਫੋਰ ਆਈ ਮੂਵ ਔਨ, ਵਾਈ ਪੰਜਾਬ? ਪੰਜਾਬ ਹੀ ਕਿਉਂ? ਮੈਂ ਇੱਥੇ ਖੜ੍ਹ ਕੇ ਜਿਹੜੀ ਗੱਲ ਕਰ ਰਿਹਾ, ਪੰਜਾਬ ਬਾਰੇ ਹੀ ਕਿਉਂ ਗੱਲ ਕਰਨੀ ਜ਼ਰੂਰੀ ਆ? ਇਹਦੇ ਵਿੱਚ ਕਈ ਜਵਾਬ ਇਸ ਸਵਾਲ ਦੇ ਆ। ਕਈ ਕਹੋਗੇ ਕਿ ਪੰਜਾਬ ਚੱਲਦਾ ਗੁਰੂਆਂ ਦੇ ਨਾਂ 'ਤੇ, ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਪੂਰੀ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਜਾ ਸਕਦੇ ਸੀ। ਗੁਰੂ ਨਾਨਕ could have chosen anywhere to go in the entire planet. ਗੁਰੂ ਨਾਨਕ ਮਹਾਰਾਜ chose ਪੰਜਾਬ। ਸਾਡੇ ਲਈ ਜ਼ਰੂਰੀ ਆ। We're in this Khalsa school. Most of us, I probably presume, are Sikh. Very important, because Sikhi and Punjab, you can't take the two away from each other. You know, they're very closely entwined. Punjab ਕਿਉਂ ਜ਼ਰੂਰੀ ਹੈ ਸਾਡੇ ਲਈ? ਸਾਡਾ ਇਤਿਹਾਸ, ਸਾਡਾ ਸੱਭਿਆਚਾਰ, ਸਾਡੀ ਮਾਂ ਬੋਲੀ। ਗੁਰਬਾਣੀ ਦੇ ਵੀ ਕਈ ਫਰਮਾਨ ਆ ਜਿਹਦੇ ਕਰਕੇ ਪੰਜਾਬ ਤਾਂ ਅਸੀਂ ਸਮਝਾਂਗੇ ਗੁਰਬਾਣੀ ਦੇ ਫਰਮਾਨ ਜੇ ਸਾਨੂੰ ਪੰਜਾਬ ਵਿੱਚ ਸਮਝ ਆਊਗਾ। ਕਈ Maharaj has quoted some trees, some animals, and we don't understand them until we understand Punjab. But for me, the most important thing for Punjab is the fact that our Qaum is there, our Panth is there. That's our home, that's our culture, that's our language. So we have to understand why Punjab is really important for all of us. But it's the future. Our generations, future generations, are going to understand from Punjab. And if Punjab doesn't exist in the future, then what chance do we have in the future of telling our children that this was your history, or this is what Punjab used to be like? So it's important that we preserve our history and our heritage. ਸਾਡੇ ਲਈ ਬਹੁਤ ਜ਼ਰੂਰੀ ਆ ਅਸੀਂ ਆਪਣੀ ਮਾਂ ਬੋਲੀ ਨੂੰ ਬਚਾਈਏ, ਆਪਣੇ ਸੱਭਿਆਚਾਰ ਨੂੰ ਬਚਾਈਏ। ਕਿਉਂ? ਇੱਕ ਕਹਾਵਤ ਆ, ਮੈਂ ਅੰਗਰੇਜ਼ੀ 'ਚ ਦੱਸੂੰਗਾ, your language determines your values, ਕਿ ਜਿਹੜੀ ਤੁਹਾਡੀ ਮਾਂ ਬੋਲੀ ਆ ਉਹਦੇ ਕਰਕੇ ਜਿਹੜੇ ਤੁਹਾਡਾ ਵਰਤਾਵਾ ਉੱਥੋਂ ਨਿਕਲਦਾ, ਤੁਹਾਡੇ ਐਕਸ਼ਨਸ। your values determine your behavior, ਕਿ ਤੁਹਾਡੇ ਵੈਲਿਊਜ਼ ਤੋਂ ਤੁਹਾਡੀ ਜਿਹੜੀ ਤੁਹਾਡਾ ਜਿਹੜਾ ਸੁਭਾਅ ਆ, ਜਿਹੜੇ ਲੋਕ ਦੇਖਦੇ ਆ, ਉੱਥੋਂ ਪੈਦਾ ਹੁੰਦਾ, ਵੈਲਿਊਜ਼ ਤੋਂ, ਜਿਹੜੇ ਮਾਂ ਪਿਓ ਨੇ ਸਬਕ ਸਿਖਾਇਆ ਹੁੰਦਾ। ਐਂਡ your behavior determines your outcome, ਅਤੇ ਜਿਹੜੇ ਤੁਹਾਡਾ ਸੁਭਾਅ ਤੋਂ ਤੁਹਾਡਾ ਜਿਹੜਾ ਨਤੀਜਾ, ਜੋ ਤੁਹਾਡਾ ਫਿਊਚਰ ਦੇ ਵਿੱਚ ਤੁਹਾਡੇ ਐਕਸ਼ਨ ਹੋਗੇ, ਉਹ ਤੁਹਾਡੇ ਬਿਹੇਵੀਅਰ ਤੋਂ ਹੀ ਪਤਾ ਲੱਗਦੇ ਆ। ਅਤੇ ਜੇ ਕਿਸੇ ਕੌਮ ਨੂੰ ਬਦਲਣਾ ਹੋਵੇ, ਉਹਦੀ ਭਾਸ਼ਾ ਬਦਲੋ, ਉਹਦੀ ਮਾਂ ਬੋਲੀ ਬਦਲੋ। ਅਤੇ ਜੇ ਪੰਜਾਬ ਹੀ ਨਹੀਂ ਰਿਹਾ ਤਾਂ ਪੰਜਾਬੀ ਨਹੀਂ ਰਹੂਗੀ, ਅਤੇ ਜੇ ਪੰਜਾਬੀ ਨਹੀਂ ਰਹੂਗੀ ਤਾਂ ਸਾਡਾ ਭਵਿੱਖ ਕੀ ਆ? ਇਹਦੇ ਉੱਤੇ ਬਹੁਤ ਜ਼ਰੂਰੀ ਆ ਕਿ ਅਸੀਂ ਇਹਦੇ ਉੱਤੇ ਧਿਆਨ ਦਈਏ। ਪਹਿਲਾਂ ਮੈਂ ਪੰਜਾਬ ਦੀ ਅੱਜ ਦੀ ਕਹਾਣੀ ਦੱਸਣ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਇਤਿਹਾਸ ਦੱਸਣਾ ਕਿ ਪੰਜਾਬ ਅੱਜ ਤੱਕ ਜਿਹੜੀ ਕਹਾਣੀ ਪੰਜਾਬ ਦੀ ਆ ਅੱਜ ਤੱਕ ਕਿੱਦਾਂ ਆਈ। I'm going to talk a little bit about the history of Punjab. ਸਿੱਖਾਂ ਦਾ ਰਾਜ ਹੁੰਦਾ ਸੀ, ਕੋਈ ਛੋਟਾ ਜਿਹਾ ਰਾਜ ਨਹੀਂ ਸੀਗਾ। ਇਹ ਕਾਈਬਰ ਤੋਂ ਲੈ ਕੇ ਅਕਸੇ ਚੀਨ ਤੱਕ, ਤਿੱਬਤ ਤੱਕ ਕਿੰਨਾ ਵੱਡਾ ਸੀਗਾ ਮਹਾਰਾਜਾ ਰਣਜੀਤ ਦਾ ਰਾਜ। ਇਹਦੇ ਉੱਤੇ ਕਈ ਘੰਟੇ ਵਿਚਾਰ ਹੋ ਸਕਦੀ ਹੈ। ਯੂ ਕੁਡ ਸਪੀਕ ਅਬਾਊਟ ਮਹਾਰਾਜਾ ਰਣਜੀਤ ਸਿੰਘ ਰਾਜ for hours. The history of Punjab goes way back, way before Maharaja Ranjit Singh, from the times of Banda Singh Bahadur and many other things involving Punjab. But we're going to start off just from Maharaja Ranjit Singh's Raj, because I think we'll all understand. And from that Raj, you can see there yourself, there was no capital punishment. There was, no hunger. There was no poverty, as to speak. There was, diversity amongst religions. ਉਹਦੇ ਵਿੱਚ ਹਰੇਕ ਧਰਮਾਂ ਨੂੰ ਇੱਕੋ ਪਦਵੀ ਸੀਗੀ। ਉੱਥੇ ਕੋਈ ਨੰਗਾ ਨਹੀਂ, ਕੋਈ ਭੁੱਖਾ ਨਹੀਂ। ਇਹ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਅਤੇ ਰਾਜ ਡਿੱਗਿਆ।
ਪਹਿਲਾਂ ਦੱਸਣ ਤੋਂ ਪਹਿਲਾਂ ਕਿੰਨਾ ਕੁ ਵੱਡਾ ਹੋਊਗਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਇਹ ਮੈਂ ਪਹਿਲਾਂ ਵੀ ਦਿਖਾ ਚੁੱਕਾ। ਕਿੰਨਾ ਕੁ ਵੱਡਾ ਹੋਊਗਾ ਜੇ ਤੁਸੀਂ ਆ 4 ਮੁਲਕ ਦੀ ਜੀਓਗ੍ਰਾਫਿਕਲ ਇਕੱਠੀ ਕਰ ਲਓ, ਫਿਰ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇਸ ਤੋਂ ਵੀ ਵੱਡਾ ਸੀ। ਤੁਸੀਂ ਦੇਖ ਸਕਦੇ ਕੈਲਕੂਲੇਸ਼ਨਸ ਕਿ ਕਿਹੜੇ ਕਿਹੜੇ ਇਲਾਕੇ, ਉਹਨਾਂ ਦੀ ਕਿੰਨੀ ਕਿੰਨੀ ਜੀਓਗ੍ਰਾਫਿਕਲ ਏਰੀਆ ਆ, ਅਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਫਿਰ ਵੀ ਇਸ ਤੋਂ ਵੱਡਾ ਸੀਗਾ। ਰਾਜ ਡਿੱਗਿਆ, the Raj fell. Why? At the hands of the British. They came in, they basically managed to take over the majority of India, and Punjab was one of the last places to fall. But it fell. And we lost, when the British came in, we lost 60%. They broke away Kashmir and other areas like Gillit and Khyber and the northern province and Aksai China, and said that they're separate from Punjab. There was a revolution. The revolution was fought against the British. ਇੱਕ ਜਿਹੜੀ ਬਗਾਵਤ ਹੋਈ ਸੀ ਗੋਰਿਆਂ ਦੇ ਖਿਲਾਫ, ਬ੍ਰਿਟਿਸ਼ ਦੇ ਖਿਲਾਫ, ਉਹ ਬਗਾਵਤ ਦੇ ਵਿੱਚ ਸਿੱਖਾਂ ਦੀ ਕਿੰਨੀ ਕੁਰਬਾਨੀ ਹੋਊਗੀ ਤੁਸੀਂ ਆਪ ਪੜ੍ਹ ਲਓ। ਇਹ ਅੰਕੜੇ ਮੇਰੇ ਨਹੀਂ ਹੈਗੇ, ਸਰਕਾਰ ਦੇ ਦਿੱਤੇ ਅੰਕੜੇ ਆ। 90% 90% ਜਿਹੜੀਆਂ ਕੁਰਬਾਨੀਆਂ ਹੋਈਆਂ ਉਹ ਸਿੱਖਾਂ ਨੇ ਦਿੱਤੀਆਂ। The revolution, the fight against was by groups such as Babur Akali Lair, by Gadri Babe that came from not far from here. The Jallianwala Bagh again was something where majority of the people that were killed in that revolutionary or protest were the Sikh. ਜਿਹੜੀ ਬਗਾਵਤ ਹੋਈ ਆ, ਸਾਰਿਆਂ ਨੂੰ ਪਤਾ ਕਿ ਆਜ਼ਾਦੀ ਜਿਹੜੀ ਭਾਰਤ ਨੂੰ ਮਿਲੀ ਹੋਈ ਆ ਕਿਹਨੇ ਦਵਾਈ ਆ? ਸਿੱਖਾਂ ਨੇ ਦਵਾਈ ਆ, ਪੰਜਾਬੀਆਂ ਨੇ ਦਵਾਈ ਆ। ਉਸ ਤੋਂ ਬਾਅਦ ਕੀ ਹੁੰਦਾ ਕਿ ਆਜ਼ਾਦੀ ਵੇਲੇ ਪੰਜਾਬ ਦੇ ਵਿੱਚ ਵੰਡ ਕੀਤੀ ਜਾਂਦੀ ਆ, ਪੰਜਾਬ ਨੂੰ ਤੋੜਿਆ ਜਾਂਦਾ। ਜਦੋਂ ਲਾਈਨਾਂ ਬਣਾਈਆਂ ਜਾਂਦੀਆਂ ਆ ਕਿ ਇਹ ਮੁਲਕ ਇੱਦਾਂ ਦਾ ਲੱਗੂਗਾ, ਉੱਥੇ ਕੋਈ ਪੰਜਾਬ ਦਾ ਨੁਮਾਇੰਦਗੀ ਨਹੀਂ ਸੀਗੀ। ਕਿਸੇ ਨੇ ਨਹੀਂ ਆ ਕੇ ਪੁੱਛਿਆ ਕਿ ਪੰਜਾਬ ਨੂੰ ਤੋੜੀਏ ਜਾਂ ਨਾ ਤੋੜੀਏ। ਇਹ ਸਿੱਧਾ ਹੀ ਪੰਜਾਬ ਨੂੰ ਡਿਵਾਈਡ ਐਂਡ ਕੌਂਕਰ ਰੂਲ ਦਿੱਤਾ ਗਿਆ ਕਿ ਇਹਨਾਂ ਨੂੰ ਅੱਧ ਵਿੱਚ ਤੋੜਾਂਗੇ, ਅਤੇ ਇੱਥੇ ਡਿਵਾਈਡ ਐਂਡ ਕੌਂਕਰ ਰੂਲ ਕਿ ਜੇ ਇਕਜੁੱਟ ਰਹੇ ਅਤੇ ਇਹਨਾਂ ਨੇ ਤਾਂ ਫਿਰ ਰਾਜੇ ਫਿਰ ਬਣ ਜਾਣਾ, ਇਹਨਾਂ ਨੂੰ ਤੋੜ ਕੇ ਇਹਨਾਂ ਨੂੰ ਆਪਸ ਵਿੱਚ ਹੀ ਲੜਾਈਏ। ਸੋ ਦ ਡਿਵਾਈਡ ਐਂਡ ਕੌਂਕਰ ਰੂਲ ਵਾਜ਼ used against Punjab. And at that time, 40% of the entire Sikh population was made homeless. 2% was killed. And we lost a further 22% of our land, of Punjab. What happens after that? The post-independence revolutions that begin. So the Sikh thought, we gave majority of our sacrifices to get this nation, its independence. We gave everything to its nation, and how were we returned? Well, Punjab was broken, our language was under threat, ਸਾਡੀ ਮਾਂ ਬੋਲੀ ਨੂੰ ਵੀ ਖਤਰਾ ਦਿੱਤਾ ਗਿਆ। ਅਸੀਂ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਸਾਡੀ ਕਹਾਣੀ ਇੱਕ ਵਿਤਕਰੇ ਦੀ, ਇੱਕ ਅਨਿਆਏ ਦੀ, ਕਿ ਅਸੀਂ ਸੋਚੀਏ ਕਿ ਸਾਡੇ ਨਾਲ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਾਨੂੰ ਆਪਣਾ ਅਧਿਕਾਰ ਕਿਉਂ ਨਹੀਂ ਦਿੱਤਾ ਜਾਂਦਾ। 1955 ਦੇ ਵਿੱਚ ਪੂਰਾ ਇੰਡੀਆ ਰੀਆਰਗਨਾਈਜ਼ ਹੁੰਦਾ। ਸੋ ਦ ਹੋਲ ਆਫ ਇੰਡੀਆ ਇਜ਼ ਰੀਆਰਗਨਾਈਜ਼ਡ ਇਨ 1955। ਜਿੱਥੇ ਮਹਾਰਠੀ ਬੋਲੀ ਜਾਂਦੀ ਸੀਗੀ ਉੱਥੇ ਮਹਾਰਾਸ਼ਟਰ ਬਣਾਇਆ ਗਿਆ, ਜਿੱਥੇ ਬਿਹਾਰੀ ਬੋਲੀ ਜਾਂਦੀ ਸੀਗੀ ਉੱਥੇ ਬਿਹਾਰ ਬਣਾਇਆ ਗਿਆ, ਜਿੱਥੇ ਗੁਜਰਾਤੀ ਬੋਲੀ ਜਾਂਦੀ ਸੀਗੀ ਉੱਥੇ ਗੁਜਰਾਤ ਬਣਾਇਆ ਗਿਆ। ਇੱਕੋ ਹੀ ਸੂਬਾ ਸੀਗਾ ਜਿਹੜਾ ਨਹੀਂ ਬਣਾਇਆ ਗਿਆ, ਉਹ ਕਿਹੜਾ ਸੀਗਾ? ਪੰਜਾਬ। ਪੰਜਾਬ ਦੇ ਨਾਲ ਫਿਰ ਉਹ ਕਹਾਣੀ ਅਨਿਆਏ ਦੀ, ਵਿਤਕਰੇ ਦੀ। ਉਸ ਲਈ ਪੰਜਾਬੀ ਨੂੰ ਮੁੱਖ ਰੱਖਦਿਆਂ ਹੋਇਆਂ ਪੰਜਾਬ ਨੂੰ ਮੁੜ ਦੁਬਾਰਾ ਸੁਰਜੀਤ ਕਰਨ ਵਾਸਤੇ ਪੰਜਾਬੀ ਸੁਭਾ ਲਹਿਰ ਚੱਲੀ। ਟੂ ਗੈਟ ਯੋਰ ਲੈਂਗੁਏਜ ਰੈਕਗਨਾਈਜ਼ਡ and to have a state where your language was given to you, you had to protest for 10 years, a 10-year protest. Punjab kodo banda? 1966, the 1st of November 1966, Punjab is created. And in the creation of Punjab, what we can see is, I think I'm missing a slide there. What we can see in the creation of Punjab is trifurcated. You can see it there, trifurcated. It's made smaller. Haryana is broken away, Himachal is broken away, Punjab is made smaller. Why?
ਉਹਨਾਂ ਨੇ ਕਿਹਾ ਕਿ ਜੇ ਤੁਸੀਂ ਆਪਣੀ ਮਾਂ ਬੋਲੀ ਮੁੱਖ ਰੱਖਣੀ ਆ, ਜੇ ਤੁਸੀਂ ਮੁੱਖ ਰੱਖਣੀ ਆ ਤੇ ਹਰਿਆਣੇ ਨੂੰ ਵੀ ਤੋੜ ਦਿਓ ਤੇ ਹਿਮਾਚਲ ਨੂੰ ਤੋੜ ਦਿਓ। ਤਾਂ ਉਸ ਵੇਲੇ ਦੇ ਲੀਡਰਾਂ ਨੇ ਸੋਚਿਆ ਕਿ ਚਲੋ ਇਹਦੇ ਵਿੱਚ ਜੇ ਮਾਂ ਬੋਲੀ ਨੂੰ ਅਸੀਂ ਮੁੱਖ ਰੱਖਣਾ ਆ, ਮਾਂ ਬੋਲੀ ਨੂੰ ਸੰਭਾਲਣਾ ਆ, ਅਸੀਂ ਸਾਨੂੰ ਹਰਿਆਣੇ ਤੇ ਹਿਮਾਚਲ ਨੂੰ ਤੋੜ ਦੇਣਾ ਚਾਹੀਦਾ। ਪਰ ਉਸ ਵੇਲੇ ਕੁਝ ਹੋਰ ਗੱਲਾਂ ਵੀ ਪਾਈਆਂ ਗਈਆਂ। ਉਸ ਵਿੱਚ ਇਹ ਵੀ ਪਾਇਆ ਗਿਆ ਟ੍ਰਾਈਫਿਕੇਸ਼ਨ ਵੇਲੇ ਉਹਨਾਂ ਨੇ ਪੰਜਾਬ ਦੇ ਪਾਣੀਆਂ ਨੂੰ ਉਸ ਵੇਲੇ ਇੱਕ ਕਨਸਟੀਟਿਊਸ਼ਨਲ ਚੇਂਜ ਕਰਕੇ ਪੰਜਾਬ ਦਾ ਹੱਕ ਖੋ ਕੇ ਸੈਂਟਰਲ ਸਰਕਾਰ ਨੂੰ ਦਿੱਤਾ ਗਿਆ, ਜਿਹਦਾ ਅਸੀਂ ਅੱਜ ਰਿਜ਼ਲਟ ਦੇਖ ਰਹੇ ਹਾਂ। So what they did was they created these dams, and these dams were created, I'm going to show you later on where the dams are. Pakhra, Ponangal and Harike, these dams were created. And what they did was the main dams intentionally were left outside of Punjab when they made Himachal. And what they did was they gave the control of them dams to the central government. Anyone that wants to read further on it, there's a documentary called The Final Assault on YouTube. I suggest you watch it. And it talks about these three laws, Act 78, Act 79 and 80. And these three laws were brought into the Indian Constitution, and they changed the Constitution to make sure that Punjab's water, Punjab has no right over it. To the point where when the floods happened in 2019, ਜਦੋਂ 2019 ਦੇ ਵਿੱਚ ਹੜ੍ਹ ਆਏ ਆ, ਦਾਸ ਦੀ ਖੁਦ ਗੱਲ ਹੋਈ ਇੱਕ ਇੰਜੀਨੀਅਰ ਦੇ ਨਾਲ ਜਿਹੜਾ ਭਾਖੜਾ BBM ਬੋਰਡ ਦੇ ਵਿੱਚ ਕੰਮ ਕਰਦਾ ਸੀਗਾ। ਤੇ ਮੈਂ ਉਹਨੂੰ ਪੁੱਛਿਆ, ਸਾਡੇ ਮਾਸੜ ਵਰਗਾ ਐਵੇਂ ਕਿ ਮਾਸੜ ਤੁਸੀਂ ਆਹ ਜਿਹੜਾ ਪਾਣੀ ਛੱਡਿਆ ਗਿਆ ਤੁਸੀਂ ਹੌਲੀ ਹੌਲੀ ਕਿਉਂ ਨਹੀਂ ਛੱਡ ਸਕੇ? 1625 ਤੱਕ ਤੁਹਾਡਾ ਲਿਮਿਟ ਸੀਗਾ, ਤੁਸੀਂ 1680 ਤੱਕ ਜਾ ਕੇ ਕਾਹਤੇ ਪਾਣੀ ਛੱਡਿਆ? 1700 ਫੁੱਟ ਤੱਕ ਕਾਹਤੇ ਛੱਡਿਆ ਜਾ ਕੇ ਇੱਕਦਮ ਹੀ? I asked him, why did you not release the water slowly in slow increments? Because the water coming all of a suddenly flooded villages. And he said to me, he goes, ਮੈਂ ਤੈਨੂੰ ਕੀ ਦੱਸਾਂ, ਜਦ ਤੱਕ ਸਾਨੂੰ ਸੈਂਟਰਲ ਤੋਂ ਫੋਨ ਨਹੀਂ ਆਉਂਦਾ ਅਸੀਂ ਇੱਥੇ ਬਟਨ ਕੋਈ ਨਹੀਂ ਦਬਾ ਸਕਦੇ। He says, until the central government phones us, we can't change anything because they don't have any rights over the boards or the headworks or the rivers. They don't have any right whatsoever. So what happens after that? The Anandpur Mata, later on, the Sikh come together and they think we've had enough. ਸਾਡੇ ਨਾਲ ਬਹੁਤ ਹੋ ਗਿਆ, ਸਾਡਾ ਪਾਣੀ ਵੀ ਖੋਇਆ ਗਿਆ, ਸਾਡੀ ਮਾਂ ਬੋਲੀ ਵੀ ਉਹਦੇ ਵਿੱਚ ਵੀ ਇੰਨਾ ਉਹਨਾਂ ਨੇ ਸਾਡੇ ਨਾਲ ਬੇਇਨਸਾਫੀ ਕੀਤੀ। ਅਸੀਂ ਇੱਕ ਹੁਣ ਚਾਹੁੰਦੇ ਹਾਂ ਕਿ ਪੰਜਾਬ ਨੂੰ ਆਟੋਨੋਮਸ ਬਣਾਉਣਾ, ਉਹਦੇ ਵਿੱਚ ਆਪਣੇ ਇਹ ਨਹੀਂ ਸੀਗਾ ਕਿ ਅਸੀਂ ਆਜ਼ਾਦੀ ਚਾਹੁੰਦੇ ਹਾਂ, ਉਸ ਵੇਲੇ ਇਹ ਨਹੀਂ ਗੱਲ ਸੀਗੀ, ਉਹ ਸੀਗੀ ਕਿ ਪੰਜਾਬ ਨੂੰ ਕਾਨੂੰਨ ਦਿੱਤੇ ਜਾਵੇ ਜਿਹਦੇ ਕਰਕੇ ਅਸੀਂ ਖੁਦ ਆਪਣਾ ਫੈਸਲਾ ਕਰ ਸਕੀਏ। ਸੋ ਦ ਪੰਜਾਬ ਡਿਡਨਟ ਆਸਕ ਫॉर ਆਜ਼ਾਦੀ in the Anandpur resolution. It didn't ask for freedom or independence. It just says give us laws that give us the rights to make our own decisions. And you can read them. They're there. It was rights to Chandigarh, rights to Punjabi speaking area like Ambala. It was rights to make things a lot more kind of easier for Punjab to make its own laws. ਉਸ ਤੋਂ ਬਾਅਦ ਕੀ ਹੁੰਦਾ? ਧਰਮ ਯੁੱਧ ਮੋਰਚਾ ਚੱਲਦਾ ਆ। If you read the clause of the ਧਰਮ ਯੁੱਧ ਮੋਰਚਾ, ਧਰਮ ਯੁੱਧ ਮੋਰਚੇ ਦੇ ਵਿੱਚ ਲਿਖਿਆ ਹੈ ਆਨੰਦਪੁਰ ਮਤੇ ਨੂੰ ਮੁੱਖ ਰੱਖ ਕੇ ਅਸੀਂ ਧਰਮ ਯੁੱਧ ਮੋਰਚਾ ਸ਼ੁਰੂ ਕਰਨ ਲੱਗੇ ਹਾਂ। ਸੋ ਇਟ ਟੁਕ ਅ ਡਿਫਰੈਂਟ ਫਾਰਮ। ਤੇ ਧਰਮ ਯੁੱਧ ਮੋਰਚਾ ਕਿੱਥੋਂ ਸ਼ੁਰੂ ਹੁੰਦਾ ਕਿਸ ਨੂੰ ਪਤਾ? ਕਪੂਰੀ ਦਾ ਮੋਰਚਾ। ਕਪੂਰੀ ਦਾ ਮੋਰਚਾ ਇਸ ਗੱਲੋਂ ਸ਼ੁਰੂ ਹੁੰਦਾ, ਆਹ ਜਿਹੜਾ ਗਾਣਾ ਨਿਕਲਿਆ, ਇੱਕ ਪੋਸਟਰ ਵੀ ਛੱਡਿਆ ਸੀਗਾ ਅਸੀਂ ਕਿ ਇਹਦੀ ਮੌਤ ਦਾ ਕਾਰਨ ਸ਼ਾਇਦ ਹੋਵੇ SYL ਕਨਾਲ। ਹੁਣ SYL ਕਨਾਲ ਹੈ ਕੀ? ਉੱਥੋਂ ਧਰਮ ਯੁੱਧ ਮੋਰਚਾ ਸ਼ੁਰੂ ਹੁੰਦਾ ਆ ਕਿ ਪੰਜਾਬ ਨੂੰ ਜਿਹੜਾ ਪੰਜਾਬ ਦਾ ਪਾਣੀ ਹਰਿਆਣੇ ਨੂੰ ਅਸੀਂ ਹੋਰ ਨਹੀਂ ਦੇਣਾ। ਤੁਸੀਂ ਹਿਮਾਚਲ ਤਾਂ ਤੋੜ ਦਿੱਤਾ, ਹਰਿਆਣਾ ਵੀ ਤੋੜ ਦਿੱਤਾ, ਜਿੱਦਾਂ ਨੌਜਵਾਨ ਕਹਿ ਰਿਹਾ ਸੀਗਾ ਆਪਣੇ ਗਾਣੇ ਦੇ ਵਿੱਚ ਕਿ ਅਸੀਂ ਤੁਹਾਨੂੰ ਤੁਪਕਾ ਨਹੀਂ ਦੇਣਾ, ਜੇ ਤੁਸੀਂ ਸਾਡਾ ਪਾਣੀ ਲੈਣਾ ਹੈ ਤਾਂ ਸਾਨੂੰ ਹਿਮਾਚਲ ਅਤੇ ਹਰਿਆਣਾ ਮੁੜ ਕੇ ਦੇ ਦਿਓ, ਫਿਰ ਅਸੀਂ ਦਵਾਂਗੇ ਪਾਣੀ, ਰੱਜ ਕੇ ਦਵਾਂਗੇ। ਤਾਂ ਉਹ ਜਿਹੜੀਆਂ ਗੱਲਾਂ ਕਰਨ ਲੱਗ ਪਿਆ ਸੀਗਾ ਇਹ ਨੌਜਵਾਨ, ਉਹ ਗੱਲਾਂ ਦੇ ਵਿੱਚ ਉਹ ਬਗਾਵਤ ਦੀਆਂ ਗੱਲਾਂ ਸੀਗੀਆਂ, ਬਾਗੀ ਦੀਆਂ ਗੱਲਾਂ ਸੀਗੀਆਂ, ਕਿਉਂਕਿ ਸਿੱਖਾਂ ਦੇ ਵਿੱਚ ਇਹੀ ਗੱਲ ਆ, ਜਾਂ ਤਾਂ ਅਸੀਂ ਬਾਦਸ਼ਾਹ ਹਾਂ ਜਾਂ ਬਾਗੀ ਹਾਂ। ਤਾਂ ਇਹ ਬਾਗੀ ਹੋ ਗਿਆ ਸੀਗਾ ਅਤੇ ਉਹਨਾਂ ਨੂੰ ਪਤਾ ਸੀਗਾ ਕਿਉਂਕਿ ਇਹਦਾ ਪਲੇਟਫਾਰਮ ਵੀ ਇੰਨਾ ਵੱਡਾ ਸੀਗਾ ਕਿ ਜੇ ਇਹਨੇ ਗੱਲ ਕੀਤੀ ਲੋਕਾਂ ਦੇ ਕੰਨਾਂ 'ਚ ਵੀ ਪੈ ਰਹੀ ਸੀਗੀ।
ਉਹਨਾਂ ਵਾਸਤੇ ਖਤਰਾ ਬਣ ਗਿਆ ਸੀਗਾ। ਹੁਣ ਸਾਨੂੰ ਨਹੀਂ ਪਤਾ, ਮੈਂ ਹੀ ਨਹੀਂ ਕਹਿ ਸਕਦਾ ਕਿ ਉਹਨਾਂ ਨੇ ਮਾਰਿਆ, ਇਹ ਕੀਤਾ, ਇਹ ਤਾਂ ਫਿਰ ਕੰਸਪੀਰੇਸੀ ਥਿਊਰੀਆਂ ਹੋ ਜਾਂਦੀਆਂ। ਪਰ ਅਸੀਂ ਇਹ ਗੱਲ ਕਹਿ ਸਕਦੇ ਕਿ ਜਿਹੜੀਆਂ ਗੱਲਾਂ ਕਰਨ ਲੱਗ ਪਿਆ ਸੀਗਾ, ਉਹ ਗੱਲਾਂ ਦੇ ਵਿੱਚ ਬਗਾਵਤ ਦੀ ਖੁਸ਼ਬੂ ਆ ਰਹੀ ਸੀਗੀ। ਹੁਣ ਉਸ ਤੋਂ ਬਾਅਦ ਧਰਮ ਯੁੱਧ ਮੋਰਚੇ ਤੋਂ ਬਾਅਦ SYL ਕਨਾਲ ਦੇ ਵਿੱਚ ਮੈਂ ਬਾਹਲਾ ਲੰਬਾ ਨਹੀਂ ਜਾਊਗਾ, ਪਰ ਉਹ ਅੱਜ ਵੀ ਮੁੱਦਾ ਹਜੇ ਵੀ ਹੈ, ਹਜੇ ਵੀ ਉਹ ਇੱਕ ਪੋਲੀਟੀਕਲ ਮੈਂ ਕਹਿ ਸਕਦਾ ਐਸੈਟ ਆ ਜਿਹੜਾ ਜਦੋਂ ਇਲੈਕਸ਼ਨਾਂ ਹੁੰਦੀਆਂ ਉਹ ਵਰਤਦੇ ਦੇ ਯੂਜ਼ ਦੇ SYL ਕਨਾਲ ਇਨ ਪੋਲੀਟਿਕਸ। ਬਟ the Dharam Yudh Morcha led up to a point where the Sikh were becoming mobile, they were becoming strong, and what response did the government give? They attacked Darbar Sahib. It was a way of showing oppression। ਉਹ ਇੱਕ ਤੁਹਾਨੂੰ ਦਬਾਉਣ ਦੀ ਗੱਲ ਸੀਗੀ ਦਰਬਾਰ ਸਾਹਿਬ ਨੂੰ ਦੇ ਉੱਤੇ ਹਮਲਾ ਕਰਨਾ। ਇਕੱਲੇ ਦਰਬਾਰ ਸਾਹਿਬ ਨਹੀਂ, 100 ਤੋਂ ਹੋਰ ਗੁਰਦੁਆਰਿਆਂ ਦੇ ਉੱਤੇ ਵੀ ਹਮਲਾ ਕੀਤਾ ਗਿਆ, ਮੰਡੀਆਂ 'ਤੇ ਮਿਲਟਰੀ ਲਾਈ ਗਈ। ਕਿਉਂਕਿ ਇੱਕ ਗੱਲ ਉਹਦੇ ਵਿੱਚ ਆਈ ਸੀ, 24 ਮਈ ਨੂੰ 1984 ਦੇ ਵਿੱਚ ਅਕਾਲੀਆਂ ਨੇ ਇੱਕ ਗੱਲ ਕਹੀ ਕਿ ਅਸੀਂ ਰਸਤਾ ਵੀ ਰੋਕ ਕੇ ਦੇਖ ਲਿਆ, ਰੇਲ ਵੀ ਰੋਕ ਕੇ ਦੇਖ ਲਈ, ਕੰਮ ਵੀ ਰੋਕ ਕੇ ਦੇਖ ਲਿਆ, ਹੁਣ ਜਿਹੜਾ ਫਸਲ ਦੇ ਵਿੱਚੋਂ ਜੋ ਕੁਝ ਨਿਕਲੂਗਾ ਅਸੀਂ ਸੈਂਟਰਲ ਸਰਕਾਰ ਨੂੰ ਨਹੀਂ ਵੇਚਣਾ। On the 24th of May, the Akalis and the Dharam Yudh Morcha people announced that we're going to grow our crop and we're not going to sell to the central government. That was the biggest threat that they could have given to the central government. Why? Because we feed the nation with the bread basket. Ki hoya? They sent the military in and that was straight away stripped away. Punjab was on lockdown, but the mandiyan was still open because they needed that produce. And I said this just during the Kisan Morcha. We were successful in the Kisan Morcha a little bit. I'd say, I wouldn't say it's a huge success because the corporations are still in, they're still buying, you know, they've still done what they wanted to do. ਇੰਨੀ ਵੱਡੀ ਜਿੱਤ ਨਹੀਂ ਸੀਗੀ ਜਿਹੜੀ ਕਿਸਾਨ ਮੋਰਚੇ ਦੀ ਗੱਲ ਸੀਗੀ, ਪਰ ਉਹਦੇ ਵਿੱਚ ਨਹੀਂ ਵਿਸਤਾਰ 'ਚ ਜਾਂਦੇ। ਪਰ ਜੇ ਕਿਸਾਨ ਮੋਰਚੇ ਵੇਲੇ ਆਪਣੇ ਘਰਾਂ 'ਚ ਮੁੜ ਕੇ ਚਲੇ ਜਾਂਦੇ, ਆਪਣੀ ਫਸਲ ਬੀਜਦੇ, ਪਰ ਕਹਿੰਦੇ ਕਿ ਅਸੀਂ ਸਰਕਾਰ ਨੂੰ ਨਹੀਂ ਵੇਚਣੀ, ਉਹ ਜਿਹੜਾ ਸਾਲ ਦਾ ਮੋਰਚਾ ਸੀਗਾ ਇੱਕ ਦੋ ਮਹੀਨਿਆਂ 'ਚ ਖਤਮ ਹੋ ਜਾਣਾ ਸੀਗਾ। ਪਾਵਰ ਕਿਹਦੇ ਵਿੱਚ ਆ? ਸਰਕਾਰ ਦੇ ਵਿੱਚ ਪਾਵਰ ਆ, ਜਾਂ ਜਿਹੜਾ ਸੰਸਾਰ ਪੂਰੇ ਭਾਰਤ ਨੂੰ ਖਿਲਾ ਰਿਹਾ ਆ? ਜੇ ਪੰਜਾਬ ਕਵੇ ਕਿ ਅਸੀਂ ਨਹੀਂ ਫਸਲ ਬੀਜਣੀ ਜਾਂ ਨਹੀਂ ਵੇਚਣੀ, ਤਾਂ ਭਾਰਤ ਨੇ ਤਾਂ ਭੁੱਖੇ ਮਰ ਜਾਣਾ। Exactly that. But we don't think about these things with a strategic, with a collective mindset. This is what Sarbat Khalsa used to be. We used to collect, we used to share ideas, we used to think, and from there we used to make action points going forward. And it's something that's missing at the moment. We don't come together. People are at home right now probably watching TV, doing what they need to do for the week, because we don't take that time out, and that time is really important. So what happens going on? Punjab's water is tied down in these two places. I'm going to show you, I've got another picture which shows where the dams are. And because Punjab's water was dammed, Punjab was an agricultural state. What did they have to do to irrigate their fields? They had to pump the groundwater up. ਪੰਜਾਬ ਦੀ ਜਿਹੜੀ ਸਿੰਚਾਈ ਪਰ ਕਾਫੀ ਉਹਦੀ ਪਰਸੈਂਟੇਜ ਪ੍ਰਤੀਸ਼ਤ ਉਹਦਾ ਨਹਿਰੀ ਸਿੰਚਾਈ ਹੋ ਰਹੀ ਸੀਗੀ। ਅਤੇ ਨਹਿਰੀ ਸਿੰਚਾਈ ਜਦੋਂ ਨਹਿਰਾਂ ਹੀ ਸੁੱਕ ਗਈਆਂ, ਕਿਉਂ ਸੁੱਕੀਆਂ? ਕਿਉਂਕਿ ਦਰਿਆ ਸੁੱਕ ਗਏ। ਦਰਿਆ ਕਿਉਂ ਸੁੱਕੇ? ਉਹ ਤਾਂ ਹੈ ਪਾਣੀ ਦਰਿਆਵਾਂ 'ਚ, ਪਰ ਸੁੱਕੇ ਕਿਉਂ? ਕਿਉਂਕਿ ਉਹਨਾਂ ਨੇ ਭਾਖੜੇ ਦੇ ਵਿੱਚ ਪਾਣੀ ਬੰਨ੍ਹਤਾ। They stopped the water from flowing into Punjab. The rivers didn't populate the canals. The canals then didn't actually irrigate the fields. And then a thing was introduced. It was actually introduced on subsidies and given for free and helped, which was tube wells, submersible tube wells. And tube wells ਨੇ ਕੀ ਕੀਤਾ? ਉਹਨਾਂ ਨੇ ਪਾਣੀ ਜ਼ਮੀਨੋਂ ਖਿੱਚਿਆ, ਥੋੜਾ ਨਹੀਂ ਖਿੱਚਿਆ, ਬਹੁਤ ਖਿੱਚਿਆ। ਤੁਸੀਂ ਦੇਖ ਸਕਦੇ ਆ ਲੈਫਟ ਹੈਂਡ ਸਾਈਡ ਦੇ ਥੱਲੇ ਦੇ ਵਿੱਚ ਇਹ ਹੈਗਾ ਪੰਜਾਬ ਦੇ ਗਰਾਊਂਡ ਵਾਟਰ ਸਟੈਟਿਸਟਿਕਸ, ਕਿ ਪੰਜਾਬ ਦੀ ਜਿਹੜੀ ਗਰਾਊਂਡ ਵਾਟਰ ਕਿੱਦਾਂ ਪਿਛਲੇ 30 ਸਾਲਾਂ ਦੇ ਵਿੱਚ ਡਿੱਗ ਰਹੀ ਆ। ਤੇ ਪੰਜਾਬ ਨੂੰ ਪਾਣੀ ਦੀ ਲੋੜ ਹੈ? ਹਾਂਜੀ ਹੈ, ਕਿਉਂਕਿ ਪੰਜਾਬ ਇੱਕ ਐਗਰੀਕਲਚਰਲ ਸਟੇਟ ਆ। ਤੁਸੀਂ ਦੇਖ ਸਕਦੇ ਆ ਕਿ ਪੰਜਾਬ ਦੀ ਜਿਹੜੀ ਵਾਟਰ ਰੀਚਾਰਜ ਪਰਸੈਂਟੇਜ ਹੈ ਸਭ ਤੋਂ ਹਾਈਐਸਟ ਆ। 10 ਮਾਰਚ ਦੇ ਵਿੱਚ ਯੂਨਾਈਟਿਡ ਨੇਸ਼ਨਸ ਦੀ ਇੰਟਰਨੈਸ਼ਨਲ ਵਾਟਰ ਕਾਨਫਰੰਸ ਦੇ ਵਿੱਚ ਗਿਆ, ਅਤੇ ਮੈਂ ਉੱਥੇ ਜਦੋਂ ਬੈਠਾ ਸੀਗਾ ਮੈਨੂੰ ਰੋਣਾ ਆਇਆ। I felt like crying. ਇੱਕ ਤਾਂ ਸੀਗੇ ਉੱਥੇ ਲਗਭਗ 5000 ਬੰਦਾ ਬੈਠਾ ਹੋਣਾ, ਉਹਦੇ ਵਿੱਚ ਕੋਈ ਸਰਦਾਰ ਨਹੀਂ ਦੱਸਿਆ ਮੈਨੂੰ, ਕੋਈ ਸਰਦਾਰ ਨਹੀਂ ਦੱਸਿਆ। ਅਤੇ ਉਹਨਾਂ ਦੀ ਯੂਨਾਈਟਿਡ ਨੇਸ਼ਨਸ ਦੀ ਵਾਟਰ ਕਾਨਫਰੰਸ ਇੱਕ ਜਨਰੇਸ਼ਨ ਬਾਅਦ ਹੁੰਦੀ ਹੈ। ਪਿਛਲੀ ਵਾਰੀ 1977 'ਚ ਹੋਈ ਸੀਗੀ, ਹੁਣ ਹੋਈ ਸੀਗੀ। ਅਤੇ ਦਾਸ ਨੂੰ ਮਹਾਰਾਜ ਨੇ ਸੇਵਾ ਬਖਸ਼ੀ ਕਿ ਉੱਥੇ ਜਾ ਕੇ ਪੰਜਾਬ ਦੇ ਪਾਣੀਆਂ ਦੀ ਗੱਲ ਕਰ।
United Nations ਦੀਆਂ opening statements ਦੇ ਵਿੱਚ ਉਹਨਾਂ ਨੇ ਗੱਲ ਕਹੀ that the biggest extractor of groundwater in the entire world is India. ਉਹਨਾਂ ਨੇ ਕਿਹਾ ਕਿ ਪੂਰੇ ਦੁਨੀਆ ਦੇ ਵਿੱਚੋਂ, ਇਕੱਲੇ ਭਾਰਤ ਵਿੱਚ ਨੂੰ ਪੂਰੀ ਦੁਨੀਆ ਦੇ ਵਿੱਚੋਂ ਜਿਹੜਾ ਜ਼ਮੀਨੋਂ ਪਾਣੀ ਕੱਢ ਰਿਹਾ ਇੰਡੀਆ ਆ, ਭਾਰਤ ਆ। ਤੇ ਮੈਂ ਪਿਛਲੇ 5 ਸਾਲਾਂ ਦੀਆਂ ਪੰਜਾਬ ਗਰਾਊਂਡ ਵਾਟਰ ਰਿਪੋਰਟਾਂ ਪੜ੍ਹ ਕੇ ਗਿਆ ਸੀਗਾ ਕਿ ਮੈਨੂੰ ਪਤਾ ਸੀਗਾ ਕਿ ਪੰਜਾਬ ਪਹਿਲੇ ਨੰਬਰ 'ਤੇ ਆ ਪੂਰੇ ਭਾਰਤ ਵਿੱਚੋਂ ਜਿਹੜਾ ਜ਼ਮੀਨ ਹੇਠੋਂ ਪਾਣੀ ਕੱਢ ਰਿਹਾ ਹੈ। I'd read the reports of the groundwater report. In the last 5 years, Punjab was the highest by a huge percentage. This is a 2018 statistic, I think. Last year was 169, or before that was 172. There's 172, 174%. ਅਸੀਂ ਜਿਹੜੇ ਪਹਿਲੇ ਨੰਬਰ ਤੇ ਆ, so by default, we're the biggest extractors of groundwater in the entire world. ਪੂਰੀ ਦੁਨੀਆ ਦੇ ਵਿੱਚੋਂ ਪੰਜਾਬ ਪਹਿਲੇ ਨੰਬਰ ਤੇ ਆ ਇਨ ਗਰਾਊਂਡ ਵਾਟਰ ਐਕਸਟ੍ਰੈਕਸ਼ਨ। ਸੇ ਉਹਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਨੇ ਇਹ ਲਾਜ਼ ਪਾਏ, ਉਹ ਲਾਜ਼ ਦੇ ਵਿੱਚ ਉਹਨਾਂ ਨੇ ਪੰਜਾਬ ਨੂੰ ਇਕੱਲਾ 25% ਉਹਦਾ ਅਧਿਕਾਰ ਦਿੱਤਾ ਪਾਣੀ ਦਾ। ਸੋ ਪੰਜਾਬ's water was diverted to other states, and you can read the statistics. 17.17 million acre feet of water, and out of that Punjab's only getting 24%. The rest is going to Rajasthan, it's going to Haryana, it's going to Delhi, it's going to Kashmir. Punjab's water was diverted. So before I continue the story of what happened with our water, I'm going to kind of just have a little pause, and I'm going to talk to you about what we have discovered in the wider network of issues of Punjab today. Then I'll come back onto the water issue. So Punjab today, we've managed to categorize ਅੱਜ ਜਿਹੜਾ ਪੰਜਾਬ ਹੈ, ਜਿਹੜੇ ਪੰਜਾਬ ਦੇ ਵਿੱਚ ਅੱਜ ਮੁੱਦੇ ਆ, ਸੀ ਉਹਨਾਂ ਦੀ ਕੈਟੇਗਰੀਆਂ ਬਣਾਈਆਂ, 5 ਕੈਟੇਗਰੀਆਂ। ਉਹ 5 ਕੈਟੇਗਰੀਆਂ ਹੈਗੀਆਂ ਸਿਹਤ, ਹੈਲਥ, ਐਜੂਕੇਸ਼ਨ ਜਿਹੜੀ ਪੜ੍ਹਾਈ ਆ, ਹਿਊਮਨ ਰਿਸੋਰਸਿਸ ਐਂਡ ਇਨਵਾਇਰਨਮੈਂਟ ਕਿ ਜਿਹੜੀ ਆਪਣੇ ਵਾਤਾਵਰਣ ਆ, ਜਾਂ ਜਿਹੜੇ ਆਪਣੇ ਹੋਰ ਆਪਣੀ ਕਿਸਾਨੀ ਦੇ ਨਾਲ ਜਿਹੜੇ ਮੇਲ ਖਾਂਦੀਆਂ ਚੀਜ਼ਾਂ ਆ, ਸੋਸ਼ਲ ਇਸ਼ੂਜ਼, ਅਤੇ ਧਰਮ, religious issues. And in there's probably loads still missing. But these what we thought were main issues. There's things like corruption and politics. But some of them things are out of our grasp. But they also fall within them. Like corruption would fall within there, and other things would fall in there. But these are the main things that we think that we've actually collected data on and we can understand today. And each issue is not in isolation. Each issue is related to the issues. ਇਹ ਜਿਹੜੀ ਪੰਜਾਬ ਦੇ ਜਿਹੜੇ ਮੁੱਦੇ ਆ, ਇੱਕ ਜਾਲ ਆ, ਤੇ ਉਹ ਬੰਦਾ ਜਿਹੜਾ ਇੱਕ ਜਾਲ 'ਚ ਫਸ ਜਾਂਦਾ ਆ, ਉਹਦੇ ਜਾਲ ਦੇ ਇੱਕੋ ਹੀ ਨਤੀਜਾ ਆ, ਉਹ ਹੈਗਾ ਕਿ ਬਾਹਰ ਨਿਕਲੀਏ। ਮਾਈਗ੍ਰੇਸ਼ਨ ਇਜ਼ ਦੀ ਓਨਲੀ ਵੇ ਆਊਟ ਆਫ ਦਿਸ ਵੈਬ ਐਟ ਦ ਮੋਮੈਂਟ, ਕਿ ਅਸੀਂ ਇੱਥੋਂ ਬਾਹਰ ਜਾਈਏ। ਅੱਜ ਪੰਜਾਬ ਦੀ ਕਹਾਣੀ ਜਦੋਂ ਮੈਂ ਤੁਹਾਨੂੰ ਦੱਸਣ ਜਾਣਾ, so I'm going to talk to you about some statistics now, current statistics of Punjab's issues. So Punjab's only a 1.53 geographical area. It's a tiny state in India. And it's only 1.9 of Punjab's population. However, it's important to us because 75% of our world's Sikh population live there. ਸਾਡੇ ਲਈ ਕਿਉਂ ਜ਼ਰੂਰੀ ਹੈ? ਕਿਉਂਕਿ 75% ਸਾਡੀ ਸਿੱਖਾਂ ਦੀ ਕੌਮ ਉੱਥੇ ਰਹਿੰਦੀ ਹੈ। ਪਰ ਉਹ ਤਾਂ ਛੋਟਾ ਜਿਹਾ ਸੂਬਾ ਆ, 1.5% 2% ਉਹਦੀ ਆਬਾਦੀ ਆ ਜਿਹੜੀ ਮੇਲ ਖਾਂਦੀ ਆ ਭਾਰਤ ਦੇ ਆਬਾਦੀ ਦੇ ਵਿੱਚ। ਪਰ ਜਦੋਂ ਮੈਂ ਤੁਹਾਨੂੰ ਹੁਣ ਆਂਕੜੇ ਤੇ ਤੱਥ ਦਿਖਾਉਂਦੇ ਆ, ਤੁਸੀਂ ਇਹ ਜਿਹੜੀ ਸਕਰੀਨ ਨੂੰ ਮੁੱਖ ਰੱਖ ਕੇ ਦੇਖਣਾ ਕਿ ਜੋ ਮੈਂ ਤੁਹਾਨੂੰ ਤੱਥ ਦਿਖਾ ਰਿਹਾ ਹਾਂ, ਇੱਕ ਛੋਟੀ ਜਿਹੀ ਸਟੇਟ ਦੀ ਗੱਲ ਕਰ ਰਹੇ ਹਾਂ, ਛੋਟੀ ਜਿਹੀ ਪੋਪੂਲੇਸ਼ਨ ਦੀ ਗੱਲ ਕਰ ਰਹੇ ਹਾਂ, ਪਰ ਆਪਣੇ ਸਿੱਖ ਕੌਮ ਦੇ 75% ਦੀ ਗੱਲ ਕਰ ਰਹੇ ਹਾਂ। ਸੋ ਇਟਸ ਅ ਨਕਸ਼ਾ, ਇਟਸ ਅ ਮਿਰਰ ਫॉर what's going on with your panth at the moment. So I'm going to start off continuing with the water issue, where the human resources and environment is. So the 3 blue dots you can see on the map is where Punjab was dammed. The dams then created these artificial canals to take the water out of Punjab, leaching it dry. So Punjab ਦੀ ਜਿਹੜੀ ਪਾਣੀ ਉੱਥੇ ਰੋਕ ਕੇ ਪੰਜਾਬ ਦਾ ਪਾਣੀ ਬਾਹਰ ਭੇਜਿਆ ਗਿਆ, ਤੇ ਉਹਦੇ ਵਿੱਚ ਤੁਸੀਂ ਦੇਖ ਸਕਦੇ ਕੀ ਹੋਇਆ। ਪਰ ਪਾਣੀ ਕਿਉਂ ਜ਼ਰੂਰੀ ਆ? Why is water important? ਸਾਧ ਸੰਗਤ ਜੀ, ਜਿਹੜੀ ਵੀ ਦੁਨੀਆ ਦੇ ਵਿੱਚ ਇਤਿਹਾਸ ਦੇ ਵਿੱਚ ਆਬਾਦੀ ਆ ਕਿ ਵਸੀ ਆ, ਉਹ ਪਾਣੀ ਨੂੰ ਮੁੱਖ ਰੱਖ ਕੇ ਵਸੀ ਆ।
ਤੁਸੀਂ ਦੇਖ ਸਕਦੇ ਚਾਈਨਾ ਦੇ ਵਿੱਚ ਇੱਕ ਯੈਲੋ ਰਿਵਰ ਆ, ਉੱਥੇ ਹਜ਼ਾਰਾਂ ਸਾਲ ਪਿੱਛੇ ਜਾ ਕੇ ਆਬਾਦੀ ਵਸੀ। ਕਿਉਂ? ਉੱਥੇ ਪਾਣੀ ਸੀਗਾ। ਸਾਰਿਆਂ ਨੇ ਦੇਖਿਆ ਜਿਹੜੇ ਪਿਰਾਮਿਡ ਆ ਉੱਥੇ ਇਜਿਪਸ਼ਨ ਜਿਹੜੇ ਰਹਿੰਦੇ ਸੀਗੇ, ਉੱਥੇ ਰਿਵਰ ਨਾਈਲ ਹੁੰਦਾ ਸੀਗਾ, ਵਗਦਾ ਸੀਗਾ ਕਾਫੀ, ਉੱਥੇ ਵੀ ਆਬਾਦੀ ਤਾਂ ਵਸੀ ਆ। ਪਰ ਜਦੋਂ ਪਾਣੀ ਮੁੱਕ ਗਿਆ ਉੱਥੇ ਆਬਾਦੀ ਮੁੱਕ ਗਈ। ਉਹਨਾਂ ਦਾ ਇਤਿਹਾਸ ਕੀ ਬਣ ਗਿਆ? ਮਿਥਿਹਾਸ। Their history turned into mythology. Today there's conspiracy theories of understanding how was the pyramids built, because the civilization died out. And why did they die out? Drought, water. Every civilization that's settled on this planet has settled because there's water there, including India, Indus, because there was water there. And the moment water runs out in a civilization, the civilization ceases to exist. If you don't believe me, just Google civilizations that disappeared because of water. Look at the Mayans. The Mayans disappeared because of a drought. And water is so important. Gurbani talks about water. Maharaj says in Gurbani, कि when the सृष्टि जो साजी है, महाराज कहते हैं कीता पसाओ एको कुहाओ तिस्ते होए लख दरियाओ। And from that water life came. महाराज कहता पहला पानी जियो है जित हरिया सब कोई। Because from that water life is formed. And Gurbani gives the mahata of how water is important. And we all know water is one of the key principles of life. Every single reaction in our body needs water. You know, if we want a respiration in our body needs water. Everything requires water in our body. And without water, we won't last long. So that's why water is important. So coming back down onto what the groundwater depleting is doing to Punjab, this is a statistic by NASA. And they've written a report and put Punjab in a red alert zone. And this is quite a few years old. The current situation of Punjab's groundwater reality is scarier than this. So you can see the statistics. The groundwater has plummeted. And people are coming up to me and saying, well, it's flood now, can't we just recharge the groundwater with the flood water? It doesn't work that way. There's a huge science around how your groundwater gets recharged, and it doesn't just happen instantly with some flooding. What needs to happen is, there needs to be certain groundwater recharge pumps, there needs to be certain drainage systems put in, and even the water that we use to recharge needs to be good water. It can't be hard water, because that will cause us health problems in the future. And you can see the trajectory. So this is the statistic from 2018 on the far right. This is where we were in 1972. From 1972 to 2018, you can see the blocks have gone into a red zone. I was doing a calculation. मैं देख रहा सीगा कि पंजाब दे किन्नियां ट्यूबवैल आया ते estimation के पंजाब दे विच 1.6 million ट्यूबवैल आया। जिहड़ी पंजाब दी काशतयोग भूगोलिक खेतर आ, the geographical area, ਉਹ हैगा around 40,200 square kilometers, ਜਿਹਦੇ ਵਿੱਚੋਂ ਉਹ ਫਸਲ ਬੀਜ ਰਿਹਾ 40,000 ਆ। So 40,000, 95% of the cultivatable area of Punjab is being cultivated on. So out of 40,000 square kilometers, there's 1.6 million tube wells. And my calculations showed me that in 1 square kilometer, there's 16 tube wells that are pumping up groundwater. Some of them on day and night to pump up that water. ਤੇ ਜਿਹੜੀ ਰਹੀ ਗੱਲ ਕਿ ਕੋਈ ਨਾ ਇਹ ਤਾਂ ਬਹੁਤ ਚਿਰ ਦੀਆਂ ਗੱਲਾਂ ਕਰ ਰਿਹਾ ਕਿ ਪਾਣੀ ਮੁੱਕ ਜਾਣਾ, ਸਾਧ ਸੰਗਤ ਜੀ ਆ ਪਿਛਲੇ 3 ਮਹੀਨਿਆਂ ਦੀ ਗੱਲ ਆ, ਹੀਰਪੁਰ ਪਿੰਡ ਰੋਪੜ ਦੇ ਵਿੱਚ ਸ਼ਾਇਦ ਤੁਹਾਨੂੰ ਪਤਾ ਹੋਊਗਾ ਰਾਤੋਂ ਰਾਤ 70 ਟਿਊਬਵੈਲਾਂ ਬੰਦ ਹੋ ਗਈਆਂ, ਨਲਕੇ ਬੰਦ ਹੋ ਗਏ. The first village of Punjab, the war, I call it the war on water, has begun. It's not, it's going to happen, it's a conspiracy theory, it's happening now. The first village in Punjab has completely run out of water. ਤੇ ਹੁਣ ਉਹ ਤਰਫਦੇ ਫਿਰਦੇ ਆ ਕਿ ਪਾਣੀ ਸਾਨੂੰ ਕਿੱਥੋਂ ਮਿਲੂ. ਸੋ ਐਂਡ ਦ ਸਟੈਟਿਸਟਿਕਸ ਸਾਡੀ ਪੇਜ ਦੇ ਉੱਤੇ, ਸੇਵਿੰਗ ਪੰਜਾਬ ਦੀ ਪੇਜ ਦੇ ਉੱਤੇ, ਵੈਬਸਾਈਟ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਤੁਸੀਂ ਸਾਰਾ ਕੁਝ ਪੜ੍ਹ ਸਕਦੇ ਆ ਇਨ ਡੀਟੇਲ ਕਿ ਕਿੱਦਾਂ ਗਰਾਊਂਡ ਵਾਟਰ ਰਿਐਲਿਟੀ ਥੱਲੇ ਹੋ ਰਹੀ ਆ, ਕਿੰਨਾ ਡੂੰਘਾ ਹੋ ਰਿਹਾ ਪੰਜਾਬ ਦਾ ਪਾਣੀ, ਤੇ ਡੂੰਘੇ ਹੋਣ ਕਰਕੇ ਹੋਰ ਬਿਮਾਰੀਆਂ ਵੀ ਲੱਗ ਰਹੀਆਂ.
ਇਹ ਜਿਹੜੀ ਫਾਈਂਡਿੰਗ ਆ ਜਿਹੜੀ ਆਪਣੇ ਰੇਚਲ ਕਾਇਓਟੀ ਫਰੋਮ ਆਕਸਫੋਰਡ ਯੂਨੀਵਰਸਿਟੀ ਦੀ ਆ, ਉਹ ਕਹਿੰਦਾ ਕਿ ਜਿਹੜੀ ਯੂਰੇਨੀਅਮ ਆ ਰਹੀ ਆ ਪੰਜਾਬ ਦੇ ਪਾਣੀ ਦੇ ਵਿੱਚੋਂ, ਉਹ ਡੀਪ ਵਾਟਰ ਜਿਹੜੇ ਆਪਣੇ ਓਵਰ ਪੰਪਿੰਗ ਅਤੇ ਜਿਹੜੀ ਆਕਸੀਡੇਸ਼ਨ ਆਫ ਸ਼ੈਲੋ ਗਰਾਊਂਡ ਵਾਟਰ ਕਰਕੇ ਹੋ ਰਹੀ ਆ। ਹੁਣ ਇਹਦੇ ਅੰਕੜਿਆਂ ਦੇ ਅਨੁਸਾਰ ਤੁਸੀਂ ਦੇਖ ਸਕਦੇ ਹੋ ਪੰਜਾਬ ਪਹਿਲੇ ਨੰਬਰ 'ਤੇ ਆ ਯੂਰੇਨੀਅਮ ਪੋਇਜ਼ਨਿੰਗ ਦੇ ਵਿੱਚ, ਪਹਿਲੇ ਨੰਬਰ 'ਤੇ। ਅਤੇ ਮੈਨੂੰ ਇੱਕ ਨੌਜਵਾਨ ਕੈਂਪ ਦੇ ਉੱਤੇ ਸੀਗੇ, ਕੈਂਪ ਦੇ ਉੱਤੇ ਆ ਕੇ ਕਹਿ ਰਿਹਾ, ਕਹਿੰਦਾ ਕਿ ਇਹ ਹੋ ਸਕਦਾ ਹੈ ਕਿ ਰਾਜਸਥਾਨ ਦੇ ਵਿੱਚ ਜਦੋਂ 1988 ਜਾਂ 89 ਦੇ ਵਿੱਚ ਉਹਨਾਂ ਨੇ ਨਿਊਕਲੀਅਰ ਟੈਸਟਿੰਗ ਕੀਤੀ ਸੀਗੀ, ਉਹਦੀ ਆਫਸਪਿਲ ਹੋ ਸਕਦੀ ਆ। ਕਈ ਕਹਿੰਦੇ ਆ ਕਿ ਬਠਿੰਡਾ ਦੇ ਵਿੱਚ ਇੱਕ ਨਿਊਕਲੀਅਰ ਅੰਡਰਗਰਾਊਂਡ ਬੇਸ ਆ, ਉਹਦੀ ਆਫਸਪਿਲ ਹੋ ਸਕਦੀ ਆ। ਹੋ ਸਕਦਾ, ਬਹੁਤ ਕੁਝ ਹੋ ਸਕਦਾ, ਪਰ ਸਾਨੂੰ ਇਹ ਪਤਾ ਹੈ ਕਿ ਯੂਰੇਨੀਅਮ ਸਾਡੇ ਲਈ, ਸਾਡੀ ਸਿਹਤ ਵਾਸਤੇ ਕਿੰਨਾ ਨੁਕਸਾਨ ਵੀ ਹੈ। ਅਤੇ ਪੰਜਾਬ ਪਹਿਲੇ ਨੰਬਰ 'ਤੇ ਹੈ ਯੂਰੇਨੀਅਮ ਰਿਪੋਰਟ ਦੇ ਵਿੱਚ। ਆ ਪਿੰਡ ਆ ਇੱਕ ਫਜ਼ਲ ਖਲਾ ਦੇ ਵਿੱਚ, ਤੁਸੀਂ ਪਾ ਕੇ ਦੇਖ ਲਿਓ। ਕਹਿੰਦੇ 10 ਸਾਲ ਦੀ ਉਮਰ ਤੱਕ ਜਦੋਂ ਬੱਚਾ ਉੱਥੇ ਜੰਮਦਾ ਅੰਨਾ ਹੋ ਜਾਂਦਾ, ਉਹ ਕਹਿੰਦੇ ਕਿ ਘਰ ਘਰ ਦੇ ਵਿੱਚ ਉਸ ਪਿੰਡਾਂ ਦੇ ਵਿੱਚ ਵੀਲ ਚੇਅਰ ਆ। ਦਿਸ ਵੀਲ ਚੇਅਰਸ ਇਨ ਐਵਰੀ ਸਿੰਗਲ ਹਾਊਸ ਹੋਲਡ ਬਿਕਾਜ਼ ਕਿਡਸ ਨਾਓ ਆਰ ਬੀਇੰਗ ਬੋਰਨ ਡਿਸੇਬਲਡ ਬਿਕਾਜ਼ ਆਫ ਦ ਕੰਟਾਮਿਨੇਟਡ ਵਾਟਰ। And that in itself needs more study. We need to understand exactly what it is in the water. Why is the water having loads of uranium? मैं थानू हुण दो statistics दिखाने हैं. I'm going to show you two statistics. On the right hand side is the India's census report on fertility. जिहड़ी अपने fertility rates दी statistics आंकड़े आ. ते left hand side ਦੇ ਉੱਤੇ ਹੋਊਗਾ ਇੱਕ ਨਕਸ਼ਾ ਜਿਹਦੇ ਕਰਕੇ ਪੰਜਾਬ ਦੀ ਮਾਂ ਬੋਲੀ, Punjab's, the whole of Bharat's maa boli, the actual languages around India. And I want you to make the decision if there's a correlation between the two sets of data. ਤੁਸੀਂ ਦੇਖਣਾ ਕਿ ਜਿਹੜੇ ਮੈਂ ਤੁਹਾਨੂੰ ਆਹ ਤੱਥ ਦਿਖਾਉਣ ਲੱਗਾ ਆ, ਇਹਦੇ ਵਿੱਚ ਕੋਈ correlation ਹੈ। ਇਹ ਜਿਹੜੇ ਦੋਨੋਂ ਹੀ ਤੱਥ ਆ, ਇਹ ਸਰਕਾਰ ਦੇ ਤੱਥ ਆ, ਮੇਰੇ ਆਪਣੇ ਬਣਾਏ ਹੋਏ ਤੱਥ ਨਹੀਂ ਹੈਗੇ। So, one map is showing the main language of a state, and the other is showing the fertility rates in India. And it's clear for me, and my observation, that there is correlation. I can't say correlation is causation. I can't say that there is a correlation between the two sets of data, but observing that there is some kind of statistical overlapping here. Now, if you want to kill a civilization, you take away its next generation, its fertility rates. Punjab's fertility rates is currently 1.3. That means average for 2 people, they have 1 kid. That's on average. And in one generation's time, that's a 50% decrease. Another generation's time is another 50% decrease. Now, in this, ਜਦੋਂ ਤੁਸੀਂ ਆਬਾਦੀ ਨੂੰ ਘਟਾ ਰਹੇ ਆ, ਇਹਦੇ ਵਿੱਚ ਕੁਝ ਕੁ ਗੱਲਾਂ ਉਹਨਾਂ ਨੇ ਜਿਹੜੀਆਂ ਕੀਤੀਆਂ ਪੰਜਾਬ ਦੇ ਨਾਲ, ਪੰਜਾਬ ਦੇ ਵਿੱਚ ਉਹਨਾਂ ਨੇ ਇੱਕ ਜਿਹੜੀ ਕੰਟਰਸੈਪਸ਼ਨ ਦੀ ਜਿਹੜੀ ਉੱਥੇ ਐਜੂਕੇਸ਼ਨ ਪ੍ਰਫੁੱਲਤ ਕੀਤੀ ਕਿ ਤੁਸੀਂ ਵਸੈਕਟਮੀ ਕਰੋ, get a vasectomy. Vasectomies were given free in the 1990s. ਕਿ get your vasectomy done, ਕੋਈ ਨਾ ਕੋਈ ਲੋੜ ਨਹੀਂ. Why? If they haven't got a population increase, how are they going to fight or challenge anything? So there's loads of things that were put in place. ਬਹੁਤ ਕੁਝ ਕੀਤਾ ਗਿਆ ਪੰਜਾਬ ਦੀ ਆਬਾਦੀ ਨੂੰ ਘਟਾਉਣ ਨੂੰ, ਤੇ ਜਿਹੜੇ ਰਹਿ ਵੀ ਗਏ ਉਹਨਾਂ ਨੂੰ ਬਾਹਰ ਭੇਜਤਾ। ਪੰਜਾਬ ਦੀ ਕਹਾਣੀ ਦੇ ਨਾਲ ਬਹੁਤ ਕੁਝ ਅੱਜ ਵੀ ਹੋ ਰਿਹਾ, ਪਿਛਲੇ ਸਾਲਾਂ ਦੀਆਂ ਰਿਪੋਰਟਾਂ ਆ, ਪਰ ਇਹਨਾਂ ਦੇ ਵਿੱਚ ਪੰਜਾਬ ਪਹਿਲੇ ਨੰਬਰ 'ਤੇ ਆਰਸਨਿਕ ਦੇ ਵਿੱਚ। ਸੋ ਆਰਸਨਿਕ levels highest in Punjab, and anyone that knows what arsenic is a chemical that's used in chemical warfare. ਪੰਜਾਬ ਦਾ ਜਿਹੜਾ ਪਾਣੀ ਰਾਜਸਥਾਨ ਨੂੰ ਜਾਂਦਾ ਆ, ਪੰਜਾਬ gives its water to Rajasthan for free, and from Punjab's budget we pay 780,000 crore, 780 crore to reline the canal so that the water that is going from us is going more efficiently. How does that make any sense? How does that make sense that we give the water for free, but we also reline the canal so the water is going more efficiently? ਤੇ ਆਹ ਜਿਹੜੀ ਵੀਡੀਓ ਆ, ਜੇ ਕੋਈ ਸਾਡੇ ਸੋਸ਼ਲ ਮੀਡੀਆ ਦੇ ਉੱਤੇ ਹੈ, ਤੁਸੀਂ ਥੱਲੇ ਜਾ ਕੇ ਇਹ ਵੀਡੀਓ ਨੂੰ ਜ਼ਰੂਰ ਦੇਖਿਓ। ਇਹ ਜਿਹੜੀ ਵੀਡੀਓ ਆ ਸਾਧ ਸੰਗਤ ਜੀ, ਇੱਕ ਨੌਜਵਾਨ ਆ, ਮੈਨੂੰ ਲੱਗਦਾ ਸੰਗਰੂਰ ਦੇ ਇਲਾਕੇ ਤੋਂ ਆ, ਤੇ ਜਿਹੜਾ ਨੌਜਵਾਨ ਆ ਇਹਨੂੰ ਕਹਿ ਰਿਹਾ ਕਿ ਤੂੰ ਨਸ਼ਾ ਕਰ ਰਿਹਾ, ਤੇਰਾ ਸਰੀਰ ਸੁੱਕ ਗਿਆ ਆ, ਤੇ ਇਹ ਨੌਜਵਾਨ ਕੁਰਲਾ ਰਿਹਾ ਹੈ ਤੇ ਰੋ ਰਿਹਾ ਹੈ, ਕਹਿੰਦਾ ਮੈਂ ਕੋਈ ਨਸ਼ਾ ਨਹੀਂ ਕਰ ਰਿਹਾ, ਮੈਂ ਇੱਥੇ ਦਾ ਪਾਣੀ ਪੀ ਲਿਆ।
He said he was told that he's gone really skinny, he looks ill, and he's talking in the camera and he's talking, I don't take any drugs. I just drank the water from this area in Sangrur and I feel ill. And ਬਾਅਦ ਵਿੱਚ ਪਤਾ ਲੱਗਾ ਕਿ ਇਹਨੂੰ ਹੈਪੇਟਾਈਟਿਸ ਸੀ ਦੀ ਬਿਮਾਰੀ ਸੀਗੀ, ਪੀਲੀਆ ਦੀ ਬਿਮਾਰੀ ਜਿਹਨੂੰ ਕਹਿੰਦੇ ਆ. He died 1 week after giving that interview. And the video is really worth watching because he's crying out in that video. It's on our page on Saving Punjab. Please have a watch it. It's only 4 minutes long. And it gives you a real understanding of how the water in Punjab is killing millions. ਤੇ ਸਭ ਤੋਂ ਜਿਹੜੀ ਵੱਡੀ ਗੱਲ ਹੈ ਅਸੀਂ ਦੇਖ ਸਕਦੇ ਹਾਂ ਕਿ ਜੋ ਸਾਡੇ ਨਾਲ ਅੱਜ ਨੁਕਸਾਨ ਹੋ ਰਿਹਾ ਹੈ ਹੜ੍ਹਾਂ ਦੇ ਨਾਲ, I call them dumb weapons, because ਉਹ ਇੱਕ ਪੰਜਾਬ ਦੇ ਸਿਰ ਦੇ ਉੱਤੇ ਇੱਕ ਤੁਸੀਂ ਕਹਿ ਸਕਦੇ ਕਿ ਉਹਨਾਂ ਨੇ ਇੱਕ ਕਲੰਕ ਜਿਹਾ ਹੀ ਲਾਇਆ ਆ ਕਿ ਇੱਕ ਮੌਤ ਹੈ ਤੁਹਾਡੇ ਸਿਰ ਦੇ ਉੱਤੇ ਬੈਠੀ. ਭਾਖੜੇ ਦੇ ਵਿੱਚ ਇੰਨਾ ਪਾਣੀ ਆ ਕਿ ਪੂਰੇ ਪੰਜਾਬ ਨੂੰ ਡੋਬ ਸਕਦਾ ਆ, ਇੰਨਾ ਪਾਣੀ ਆ ਪੰਜਾਬ ਭਾਖੜੇ ਦੇ ਵਿੱਚ. It's got so much water in Bhakhra that they could break that dam and flood the entire Punjab if they wanted to. And it's like I'd say it's like a Norman over our head, that we live in fear that if we were to ever fight against India, they could just break the dams and flood us and we wouldn't have anything to fight for. Next issue, I'm going to talk about the social issues. So on the right-hand side is a CIA document. It was published in a CIA report, and it's about the international drug trafficking in the entire world. ਇੱਕ ਜਿਹੜੀ ਰਿਪੋਰਟ ਆ ਇਹ CIA ਨੇ ਤਿਆਰ ਕੀਤੀ ਹੋਈ ਆ ਤੇ ਪੂਰੀ ਦੁਨੀਆ ਦੇ ਵਿੱਚ ਜਿੱਥੋਂ ਨਸ਼ਾ ਚੱਲ ਰਿਹਾ ਆ ਤੇ ਜਾ ਰਿਹਾ ਉਹਨਾਂ ਦੀ ਰਿਪੋਰਟ ਦੱਸੀ ਹੋਈ ਆ. ਇਹ ਹੈਗੀ ਯੂਨਾਈਟਿਡ ਨੇਸ਼ਨਸ ਦੀ ਇੱਕ ਰਿਪੋਰਟ, The War on Drugs Challenge, and it's got special mentions of Punjab and something called the Golden Crescent. ਜੇ ਕਿਸੇ ਨੇ ਇਹਦੇ ਉੱਤੇ ਹੋਰ ਰਿਸਰਚ ਕਰਨਾ ਚਾਹੋਗੇ, type in the Golden Crescent and find out what the Golden Crescent is. And it talks about Punjab being the major corridor of where drugs move, major corridor. And it even talks about how Punjab is the major corridor for the whole of Asia's drugs. This tiny little state, 1.53 geographical area, 50,362 square kilometers, tiny. 1.9% population of India, but it's the corridor of Punjab's major drugs. Now I've got a question here. Is there more military in Gujarat, which is a bordering state, in Rajasthan or in Punjab? I think we'll all agree, even Clinton says that Punjab's border is the most volatile place on this earth. Punjab da border ਜਿਹੜਾ ਪਾਕਿਸਤਾਨ ਨੇ ਲੱਗ ਰਿਹਾ ਆ ਉਹਦੇ ਵਿੱਚ ਰਾਜਸਥਾਨ ਨਾਲੋਂ ਘੱਟ BSF CRP ਲੱਗੀ ਹੋਗੀ. ਉਹ ਤਾਂ ਕਹਿੰਦੇ ਕਿ ਹਿਰਨ ਨਹੀਂ ਰਾਤ ਨੂੰ ਲੰਘ ਸਕਦਾ, ਉਹਨੂੰ ਨਾਲ ਪਤਾ ਲੱਗ ਜਾਂਦਾ. ਤੇ ਫਿਰ ਗੁਜਰਾਤ ਦੇ ਵਿੱਚ ਇੰਨਾ border, I think the size of Gujarat's border is 7 times more than Punjab. The border of Rajasthan, it's got so much just open land, like it's just desert. But why is there no drugs in the state of Rajasthan? Why are the drugs not coming in from Rajasthan? Why is there no drugs in Gujarat? Why is the corridor of drugs coming into Punjab? And I think the answer to this is my observation. It's something what Nixon talked about. He talked about those states, the black states in America, we flooded them. Well, he didn't say it directly, but he said we used drugs as an operation tool to keep them oppressed and keep them distracted. And it's the same that's happening in Punjab. Because those people that went through the trauma of the 80s and the 90s, if they now began to ask for justice, just like the Jews did of what happened in the Holocaust, they began to ask for their justice, then there would be a huge problem. But most of the Najwan in Punjab are addicted to drugs. What justice are they going to get? They're thinking about the next fix. ਕਿ ਜੇ ਤੁਸੀਂ ਕਿਸੇ ਦੀ ਸੋਚ ਨੂੰ ਮਾਰਨਾ ਹੈ ਉੱਥੇ ਨਸ਼ੇ ਫੈਲਾਓ, ਉਹਨਾਂ ਦੀ ਸੋਚ ਵਿੱਚ ਗੁਲਾਮੀ ਪਾਓ. ਤੇ ਉਹ ਇਨਸਾਨ ਕੀ ਸੋਚੂਗਾ ਕਿ ਮੈਂ ਤਾਂ ਹੁਣ ਆਪਣਾ ਅਗਲਾ ਨਸ਼ਾ ਕਦੋਂ ਕਰੂੰਗਾ. ਉਹਨੇ ਤਾਂ ਨਹੀਂ ਸੋਚਣਾ ਕਿ ਮੈਂ ਹੁਣ ਆਜ਼ਾਦੀ ਕਿੱਦਾਂ ਲਊਂਗਾ, ਜੇ ਆਪਣੇ ਹੱਕਾਂ ਬਾਰੇ ਕਿੱਦਾਂ ਗੱਲ ਕਰੂੰਗਾ, ਜੇ ਆਪਣੇ ਜੋ ਸਾਡੇ ਨਾਲ ਤੁਸੀਂ ਕਹਿ ਸਕਦੇ ਆ ਹੋਏ ਆ ਸਾਡੇ ਜਿਹੜੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਈ ਆ ਉਹਦੇ ਉੱਤੇ ਕੁਝ ਗੱਲ ਕਰੂਗਾ ਜੇ ਨਸ਼ਿਆਂ ਤੇ ਲੱਗਾ ਆ. So statistics show that 76% of Punjab's rural youth is addicted to drugs. This is a report by
It's a statistic which is the National Family Health Survey of India. And they went village to village in Punjab. And Punjab, it said that 76% of rural youth in Punjab are addicted to drugs. That statistic is worrying. ਕਿ 75% ਲਗਭਗ ਪੰਜਾਬ ਦਾ ਨੌਜਵਾਨ 18 ਸਾਲ ਦੀ ਉਮਰ ਤੋਂ ਲੈ ਕੇ 35 ਸਾਲ ਦੀ ਉਮਰ ਤੱਕ ਕੋਈ ਨਸ਼ੇ ਦੇ ਉੱਤੇ ਲੱਗਾ ਹੈ. And that's not even including the fact that they don't even recognize opioids as really drugs, as recreational. They don't actually understand alcohol as being as some kind of drug either. So ਪੰਜਾਬ ਦਾ ਹੈਲਥ ਮਿਨਿਸਟਰ 2 ਸਾਲ ਦੀ ਗੱਲ ਹੈ, ਉਹਨੇ ਟੈਲੀ ਉੱਤੇ ਖੜ ਕੇ ਗਿਆ ਕਿ ਮੈਂ ਸ਼ਰਾਬ ਨੂੰ ਨਸ਼ਾ ਨਹੀਂ ਮੰਨਦਾ. ਕਹਿੰਦਾ ਸ਼ਰਾਬ ਤਾਂ ਨਸ਼ਾ ਹੀ ਨਹੀਂ ਹੈਗਾ. ਤੇ ਇੱਥੇ ਦੀਆਂ ਸਰਕਾਰਾਂ ਨੇ, ਇਸ ਬਾਹਰਲੇ ਮੁਲਕਾਂ ਨੇ ਕਿਹਾ ਸ਼ਰਾਬ ਤਾਂ ਸਭ ਤੋਂ ਭੈੜਾ ਨਸ਼ਾ ਆ. ਸ਼ਰਾਬ ਲੱਗ ਜਾਵੇ ਕਿਸੇ ਨੂੰ ਤੇ ਕੀ ਨਹੀਂ ਹੋ ਸਕਦਾ. ਸਾਧ ਸੰਗਤ ਜੀ, ਆਹ ਸਟੈਟਿਸਟਿਕ ਤੁਸੀਂ ਆਪ ਹੀ ਪੜ੍ਹ ਲਿਓ ਬੱਚਿਆਂ ਬਾਰੇ, ਪੰਜਾਬ ਦੇ ਵਿੱਚ ਬੱਚਿਆਂ ਬਾਰੇ. ਸ਼ਰਾਬ ਦੀ ਗੱਲ ਹੋ ਰਹੀ ਆ. we're the highest in alcohol consumption amongst children. Let that sink in, amongst children. But going back, the statistics show, in terms of the drugs, out of that tiny, tiny state from 2011 to 2014, and this is an old statistic, but the statistics are much higher now, 50% of all drugs found or confiscated in India were from that tiny geographical area. From a 1.53 geographical area, 50% of the drugs being found. 50% ਜਿਹੜਾ ਨਸ਼ਾ ਫੜਿਆ ਗਿਆ ਪੂਰੇ ਭਾਰਤ ਵਿੱਚੋਂ ਪੰਜਾਬ 'ਚੋਂ ਫੜਿਆ ਗਿਆ. ਜਿਹੜੇ ਲੋਕ ਜੇਲ੍ਹਾਂ 'ਚ ਆ, this is a scary statistic. Imagine how many people are in jail, and the percentage of people in jail for drugs, 44% are from Punjab. 44% of those people in jail at the moment are for drugs are from Punjab. That is absolutely shocking for me. I couldn't get my head around it when I was reading that statistic. I had to research and look again. But yeah, how many are convicted and how many are from Punjab? Saad Sangat ji, Uttar Pradesh, does anyone know the population of Uttar Pradesh? 200 million, 220 million. What's the population of Punjab? 28 million. They've got 10 times more population in this state here, in Uttar Pradesh, than we have in Punjab, 10 times more. And we've got how much more people in jail because of drugs than the entire state itself. Punjab, again, the statistics, you can show, I don't know why that's come up like that, it was supposed to be highlighted. But where, in terms of our population size, we're around 27, 28 million compared to all them states above us. But in terms of the arrests and cases, we're the highest. That figure there should be, arrests is 9,500 behind the yellow. 9,500. Compare that to the other statistics of other states. Again, behind bars under the NDPS Act, in all of India, it's 8,923 out of them. From Punjab, 3,000, nearly 4,000. And those people that can't afford drugs, if you go to Punjab, it's everywhere. Any corner you turn, you'll see panga growing. Yeah? And why is panga a problem? People might say it's not a problem. But if you look statistically, those people that were addicted to opioids in 2000, 90% of them went on to taking heroin in 2015. Your body becomes resistant. Your body becomes, it becomes used to the drug. So what do you have to do? You have to up your dose. You have to change the drug. It's simple about how addiction works. So why is cannabis, Punjab's third highest in cannabis consumption in the whole of India? Huge problem again. Linked to many mental health issues, schizophrenia, other things around, paranoia, which are directly linked to cannabis. So the reports from last year can go be read on our website again. Punjab became the highest, it topped the list in the NRCB, so the National Crime Record Bureau report for Punjab, the highest in drugs in the entire country. Third highest in overdose.
linked to this report, which is not on this presentation, we're the highest in AIDS and HIV because of needle sharing. We're also the hepatitis C capital. ਅਸੀਂ ਪੀਲੀਏ ਦੀ ਬਿਮਾਰੀ ਦੇ ਵਿੱਚ ਪਹਿਲਾਂ ਆ, ਏਡਸ ਦੀ ਬਿਮਾਰੀ ਵਿੱਚ ਪਹਿਲਾਂ ਆ, ਨਸ਼ਿਆਂ ਦੀ ਰਿਪੋਰਟ ਦੇ ਵਿੱਚ ਪਹਿਲੇ ਨੰਬਰ ਤੇ ਆਏ ਆ, ਜਿਹੜੀ ਓਵਰਡੋਸ ਟੀਕੇ ਲਾ ਲਾ ਕੇ ਲੋਕ ਮਰਦੇ ਆ ਪੰਜਾਬ ਤੀਜੇ ਨੰਬਰ ਤੇ ਆਏ ਆ, 40% ਪੰਜਾਬ ਦੇ ਜਿਹੜੇ ਅੱਜ ਜੇਲ੍ਹਾਂ 'ਚ ਬੈਠੇ ਆ ਉਹਨਾਂ ਨੂੰ ਨਸ਼ਾ ਲੱਗਾ ਹੋਇਆ ਹੈ. 40% of inmates are addicted to drugs. Not on this presentation also, Punjab became the second highest in illicit alcohol poisoning deaths. ਜਿਹੜੀ ਸ਼ਰਾਬ ਪੀ ਕੇ ਲੋਕ ਮਰ ਰਹੇ ਆ ਪੂਰੇ ਭਾਰਤ ਵਿੱਚੋਂ ਪੰਜਾਬ second place in the entire country, a 1.9% population, a 1.53 geographical area. Migration. So I've got 2 more topics to go. I've got like 15 more minutes and then we're going to open up for questions. Migration. ਪੰਜਾਬ ਦੇ ਵਿੱਚ ਜੋ ਅੱਜ ਬਾਹਰ ਆਏ ਆ ਲੋਕ ਕਿਉਂ ਆਏ ਆ? ਕਿਉਂਕਿ ਉਹਨਾਂ ਦੇ ਨਾਲ ਇਹ ਇੰਨਾ ਕੁਛ ਹੋਣ ਦੇ ਬਾਵਜੂਦ ਉਹ ਸੋਚ ਰਹੇ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜੀਏ, ਉਹ ਇੱਥੇ ਇਹਨੇ ਤਾਂ ਨਸ਼ੇ ਨਾਲ ਲੱਗ ਜਾਣਾ, ਇੱਥੇ ਇੱਕ ਜੋਬਾਂ ਤਾਂ ਹੈ ਨਹੀਂ, ਇਹਨਾਂ ਨੂੰ ਬਾਹਰ ਭੇਜੀਏ. ਅਤੇ ਉਹਨਾਂ ਦੀ ਗਲਤੀ ਵੀ ਨਹੀਂ ਹੈਗੀ ਜਿਹੜੇ ਆਏ ਆ ਬਾਹਰ, ਉਹ ਆਪਣੇ ਸਰਵਾਈਵਲ ਵਾਸਤੇ ਆਏ ਸੀ. ਮੈਂ ਵੀ ਤਾਂ ਹੁਣ ਇੱਥੇ ਖੜਾ ਹਾਂ ਕਿਉਂਕਿ ਸਾਡੇ ਮਾਂ ਪਿਓ ਵੀ ਬਾਹਰ ਆਏ ਆ. Migration happened. It happened. It's something we're going to have to accept. There's positives of the migration. ਅੱਜ ਜਿਹੜੇ ਗੁਰਦੁਆਰੇ ਖਾਲੀ ਬੈਠੇ ਸੀਗੇ ਉਹ ਪੰਜਾਬੀਆਂ ਨੇ ਆ ਕੇ ਸੰਭਾਲੇ ਹੋਏ ਆ, ਉਹ ਸੰਗਤ ਉਹੀ ਜਾ ਰਹੇ ਆ ਗੁਰਦੁਆਰੇ. ਅਸੀਂ ਸਾਡੇ ਤੇ ਪੀੜ੍ਹੀ ਜਿਹੜੀ ਸਾਡੀ ਨੌਜਵਾਨਾਂ ਦੀ ਪੀੜ੍ਹੀ ਉਹ ਤਾਂ ਜਾਂਦੀ ਹੀ ਨਹੀਂ ਗੁਰਦੁਆਰੇ. But it's understanding of what the muscle drain and the brain drain is doing to Punjab. When someone leaves a place, there's a void, and that void is being filled, and it's being filled by people from Bihar or Uttar Pradesh. Is basically Baiye. The people that used to mainly buy your fasal or were your workers, they are now buying your properties. Christian missionaries have come in and exploited the fact that there's poverty, that there's issues, and they are now have the best schools. If you look at statistically, they're the most successful schools in Punjab at the moment. And the recent census report is not out yet, but when it does, it's going to be shocking. It was supposed to be out last year. They extended it to this year, but now they're saying by 2024 they will release the census report. And the statistics will shock us of how many people in Punjab are speaking Punjabi. It's gone down. How many people in Punjab are sick? It's decreased massively. And that in itself will be shocking for us to understand, as if the demographics change, ਜੇ ਪੰਜਾਬ ਦੇ ਵਿੱਚ ਬਦਲਿਆ ਇੰਨਾ ਆ ਚੁੱਕਾ ਆ ਕਿ ਉਹਦਾ ਭਵਿੱਖ ਕੀ ਹੋਊਗਾ. ਪੰਜਾਬ ਦੇ ਵਿੱਚ ਇਹ ਚੇਨ ਸਨੈਚਿੰਗ ਦੀ ਜਿਹੜੀ ਕ੍ਰਾਈਮ ਹੁੰਦੀ ਸੀ, ਇਹ ਚੈਨੀ ਫੰਡ ਦੀ, ਉਹ ਕਦੀ ਨਹੀਂ ਹੁੰਦੀ ਸੀਗੀ ਪੰਜਾਬ 'ਚ, ਪਰ ਅੱਜ ਉਹਦੀ ਸਟੈਟਿਸਟਿਕ ਬਹੁਤ ਅੱਗੇ ਗਈ ਹੋਈ ਆ. ਚੇਨ ਸਨੈਚਿੰਗ ਵਾਈ? ਬਿਕਾਜ਼ ਦ ਡੈਮੋਗ੍ਰਾਫਿਕਸ ਚੇਂਜ. ਦੂਜੀ ਗੱਲ, ਪੰਜਾਬ ਦੇ ਵਿੱਚ ਕਦੀ ਸੁਣਿਆ ਸੀਗਾ ਜਿਹੜੇ ਆਪਣੇ ਬਜ਼ੁਰਗ ਇੱਥੇ ਬੈਠੇ ਆ ਪੰਜਾਬ ਤੋਂ ਕਿ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਬਲਾਤਕਾਰ ਹੁੰਦੇ ਸੀਗੇ? ਕਦੀ ਨਹੀਂ ਹੁੰਦਾ ਸੀਗਾ ਪੰਜਾਬ ਦੇ ਵਿੱਚ. ਸਾਧ ਸੰਗਤ ਜੀ, ਪਿਛਲੇ 6 ਮਹੀਨਿਆਂ ਦੀ ਖਬਰ ਆ, 8 ਮਹੀਨੇ ਦੇ ਬੱਚੀ ਦੇ ਨਾਲ ਰੇਪ ਹੋਇਆ ਪੰਜਾਬ 'ਚ. The statistics of rape is changing drastically in Punjab because the demographics are changing, the people are changing, and it's also a way of them changing how they fight. Israel ਕਿੱਦਾਂ ਬਣਿਆ ਸਾਧ ਸੰਗਤ ਜੀ? ਉਹਨਾਂ ਨੇ ਜਾ ਕੇ ਪ੍ਰੋਪਰਟੀਆਂ ਖਰੀਦੀਆਂ ਤੇ ਉਹਨਾਂ ਨੇ ਡੈਮੋਗ੍ਰਾਫਿਕਸ ਚੇਂਜ ਕਰਤੀ. That's exactly what they did. If a property was worth 200,000, they paid 2 million for it. They bought it, they changed the land, they made it their own. Kashmir ਦੇ ਵਿੱਚ Article 370 ਉਹਨਾਂ ਨੇ 370 ਰੱਦ ਕੀਤੀ. ਕਿਉਂ? Because Article 370 said that only a Kashmiri with a Kashmiri origin, Kashmiri passport can buy land in Kashmir. And who's moving to Kashmir now? Kashmiris are moving out, they're selling their land, and people are coming in and they're changing the demographics. Punjab, there's corporations that are willing to exploit. There's the properties and the actual your land is being bought by non-Punjabis at the moment. Okay. Again, special economic zones were created throughout India, and these were used to drive out industry. So industry was driven out of Punjab because they were given subsidies such as free tax. They were given subsidies such as free electricity. So these, if I'm standing in Anandpur Sahib right now and I want to start a factory, it's more beneficial for me to go 10 kilometers into Himachal because they've got free electricity. They've got free subsidies to do their business. So industry left Punjab. And Punjab was number 1 or 2 in its GDP, and today it's number 17th, 16th.
So you can see the huge default in the economicide of Punjab, the economy being killed. Again, the migration statistics speak for themselves. Punjab, the highest in out migration. Per statistics, it's huge, absolutely huge. We top the list, but it's even worse than that. This is what is on record, people leaving. How many people are just getting their rucksacks and walking across borders and trying to get out illegally? It's even worse. ਪੰਜਾਬ ਦੀ ਜਿਹੜਾ ਪ੍ਰਵਾਸ ਹੋਇਆ ਬਾਹਰ ਜਾਣ ਦਾ ਕਿਉਂ ਹੋਇਆ? ਕਿਉਂਕਿ ਪੰਜਾਬ ਦੇ ਵਿੱਚ ਇਹ ਮਾਹੌਲ ਬਣਾਏ ਗਏ ਤੇ ਉਹ ਮਾਹੌਲ ਦੇ ਵਿੱਚੋਂ ਲੋਕਾਂ ਨੂੰ ਇੱਕੋ ਹੀ ਉਹਦੇ ਵਿੱਚੋਂ ਇਹ ਲੱਭਿਆ ਇੱਕ ਸੋਲੂਸ਼ਨ ਕਿ ਇਹਦੇ ਵਿੱਚ ਸਾਨੂੰ ਇੱਕੋ ਇਹਦੇ ਵਿੱਚ ਨਤੀਜਾ ਆਇਆ ਕਿ ਅਸੀਂ ਨਿਕਲੀਏ ਇੱਥੋਂ ਵੀ। ਤੇ ਸਾਡੇ ਨਾਲ ਕੀ ਹੋ ਰਿਹਾ ਆ, ਸਾਡੀਆਂ ਭੈਣਾਂ ਦੇ ਨਾਲ, ਸਾਡੇ ਭਰਾਵਾਂ ਦੇ ਨਾਲ ਕੀ ਹੋ ਰਿਹਾ ਹੈ? Just read some of the headlines. These are from the last, I'd say, 4 weeks, 8 weeks. Type in Oman, Punjabi girls. Around 25 girls were sexually exploited in Oman. 70 girls in UAE, Punjabi kudiyan, that were exploited. This girl from Smethwick in Birmingham, UK, committed suicide from a bridge because of exploitation. Punjabi women trafficked in Europe. Why is it happening? ਸਾਡੇ ਮਾਪਿਆਂ ਨੇ ਜ਼ਮੀਨਾਂ ਵੇਚ ਕੇ, ਗਹਿਣੇ ਵੇਚ ਕੇ ਕੁੜੀਆਂ ਬਾਹਰ ਭੇਜੀਆਂ ਕਿ ਪੜ੍ਹ ਲਿਖ ਜਾਣਗੀਆਂ ਵਿਚਾਰੀਆਂ, ਤੇ ਉਹਨਾਂ ਦੇ ਨਾਲ ਜਦੋਂ ਬਾਹਰ ਗਏ ਧੰਦਾ ਸਰੀਰ ਵੇਚਣੇ ਪਏ। ਕਿਉਂ? ਮਾਪਿਆਂ ਨੂੰ ਕੀ ਮੂੰਹ ਦਿਖਾ ਲਾਂਗੇ ਅਸੀਂ? ਸਾਨੂੰ ਮੁੜ ਕੇ ਜਾਣਾ ਪਵੇ, ਅਸੀਂ ਕੀ ਮੂੰਹ ਦਿਖਾ ਲਾਂਗੇ? ਇਹਦੇ ਨਾਲੋਂ ਅਸੀਂ ਪੈਸੇ ਦੁੱਖ ਕਮਾ ਕੇ ਚੁੱਪ ਕਰਕੇ ਮੁੜ ਕੇ ਜਾਈਏ। ਸਾਡੀਆਂ ਭੈਣਾਂ ਨਾਲ ਇਹ ਕੁਝ ਹੋ ਰਿਹਾ ਹੈ। ਤੇ ਜੇ ਅਸੀਂ ਨਹੀਂ ਇਕਜੁੱਟ ਹੋ ਸਕਦੇ, ਅਸੀਂ ਨਹੀਂ ਇਕੱਠੇ ਹੋ ਸਕਦੇ, ਫਿਰ ਕਿਹਨੇ ਸੰਭਾਲਣਾ? ਸਾਡੀ ਅਗਲੀ ਪੀੜ੍ਹੀ ਕਿਹਨੇ ਸੰਭਾਲਣੀ ਆ? We have to take action on this now. We have to mobilize on this now. Again, this is a report which is on the Vice. Just type in Punjabi girls trafficked in Cyprus. Read that report of her personal account of what happened to that girl. 14% of all NRI grievances are from Punjab. 14% of all India's grievances. 14% from a 1.9 population. Statistics, again, scary. And the statistics, there's loads. Please read through the posts. Understand what's going on. Debt, migration, drugs. Out of 30 of the major drugs cities where drugs is the highest, Vijay Sampala said 18 of the 30 worst ones are from Punjab alone. Unemployment in Punjab, this is why people need to leave. That also contributes to the drug issue, also contributes to many other things. Agriculture is a gamble. Why? When a farmer buys his seeds, he buys his diesel, he buys, takes out money to pay his workers, he buys it all on debt, like remortgaging your house. Karja leke ਉਹਨਾਂ ਨੇ ਸਾਰਾ ਕੁਝ ਖਰੀਦਦੇ ਆ, ਬੀ ਲੈਂਦੇ ਆ, ਡੀਜ਼ਲ ਲੈਂਦੇ ਆ, ਤੇ ਉਸ ਤੋਂ ਬਾਅਦ ਜੇ ਫਸਲ ਦੇ ਵਿੱਚ ਜ਼ਿਆਦਾ ਪਾਣੀ ਪੈ ਜਾਵੇ, ਜ਼ਿਆਦਾ ਮੀਂਹ ਆ ਜਾਵੇ, ਫਸਲ ਖਰਾਬ। ਜੇ ਮੀਂਹ ਨਾ ਪਵੇ ਤਾਂ ਫਸਲ ਖਰਾਬ। ਤੇ ਇੱਕ ਜੂਆ ਆ, ਇਟਸ ਅ ਗੈਂਬਲ। ਤੇ ਉਹਦੇ ਕਰਕੇ what's that doing? Punjab is one of the highest in farmer suicides. In the Kisan Morcha alone, Sad Sangat ji, there was around 70 buzurg that hung themselves. People would walk out their tents and just see, babbe ne tangta apne aap nu off a bridge or off a. And that's how shocking it was, because for them it's just normal. Jata shaal maar do, harike jaake shaal. There was actually a study. It's done by a Punjab. I was reading a book by Punjab. It's actually forwarded KPS Gill, and in that book he writes that harike, they are collecting around 8 to 10 bodies a week of farmers that have jumped in suicides. Because they collect at harike and they have them out, laid out, and they phone people and saying, come identify if your missing person has been found in harike. And that's how shocking it is. But Punjab was used as an experimental state. So like when a drug dealer comes to you and says, hey, try this. ਜਦੋਂ ਨਸ਼ਾ ਲਾਣਾ ਹੋਵੇ ਕਿਸੇ ਨੂੰ ਪਹਿਲਾਂ ਕਹਿੰਦੇ ਕਿ ਮੁਫਤ ਵਿੱਚ ਲਾ ਕੇ ਦੇਖ ਮਾੜਾ ਜਿਹਾ ਵਧੀਆ ਲੱਗਦਾ। ਪੰਜਾਬ ਦੇ ਜ਼ਮੀਨ ਨਾਲ ਵੀ ਇਹ ਨਸ਼ਾ ਲਾਇਆ ਗਿਆ। So these companies came in, and Punjab was used as an experimental state to say, look, try this fertilizer, see what it does to your crop. Try this pesticide, see what it does to your crop. And what did that do? Punjab became addicted to that. What did that do to Punjab? It's killed Punjab's soil fertility, and it's probably the biggest contributor to the debt.
because most of the expenses comes from fertilizers and pesticides. Again, Satsangaji, in this topic alone, so many issues around the stubble burning, about how the issues of agriculture is just not sustainable for the future. Health. NBC reports that Punjab is one of the highest in cancer. It's actually said Punjab the cancer capital. Why? Satsangaji, when you don't have a new influx of water, when the water that you're using is actually water that you're recycling from the ground, ਜਦੋਂ ਤੁਹਾਡਾ ਪਾਣੀ ਦਰਿਆਵੀ ਪਾਣੀ ਨਹੀਂ ਰਿਹਾ ਤੇ ਜਿਹੜਾ ਤੁਸੀਂ ਪਾਣੀ ਪੀ ਰਹੇ ਆ ਉਹ ਜ਼ਮੀਨੋਂ ਕੱਢ ਕੇ ਪਾਣੀ ਪੀ ਰਹੇ ਆ, ਜਿਹੜੀਆਂ ਤੁਸੀਂ ਸਪਰੇਆਂ ਫਸਲਾਂ ਤੇ ਮਾਰਨੀਆਂ ਉਹ ਕਿੱਥੇ ਜਾਣੀਆਂ? ਉਹ ਵੀ ਥੱਲੇ ਜਾਣੀਆਂ. If you're spraying fertilizer chemicals, remember pesticides are there to kill insects, so they're going to kill our insides. They leach down into the groundwater and people drink that water when they're pumping it up. And that's what's causing the major issues in Punjab in terms of cancer. And it's not just that. If you don't believe me, Punjab's got a cancer issue. Just open up Google and type in the words cancer train. Don't write Punjab, don't write India, don't write Sikh. Just write the words cancer train. And these statistics will come up. There's a train that leaves Punjab every single night from Batinda, goes to Bikaner, where there's a cancer specialist hospital, and it's called the cancer train because the people sitting on that train are all cancer patients. So the problem itself is huge. And how does the government deal with it? Or, it's the pesticides that are causing cancer. Pesticide Action Network has said this. World Health Organization has banned so many pesticides like glyphosate and all these other pesticides that were banned in America. Some of them were banned in America in 1988. Some of them were banned in Europe in 2001. And Punjab still uses them. Still uses them chemical pesticides. And just read what's written in the highlight there. What they did was they banned the pesticides and said ban them for those people, for the rice or the basmati that's being exported. What does that mean? ਕਹਿ ਰਹੇ ਕਿ ਜਿਹੜੀ ਤੁਹਾਡੀ ਫਸਲ ਬਾਹਰ ਜਾ ਰਹੀ ਹੈ ਉਹਦੇ ਉੱਤੇ ਘੱਟ ਦਵਾਈ ਲਾਓ ਜਿੰਨੀ ਮਰਜ਼ੀ ਉਹਦਾ ਲਾਓ. So you're basically saying kill yourselves, but if it's being exported, it's okay, they need to be eaten safely. Huge issues again. Statistically, I'm not going to go through this, but the corporations and how Punjab is being privatized. So our hospitals are 70% private, our schools are 70% private, and the Kisan Morcha was such a big thing because they were going to make the mandiyan private. And we've already learned we're the most expensive place to spend a night in hospital in the entire country, and to send our children to school. Again, read the statistics. We're the highest in heart disease, we're the highest in blood pressure, we're the highest in, second highest in diabetes, we've got the biggest increase in hepatitis C, it's called the hepatitis capital, hypertension, age 60 over that are going blind are the highest in Punjab. The statistics are just so much that this talk in itself needs to be a couple of hours just to understand it. And it's frustrating for me sometimes because I stand here and I try to tell you so much, but there's so much I'm leaving behind. I'm trying to prioritize what to tell you and what not to tell you. But to understand the whole picture of it, it's a really bad situation at the moment. Mental illnesses, Punjab, how we're suffering, again, just read the statistics. Rise in mental illnesses, convicts in jail, 7 Muktasar schools, 7 of them had water contamination that wasn't fit for animals to drink. Forget human beings. The school's water. This is our future generation. Education. G.W. Letner talks about how Punjab was one of the most educated places on earth. Read upon this. How he talks about we were much more enlightened than the enlightened Europeans, how every house had scholars, how, every house could speak 3 languages. There was so much that he talked about Punjab. And the first thing that the British did, ਉਹਨਾਂ ਨੇ ਕਹਿ ਦੇ ਸਾੜੇ ਸੀਗੇ. ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਬਦਲਣਾ ਹੈ ਤੇ ਇਹਨਾਂ ਦੀ ਪੜ੍ਹਾਈ ਨੂੰ ਮਾਰੋ. And they burnt books, ਕਿਤਾਬਾਂ ਸਾੜੀਆਂ ਉਹਨਾਂ ਨੇ. ਸਾਡਾ ਇਤਿਹਾਸ ਬਦਲਿਆ. ਉਸ ਤੋਂ ਬਾਅਦ ਅੱਜ ਦੇਖ ਸਕਦੇ ਸਾਡੀ ਐਜੂਕੇਸ਼ਨ ਦਾ ਕੀ ਹਾਲ ਆ. ਆਸਟ੍ਰੇਲੀਆ ਵਰਗੇ ਮੁਲਕ ਕਹਿ ਰਹੇ ਆ ਕਿ ਜੇ
ਤੁਸੀਂ ਆਪਣੇ ਪੜ੍ਹੇ ਲਿਖੇ ਭੇਜਣੇ ਆ ਪੰਜਾਬ ਤੋਂ ਨਾ ਅਸੀਂ ਪੰਜਾਬ ਦੇ ਨਹੀਂ ਐਕਸੈਪਟ ਕਰਨੇ। we're not accepting students from Punjab because their education is inadequate education. It's not worth anything. And this is supposed to be there's two type of people in Punjab: those that get educated to leave. That's the only reason they're getting educated. And even when they educate and they leave, they come out and they're doing jobs that people of a PhD is working in, a Subway or a McDonald's. Or there's those people that just don't get educated. That's what it's, and this is the muscle drain and brain drain, and that's changing the future of Punjab. Language, again, this is the Kartarpur inauguration where they put a plaque up explaining what Kartarpur corridor is. Hindi at the top, English, no Punjabi. Because they don't care about Punjabi. Punjabi is taught as a tertiary language in Punjab. Who here went to school in Canada and learned Spanish, French, German as a third language or a second language? And how many of you are fluently speaking in it now? If Punjabi is not the main language in Punjab, which it isn't, then how do you expect the future generations to articulate themselves in Punjabi? ਜੇ ਪੰਜਾਬੀ ਨਹੀਂ ਬੋਲਣੀ ਤੇ ਸਾਡਾ ਭਵਿੱਖ ਕੀ ਹੋਊਗਾ? ਸਾਧ ਸੰਗਤ ਜੀ, ਮੈਂ ਟੈਲੀ ਦੇ ਕੇ ਬਹਿ ਕੇ ਇਹ ਸੋਚ ਰਿਹਾ ਸੀਗਾ ਕਿ ਰਿਸਕ ਦਾ ਮਤਲਬ ਕੀ ਹੈ ਪੰਜਾਬੀ 'ਚ। ਤੇ ਮੈਂ ਆਪਣੇ ਬਜ਼ੁਰਗਾਂ ਨੂੰ ਪੁੱਛਿਆ ਕਿ ਰਿਸਕ ਨੂੰ ਕੀ ਕਹਿੰਦੇ ਆ? ਕਹਿੰਦੇ ਖਤਰਾ ਤਾਂ ਡੇਂਜਰ ਹੁੰਦਾ। ਬਹੁਤ ਜਾਣਿਆਂ ਨੇ ਇਹ ਲਫ਼ਜ਼ ਸੁਣਿਆ ਹੀ ਨਹੀਂ ਹੋਣਾ। that the word for risk in Punjabi is jokham. But our next generations never know that. Up until about a year ago, many of them people don't know them today. I didn't know my shapes. Who can tell me out the Najwan what is triangle in Punjabi? Shapes are the very, very simple thing that they teach. They teach you your alphabet, your colors, and your shapes. And if we can't even name our shapes in Punjabi, then there's something wrong, isn't there? Triangle is tikona. Yeah? Square, rectangle, circle, all them, we need to know these things, because if we don't know them, how are we going to teach our next generation? How are they going to teach their next generation? Everything else aside, education aside, your language is so important. And then there's this huge challenge on Punjab's languages. Well, languages in India are genuinely disappearing anyway. The UNESCO report says that 250 languages will die out in the next 50 years. But there's this whole thing of them basically making a majority language, a national language, which is Hindi. One nation, one language is the Nare, Hindi, Hindu, Hindustan, is the kind of things that are being promoted now because they want to capitalize on that one language. And we're saying, there's no wrong with that. If you want Hindi to be spoken nationally, do that. But don't forget your mother language. It's so important. That should come first. It's really important. We're still the highest in Kudimar. Mara says, So kyo manda akhiya jit jamme rajan. But Punjabis have still not learned that a daughter is probably one of the biggest blessings that you can have. And we're still, in terms of our ratio to male to female ratio, is shocking in Punjab. I'm worried what the next census results are going to be. Education in Punjab. So these textbooks I'm going to show you right now, these are textbooks being taught in Punjab at the moment. They've been okayed by the SGPC and they're taught in Punjab schools. These are the 5 textbooks. Have a look at them. And a guy called Baldev Singh Sirsa is currently holding a morcha. Baldev Singh Sirsa ne ek morcha laya hoya hai 5 ਕਿਤਾਬਾਂ ਦੇ ਖਿਲਾਫ. ਕਿਉਂ? ਉਹ ਕਿਤਾਬਾਂ ਦੇ ਵਿੱਚ ਇਹ ਕੁਝ ਲਿਖਿਆ ਹੈ ਕਿ ਬੰਦਾ ਸਿੰਘ ਬਹਾਦਰ ਇਕਬਾਲ ਖਿਲਾਫ ਕੋਈ ਆਵਾਜ਼ ਨਹੀਂ ਉਠਾਈ. ਸਿੱਖ ਹਿੰਦੂਆਂ ਰੀਤਾਂ ਰਿਵਾਜਾਂ ਦੇ ਨਾਲ ਸਹਿਮਤ ਹੈ. ਗੁਰੂ ਅਰਜਨ ਦੇਵ ਜੀ ਨੇ ਆਤਮ ਹੱਤਿਆ ਕੀਤੀ ਸੀ. ਗੁਰੂ ਤੇਗ ਬਹਾਦਰ ਜੀ ਨੇ ਗਵਾਲੀਅਰ ਦੇ ਜੇਲ੍ਹ ਦੇ ਵਿੱਚ ਤਾਂ ਗਏ ਸੀ ਕਿਉਂਕਿ ਉਹ ਲੁੱਟਾਂ ਕੋਹਾਂ ਕਰਦੇ ਸੀਗੇ. ਗੁਰੂ ਹਰਗੋਬਿੰਦ ਸਾਹਿਬ ਇੱਕ ਡਰਪੋਕ ਆਦਮੀ ਸਨ ਤੇ ਉਹਨਾਂ ਨੂੰ ਮਾਨਸਿਕ ਬਿਮਾਰੀ ਸੀਗੀ ਤੇ ਰਾਤ ਵੇਲੇ ਉਹਨਾਂ ਦੇ ਸਰਾਣੇ ਦੇ ਕੋਲ ਸਿਪਾਹੀ 60-50 ਤੋਂ ਜ਼ਿਆਦਾ ਸਿਪਾਹੀ ਸੌਂਦੇ ਸੀ ਕਿ ਉਹਨਾਂ ਨੂੰ ਡਰ ਲੱਗਦਾ ਸੀਗਾ. ਗੁਰੂ ਗੋਬਿੰਦ ਸਿੰਘ ਜੀ ਨੇ 4 ਸਾਹਿਬਜ਼ਾਦਿਆਂ ਤੋਂ ਬਾਅਦ ਆਪ ਆਤਮ ਹੱਤਿਆ ਕੀਤੀ. ਕਿਉਂ? ਕਿਉਂਕਿ ਮਾਨਸਿਕ ਪਰੇਸ਼ਾਨੀ ਸੀਗੀ. ਤੁਹਾਡਾ ਇਤਿਹਾਸ ਤੁਹਾਨੂੰ ਇਹ ਪੜ੍ਹਾਇਆ ਜਾ ਰਿਹਾ ਪੰਜਾਬ 'ਚ ਅੱਜ ਕਿਤਾਬਾਂ ਦੇ ਵਿੱਚ. This is the reality, and this morcha is still going on till today to get these books out of the education system.
So the last one, religion. So Punjab has had many, many attacks on religion. These are just some of the pictures from textbooks in the last 20, 30 years, promoted by the RSS in Punjab, where they've put the Om sign in the middle of the gurus. They've got, there's all sorts going on there. I can't even talk about half the ones, like Indira Gandhi and Guru Nanak Dev Ji. I don't know how that comes together. But it's a concern that your religion is being diluted. ਤੁਹਾਡਾ ਧਰਮ ਦੇ ਵਿੱਚ ਸ਼ੇਰ-ਸ਼ਾਰ ਹੋ ਰਹੀ ਆ। ਇਹ ਜਿਹੜਾ ਟੌਪਿਕ ਆ, 1 ਘੰਟੇ 2 ਘੰਟੇ 3 ਘੰਟੇ ਦਾ ਟੌਪਿਕ ਇਹੀ ਆ। ਤੁਸੀਂ ਜੇ ਕਿਤਾਬ ਪੜ੍ਹਨੀ ਆ ਸੁਖਪ੍ਰੀਤ ਸਿੰਘ ਉਦੋਕੇ ਦੇ ਪੜ੍ਹੋ, ਜਬੇ ਬਾਣ ਲੱਗ ਗਿਓ। ਉਹਦੇ ਵਿੱਚ ਤੁਹਾਨੂੰ ਸਾਰੀ ਗੱਲ ਪਤਾ ਲੱਗ ਜੂਗੀ ਕਿ ਇਹਦੇ ਨਾਲ ਤੁਹਾਡੇ ਨਾਲ ਕੀ ਕੁਝ ਹੋ ਰਿਹਾ ਹੈ ਇਸ ਤੁਹਾਡੇ ਧਰਮ ਦੇ ਵਿੱਚ, ਬਦਲਾਅ ਦੇ ਵਿੱਚ। ਅੱਜ ਜਿਹੜਾ ਤੁਹਾਡੇ ਧਰਮ ਦੀ ਗੱਲ ਆ, Article 25B of the Indian Constitution doesn't even recognize you as Sikh anymore. It says that you're long-haired Hindus. And then those people, ਮੈਂ ਤੁਹਾਨੂੰ ਪੰਜਾਬ ਦਾ ਇੱਕ ਨਕਸ਼ਾ ਦਿਖਾ ਲਿਆ ਅੱਜ, ਨਸ਼ਿਆਂ ਦੇ ਨਾਲ, ਬਿਮਾਰੀਆਂ ਦੇ ਨਾਲ, ਮਾਈਗ੍ਰੇਸ਼ਨ ਦੇ ਨਾਲ, ਤੁਹਾਡੀ ਪੜ੍ਹਾਈ ਦੇ ਨਾਲ, ਅਨਇੰਪਲੋਇਮੈਂਟ ਦੇ ਨਾਲ, ਇੰਨੇ ਪਾਸੋਂ ਤੁਹਾਡੇ ਨਾਲ ਵਾਰ ਹੋ ਰਿਹਾ ਆ। You've been attacked from every way possible. And then those people that survive and have a little bit left in them, they're distracted by these people that come along and say, we'll show you the way. The guy on the right is currently in a freezer because he died and they think he's going to come back to life. He told everyone he's Guru Gobind Singh Ji, been reborn. He also told everyone he's Guru Gobind Singh Ji. And he has over 50 rape cases on him. I thought it was 20 the other day, but I think it's more than 50. He's been sentenced to jail, Ram Rahim, and he's out on parole at the moment. He's been out on parole for the 3rd time in the last year. And we've got our political prisoners that have been in jail for the last 30 years. ਸਾਡੇ ਬੰਦੀ ਸਿੰਘ 30 ਸਾਲ ਹੋ ਗਏ, ਸਾਡੀ ਇੱਜ਼ਤ ਰੱਖਣ ਨੂੰ ਉਹਨਾਂ ਨੇ ਸਾਡਾ ਆਪਣਾ ਜੀਵਨ ਹੀ ਰੋਲਤਾ ਜੇਲ੍ਹ ਦੇ ਵਿੱਚ, ਤੇ ਉਹ ਹਜੇ ਜੇਲ੍ਹਾਂ 'ਚ ਬੈਠੇ ਆ। ਤੇ ਇਹਦੇ ਵਰਗੇ ਜਿਹਨੇ ਬਲਾਤਕਾਰ ਕੀਤੇ ਹੋਏ ਅੱਜ ਬਾਹਰ ਤੁਰਿਆ ਫਿਰਦਾ ਆ। ਇਹ ਸਿੱਖਾਂ ਦੇ ਨਾਲ ਅਨਿਆਏ ਨਹੀਂ ਹੈਗਾ ਤਾਂ ਹੈ ਕੀ? ਤੇ ਆਖਰੀ ਮੇਰੀ ਜਿਹੜੀ ਸਲਾਈਡ ਆ, ਕਿ ਤੁਹਾਨੂੰ ਮਾਨਸਿਕ ਤੌਰ ਦੇ ਵਿੱਚ ਗੁਲਾਮ ਰੱਖਣ ਦੇ ਵਿੱਚ ਇੱਕ ਟੈਕਟਿਕ ਵਰਤਿਆ ਜਾ ਰਿਹਾ ਆ, ਜਿਹੜਾ ਬੇਅਦਬੀਆਂ ਆ। It's to keep you oppressed mentally. Those people that come out of everything that I've discussed today and they still have Sikhi in them, they still will go forward in Sikhi, they attack you at your very heart. We say to Maharaj, tu mera pita, tu hai mera mata, tu mera bandab, tu mera rakha. But if that was our mothers scattered down the streets or our father, then how would it make us feel? Maharaj says, jis pyare se ne ho tis aage mar chaliye. Gurbani says, je jeeva pat lathi jaye, sab haram jita kich khaye. So Maharaj is everything for us. And this is the way they want to keep you oppressed, keep you thinking that you can't be empowered. But now, moving on to the part 2, which is a question and answer and some solutions of how we can tackle these issues. And I'm here, मैं इत्थे थानू दस्सण नहीं आया, मैं थातों सिੱਖਣ भी आया। I'm here to learn from you guys as well, because some of you guys might have some brilliant solutions, might have something that you want to say. So if anyone wants to write a question on a card, if they don't want to say it, then more than happy to write it and I can read it and answer it. Or if anyone else can answer it, that'd be brilliant as well. ਜੇ ਤੁਹਾਡੇ ਕੋਲ ਸਵਾਲ ਹੈ, ਤੁਸੀਂ ਪੁੱਛ ਵੀ ਸਕਦੇ ਹੋ ਮਾਈਕ੍ਰੋਫੋਨ ਦੇ ਨਾਲ ਕਿ ਹੁਣ ਅੱਗੇ ਕਿੱਦਾਂ ਜਾਣਾ ਹੈ। ਸਾਡੇ ਕੋਲ ਹੈਗੇ, ਸੰਸਥਾ ਕੋਲ ਹੈ ਪਲਾਨ, ਸਾਡੇ ਕੋਲ ਸੋਲੂਸ਼ਨ ਹੈ, ਪਰ ਅਸੀਂ ਇਹ ਪਲਾਨ ਹਜੇ ਤੱਕ ਲਾਗੂ ਨਹੀਂ ਕਰਨਾ ਕਿਉਂਕਿ ਅਸੀਂ ਸਾਰਿਆਂ ਨੂੰ ਇਕੱਠੇ ਹੋ ਕੇ ਰਲ ਕੇ ਜਾਣਾ ਅੱਗੇ ਨੂੰ। ਜੇ ਅਸੀਂ ਕਹਿਤਾ ਕਿ ਸਾਡੇ ਕੋਲ ਪਲਾਨ ਹੈ, ਅਸੀਂ ਕਰਨ ਲੱਗੇ ਹਾਂ, ਫਿਰ ਨਹੀਂ ਸਭ ਤੋਂ ਬਚਾਅ ਹੋਣਾ, ਸਾਡੇ ਇਕੱਲੇ ਤੋਂ ਨਹੀਂ ਬਚਾਅ ਹੋਣਾ। ਪੰਜਾਬ ਸਾਡੇ ਸਾਰਿਆਂ ਦਾ ਸਾਂਝਾ ਹੈ। ਪੰਜਾਬ is ours. And we don't want Punjab, Saving Punjab, to be an organization, but a revolution. We want to create that change in Punjab. And it's possible. Why is it possible? Because we've got the biggest spirit with us, which is Guru Sahib's Thapada. We say in Gurbani, they're trying to keep us gulam here, but Mara says, Man jeeta, jag jeet. We conquer the world. Why? Because we've got the spirit in us within us to do that. We showed that in the Kisan Morcha. Do that. All the issues in Punjab that I've told you today have got solutions to them.
But it's us as a collective investing in research to find sustainable solutions to these problems, or do we just keep giving aid? Do we just keep throwing millions and hundreds and thousands of dollars or saying, oh, so much happened, let's go do this? I don't speak against any charity. I think all charities' work that they're doing are brilliant and it's needed, that they are. But we need to now start thinking about the future and preventative measures. We can do ਲੰਗਰ in other countries, ਦੂਜੇ ਮੁਲਕਾਂ 'ਚ ਲੰਗਰ ਤਾਂ ਲਾ ਸਕਦੇ ਹਾਂ, ਪਰ ਮਹਾਰਾਜ ਕਹਿੰਦੇ ਗੁਰਬਾਣੀ 'ਚ ਘਰ ਸੁੱਖ ਵਸਿਆ। ਤੇ ਜੇ ਸਾਡੇ ਘਰ ਦੇ ਵਿੱਚ ਅੱਗ ਲੱਗੀ ਹੋਈ ਆ ਤਾਂ ਪਹਿਲਾਂ ਆਪਣੇ ਘਰ ਦੀ ਅੱਗ ਬੁਝਾਈਏ। It's really important that we focus on the ਪੰਥ। ਕਿਉਂ? And I'm going to end on this note here. Someone asked me, Guru Sahib says in ਗੁਰਬਾਣੀ ਸਰਬੱਤ ਦਾ ਭਲਾ, ਤੇ ਤੁਸੀਂ ਕਹਿੰਦੇ ਪੰਜਾਬ ਦੀ ਗੱਲਾਂ ਕਰੀ ਜਾਂਦੇ ਆ, ਸਰਬੱਤ ਦਾ ਭਲੇ ਦੀ ਗੱਲ ਕਰਨੀ ਚਾਹੀਦੀ ਆ। We should focus on ਸਰਬੱਤ ਦਾ ਭਲਾ philosophy that Guru Sahib, came to save the world. And my answer to him was, if you want to save the world, save Punjab. And he's like, why? Because you've got 30 million people there that do ardas 3 times a day for what? Sarbat da pala. They are an investment of good seeds, because where there's a sick, you won't go hungry. Where there's a sick, there won't be injustice. Because a sick psyche, philosophy, his all thinking and being and believing is to protect, is compassion, is to give. So you want to save the world, focus on your own home first. Save Punjab. And from that, Maharaj says, if you want prachar to happen, Maharaj says, Raj bina nae dharam chale hain. You need your Raj to be sukhi. So I think we should give maybe a couple of minutes break, people to be relaxed, and we'll kind of recollect in a minute's time. If anyone's got any questions, you've got a minute to write them down and you can leave them on the table. If anyone wants to say something or think about some solutions, then we're going to talk a little bit about that. I know it's around 4 o'clock. We'll probably be here for another maybe 15, 20 minutes to answer some questions, and then we can call it a day, because I know people have got work in the morning. Vaheguru Ji Ka Khalsa, Vaheguru Ji Ki Fateh. ਇੱਥੋਂ ਕੇ ਕਹਿੰਦੇ ਤਖਤ ਲਾਹੌਰ ਦੇ ਵਿਛੜਿਆਂ ਦਾ ਆਪਣਾ ਵੀ ਕੋਈ ਦਰ ਹੋਊਗਾ, ਇਸੇ ਆਸ ਤੇ ਜਿਉਂਦੇ ਆ ਸਾਡਾ ਵੀ ਕੋਈ ਘਰ ਹੋਊਗਾ, ਸਾਡਾ ਵੀ ਕੋਈ ਘਰ ਹੋਊਗਾ। ਫਸਟ ਆਫ ਆਲ ਸਾਰੀਆਂ ਬਿਮਾਰੀਆਂ ਦੀ ਜੜ ਆ ਇਹ ਹੈ ਕਿ ਸਾਡਾ ਘਰ ਨਹੀਂ ਹੈਗਾ, ਹੈ ਨਾ। ਜਦੋਂ ਭਾਰਤ ਅਤੇ ਪਾਕਿਸਤਾਨ ਬਣਦਾ 1947 ਦੇ ਵਿੱਚ, ਜਿੱਦਾਂ ਵੀਰ ਜੀ ਉਹਨਾਂ ਨੇ ਦੱਸਿਆ ਕਿ ਕੋਈ ਪੰਜਾਬ ਦਾ ਨੁਮਾਇੰਦਾ ਸੀ ਨਹੀਂ ਉੱਥੇ, ਪੰਜਾਬ ਨੂੰ ਰਿਪਰਜੈਂਟ ਕਰਨ ਵਾਲਾ ਕੋਈ ਬੰਦਾ ਹੀ ਨਹੀਂ ਸੀ ਜਿਹੜਾ ਕਹਿ ਸਕਦਾ ਕਿ ਹਾਂ ਵੀ ਪੰਜਾਬ ਨੂੰ ਨਾ ਵੰਡੋ, ਜਾਂ ਪੰਜਾਬ ਦੇ ਹੱਕਾਂ ਨੂੰ ਜਿਹੜਾ ਦਿਮਾਗ 'ਚ ਰੱਖ ਕੇ ਉਹ ਗੱਲ ਕਰ ਸਕਦਾ, ਕੋਈ ਬੰਦਾ ਹੀ ਨਹੀਂ ਸੀ, ਹੈ ਨਾ। ਅਤੇ ਜਿਹੜੇ ਕੌਮ ਕੋ ਲੀਡਰ ਆ ਨਾ, ਇਹ ਬੜੇ ਚਿਰਾਂ ਬਾਅਦ ਮਿਲਦੇ ਹੁੰਦੇ ਨੇ। ਅਤੇ 1984 ਦੇ ਵਿੱਚ ਅਸੀਂ ਸੰਤ ਜਰਨੈਲ ਸਿੰਘ ਜੀ ਨੂੰ ਖੋਹ ਲਿਆ, ਹੈ ਨਾ, ਜਿਹੜੇ ਇੱਕ ਪੂਰਾ ਤਖਤਾ ਪਲਟਣ ਦੀ ਹਿੰਮਤ ਰੱਖਦੇ ਸੀ, ਜਾਂ ਕਹਿ ਲਓ ਕਿ ਪੰਜਾਬ ਨੂੰ ਸ਼ਾਇਦ ਪੰਜਾਬ ਸੀ ਜਿਹੜਾ ਇੱਕ ਦੇਸ਼ ਬਣ ਜਾਂਦਾ, ਫਿਰ ਉਹੀ ਜਿਹੜਾ ਅਸੀਂ ਗਵਾਇਆ ਸੀ, ਹੈ ਨਾ। ਉਹ ਪਾਵਰ ਰੱਖਦੇ ਸੀ, ਪਰ ਹਮੇਸ਼ਾ ਵਾਰ ਕੀਤਾ ਜਾਂਦਾ, ਸਾਡੇ ਲੀਡਰ ਚੱਕੇ ਜਾਂਦੇ ਆ। ਪੰਜਾਬ ਦੀ ਜਿਹੜਾ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਜਾਂ ਪੰਜਾਬ ਦੀ ਗੱਲ ਕਰਦਾ, ਹੈ ਨਾ, ਅਤੇ ਉਹ ਹਮੇਸ਼ਾ ਸਾਡਾ ਲੀਡਰ ਚੱਕਦੇ ਆ। ਅੱਜ ਲੋੜ ਕੀ ਆ, ਹੈ ਨਾ, ਬਾਈ ਜੀ ਉਹਨਾਂ ਨੇ ਪੁੱਛਿਆ ਕਿ ਸੋਲਿਊਸ਼ਨ ਕੀ ਆ।
ਅੱਜ ਲੋੜ ਆ ਹਰੇਕ ਬੰਦੇ ਨੂੰ ਲੀਡਰ ਬਣਨ ਦੀ। ਗੁਰੂ ਸਾਹਿਬ ਨੇ ਦਾ ਦਿੱਤਾ ਹੋਇਆ ਥਾਪੜਾ ਹੈ ਨਾ ਸਾਡੇ ਕੋਲ ਚੜ੍ਹਦੀ ਕਲਾ ਏ। ਉਹ ਮੱਚਦੇ ਕਿਉਂ ਨੇ ਸਾਡੇ ਤੋਂ? ਕਿਉਂ ਪੰਜਾਬ ਨੂੰ ਸੁੱਟਿਆ ਜਾਂਦਾ? ਕਿਉਂ ਹੋਰ ਕਿਸੇ ਸਟੇਟ ਨੂੰ ਜਾਂ ਹੋਰ ਕਿਸੇ ਨੂੰ ਨਿਸ਼ਾਨਾ ਨਹੀਂ ਬਣਾਇਆ ਜਾਂਦਾ? ਕਿਉਂਕਿ ਪੰਜਾਬੀਆਂ ਦੀ ਚੜ੍ਹਦੀ ਕਲਾ ਕਰਕੇ। ਪੰਜਾਬ ਦੇ ਵਿੱਚ ਚੜ੍ਹਦੀ ਕਲਾ ਹੀ ਇੰਨੀ ਆ, ਗੁਰੂ ਸਾਹਿਬ ਦਾ ਥਾਪੜਾ। ਉਹ ਜਦੋਂ ਅਸੀਂ ਜੈਕਾਰਾ ਲਾ ਕੇ ਕੋਈ ਕੰਮ ਸਟਾਰਟ ਕਰ ਲੈਂਦੇ ਆ ਨਾ, ਜਿਹੜੇ ਬੰਨ ਕਹਿੰਦੇ ਸੀ, ਜਿਹੜੇ ਹੁਣ ਹੜ੍ਹ ਵੀ ਆਇਆ ਉਹ ਵੀ ਸਾਰੇ ਵੇਖ ਸਕਦੇ ਆ ਕਿ ਜਿਹੜੇ ਬੰਨ ਕਹਿੰਦੇ ਸੀ ਵੀ 15-15 ਦਿਨ ਲੱਗ ਜਾਣਗੇ, ਅਗਲਿਆਂ ਨੇ 60 ਘੰਟਿਆਂ 'ਚ ਵੀ ਪੂਰੇ ਕੀਤੇ ਆ। ਪੰਜਾਬ ਦੀ ਚੜ੍ਹਦੀ ਕਲਾ, ਗੁਰੂ ਸਾਹਿਬ ਦਾ ਥਾਪੜਾ ਅੱਜ ਵੀ ਸਾਡੇ ਨਾਲ ਆ ਤੇ ਉਹ ਹਮੇਸ਼ਾ ਸਾਡਾ ਲੀਡਰ ਚੱਕਦੇ ਆ। ਅੱਜ ਟਾਈਮ ਹੈ ਹਰੇਕ ਬੰਦੇ ਨੂੰ ਲੀਡਰ ਬਣਨ ਦਾ। ਅੱਜ ਟਾਈਮ ਹੈ ਤੁਸੀਂ ਆਪਣੇ ਆਪ ਨੂੰ ਐਜੂਕੇਟ ਇੰਨਾ ਕਰੋ ਵੀ ਤੁਸੀਂ ਖੁਦ ਲੀਡਰ ਹੋਵੋ। ਉਹਨਾਂ ਨੂੰ ਤੁਹਾਡੀ ਟੀਮ ਇੰਨੀ ਸਟਰੋਂਗ ਹੋਵੇ ਕਿ ਉਹਨਾਂ ਨੂੰ ਇਹ ਨਾ ਪਤਾ ਲੱਗੇ ਕਿ ਲੀਡਰ ਕੌਣ ਆ। ਹਰੇਕ ਬੰਦਾ ਲੀਡ ਕਰੇ, ਹੈ ਨਾ। ਹਰੇਕ ਬੰਦਾ ਇਹ ਦਮ ਰੱਖਦਾ, ਹਰੇਕ ਬੰਦੇ 'ਚ ਲੀਡ ਕਰਨ ਦੀ ਸਮਰੱਥਾ ਹੈਗੀ ਆ, ਉਹ ਗੁਰੂ ਸਾਹਿਬ ਨੇ ਦਿੱਤੀ ਆ। ਗੁਰੂ ਸਾਹਿਬ ਜੀ ਕਹਿ ਗਏ ਸੀ ਨਾ ਕਿ 1.25 ਲੱਖ ਸੇ ਏਕ ਲੜਾਊਂ ਤਬ ਹੈ ਗੋਬਿੰਦ ਸਿੰਘ ਨਾਮ ਕਹਾਊਂ। ਇਹ ਐਵੇਂ ਜਿਹੀਆਂ ਗੱਲਾਂ ਨਹੀਂ ਹੈਗੀਆਂ। ਉਹ ਚੜ੍ਹਦੀ ਕਲਾ ਸਾਡੇ ਖੂਨ 'ਚ ਆ, ਸਾਡੇ DNA 'ਚ ਆ। ਉਹ ਤਾਂ ਉਹਨਾਂ ਦਾ ਜ਼ੋਰ ਲੱਗਿਆ ਪਿਆ ਇਹ ਚੀਜ਼ਾਂ ਕੱਢਣ 'ਚ। ਜ਼ੁਰਤਾਂ ਗੈਰਤਾਂ ਐ ਨਹੀਂ ਨਿਕਲਦੀਆਂ ਹੁੰਦੀਆਂ, ਇਹ ਖੂਨ 'ਚ ਨੇ ਤਾਂ ਹਮੇਸ਼ਾ ਰਹਿਣਗੀਆਂ। ਇਹ ਚੜ੍ਹਦੀ ਕਲਾ ਬਰਕਰਾਰ ਰੱਖੋ। ਅੱਜ ਆਪਾਂ ਕਹੋ ਕਿ ਕਿਸਮਤ ਨਾਲ ਕਹਿ ਲਓ ਜਾਂ ਨਸੀਬਾਂ ਨਾਲ ਆਏ ਸੀ, ਹੈ ਨਾ, ਜ਼ਿੰਦਗੀ ਬਣਾਉਣ ਦੀਆਂ ਰੀਝਾਂ ਨਾਲ ਆਏ ਸੀ। ਅੱਜ ਆਪਾਂ ਪ੍ਰਦੇਸਾਂ 'ਚ ਬੈਠੇ ਹਾਂ, ਅਸੀਂ ਕੀ ਕਰ ਰਹੇ ਹਾਂ? ਤੁਹਾਡਾ ਇੱਕ ਜਿਹੜਾ ਪੈਰ ਆ, ਤੁਸੀਂ ਕਿੱਧਰ ਨੂੰ ਪੁੱਟ ਰਹੇ ਹੋ, ਉਹ ਮੈਟਰ ਕਰਦਾ। ਉਹ ਕਰਦਾ ਕਿ ਤੁਸੀਂ ਕੀ ਕਰ ਰਹੇ ਹੋ, ਤੁਸੀਂ ਇੱਥੇ ਬਹਿ ਕੇ ਪੰਜਾਬ ਲਈ ਕੀ ਕਰ ਰਹੇ ਹੋ। ਬਹੁਤ ਲੋਕ ਤੁਹਾਨੂੰ ਮਿਲਣਗੇ, ਮੈਨੂੰ ਵੀ ਬਹੁਤ ਮਿਲਦੇ ਆ ਵੀ ਤੂੰ ਬੜੀ ਪ੍ਰਧਾਨ ਬਣਦੀ ਆ, ਵੀ ਬੜਾ ਪੰਜਾਬ ਦੀ ਗੱਲ ਕਰਦੀ ਆ, ਉੱਥੇ ਜਾ ਕੇ ਕਰ। ਮੈਂ ਕਿਹਾ ਉੱਥੋਂ ਮੈਂ ਕਰਦੀ ਆਈ ਹਾਂ। ਜੇ ਵਾਹਿਗੁਰੂ ਪਾਤਸ਼ਾਹ ਨੇ ਇੱਥੇ ਭੇਜਿਆ ਨਾ, ਇੱਥੇ ਰਹਿ ਕੇ ਵੀ ਕਰਾਂਗੇ। ਇਹ ਨਹੀਂ ਵੀ ਇੱਥੋਂ ਦੀ ਚਕਾਚੌਂਧ ਦੇ ਵਿੱਚ ਆਪਾਂ ਪੰਜਾਬ ਨੂੰ ਭੁੱਲ ਜਾਵਾਂਗੇ ਜਾਂ ਕਿੱਦਾਂ, ਨਹੀਂ। ਆਪਾਂ ਇੱਥੇ ਰਹਿ ਕੇ ਕੀ ਕਰ ਸਕਦੇ ਹਾਂ? ਬਾਈ ਜੀ ਹੁਣਾਂ ਨੇ ਸਾਰਾ ਦਿਖਾਤਾ ਵੀ ਉੱਥੇ ਕਿੰਨਾ ਖਤਰਾ ਆ, ਸਾਡੀ ਬੋਲੀ ਨੂੰ ਖਤਰਾ ਆ, ਸਾਡੇ ਸੱਭਿਆਚਾਰ ਨੂੰ ਖਤਰਾ ਆ। ਇੱਥੇ ਆਪਾਂ ਕੀ ਕਰ ਰਹੇ ਹਾਂ? ਆਪਾਂ ਆਪਣੇ ਆਪ ਨੂੰ ਵੈਸਟਰਨ ਕਲਚਰ ਦੇ ਵਿੱਚ ਗਲਨ ਕਰ ਰਹੇ ਹਾਂ। ਮੈਂ ਆਪ ਤੁਹਾਡੇ ਸਾਹਮਣੇ ਖਲੋਤੀ ਹਾਂ, ਮੈਂ ਕੋਈ ਬਾਹਲੀ ਸਵਿੱਤਰੀ ਨਹੀਂ ਹੈਗੀ ਵੀ ਮੈਂ ਪੰਜਾਬ ਦਾ ਬੜਾ ਸਿਰ ਢੱਕ ਕੇ ਖਲੋਤੀ ਹਾਂ। ਮੈਂ ਮਾफ़ ਕਰਿਓ, ਮੈਨੂੰ ਪਤਾ ਨਹੀਂ ਸੀ ਕਿ ਇੱਥੇ ਹੈ ਨਾ ਇੰਨਾ ਸਪਿਰਿਚੁਅਲ ਚੱਲ ਰਿਹਾ। ਮਾफ़ੀ ਦੀ ਜਾਚਕ ਆ ਕਿ ਮੈਂ ਬਿਨਾਂ ਸਿਰ ਢੱਕੇ ਹੀ ਆ ਗਈ ਅਤੇ ਗੁਰੂ ਸਾਹਿਬ ਦੀਆਂ ਗੱਲਾਂ ਕਰ ਰਹੀ ਹਾਂ, ਮਾफ़ ਕਰਨਾ ਉਸ ਵਾਸਤੇ। ਪਰ ਹਾਂ, ਉਹ ਜਜ਼ਬਾ, ਉਹ ਜਿਹੜਾ ਮੈਂ ਖੂਨ 'ਚ ਕਿਹਾ ਸੀ ਗੈਰਤਾਂ ਦਲੇਰੀਆਂ, ਉਹ ਕੱਢ ਨਹੀਂ ਸਕਦੇ। ਅਤੇ ਇਹ ਕੋਈ ਡਾਊਨਲੋਡ ਵੀ ਨਹੀਂ ਕਰ ਸਕਦੇ ਕਿ ਗੈਰਤਾਂ ਨੈੱਟ 'ਤੇ ਪਈਆਂ ਅਤੇ ਉਹ ਡਾਊਨਲੋਡ ਕਰਕੇ ਆਪਣੇ 'ਚ ਪਾ ਲੈਣਗੇ। ਨਹੀਂ, ਇਹ ਗੈਰ ਤੇ ਦਲੇਰੀ, ਅਣਖ ਚਣਕ ਸਾਡੇ 'ਚ ਹੈ ਅਤੇ ਇਹ ਚੀਜ਼ ਉਹਨਾਂ ਨੂੰ ਪਤਾ। ਅੱਜ ਸਾਨੂੰ ਆਪਣਾ ਆਪ ਪਛਾਣਨ ਦੀ ਲੋੜ ਹੈ। ਜੇ ਆਪਾਂ ਇੱਥੇ ਬੈਠੇ ਹਾਂ, ਇੱਥੇ ਬਹਿ ਕੇ ਵੀ ਆਪਾਂ ਪੰਜਾਬ ਦੀ ਗੱਲ ਕਰ ਸਕਦੇ ਹਾਂ ਅਤੇ ਜਦੋਂ ਲੋੜ ਪਈ ਤਾਂ ਆਪਾਂ ਜਾਵਾਂਗੇ ਕਿਉਂ ਨਹੀਂ? ਸਾਡੇ ਪਰਿਵਾਰ ਉੱਥੇ ਬੈਠਿਆ। ਪੰਜਾਬ ਕਹਿੰਦੇ ਸਾਨੂੰ ਉਡੀਕ ਰਿਹਾ। ਜੇ ਉਹਦੀ ਢੱਠੀ ਪੱਗ ਜਿੱਦਾਂ ਮਰਜ਼ੀ ਵਿਚਾਰਾ ਸਿਰ 'ਤੇ ਰੱਖ ਕੇ ਨਾ, ਬਜ਼ੁਰਗ ਹੋਇਆ, ਜਿੱਦਾਂ ਇੱਕ ਬਜ਼ੁਰਗ ਹੁੰਦਾ ਨਾ ਵੀ ਉਹ ਖੂੰਡੀ ਦੇ ਸਹਾਰੇ ਖੜਾ ਵੀ ਆਪਦੇ ਬੱਚਿਆਂ ਨੂੰ ਉਡੀਕਦਾ ਹੁੰਦਾ ਕਿ ਆਉਣਗੇ ਮੈਨੂੰ ਬਚਾਉਣ। ਤਾਂ ਹਾਂ, ਅੱਜ ਪੰਜਾਬ ਉੱਥੇ ਖੜਾ ਸਾਨੂੰ ਉਡੀਕ ਰਿਹਾ ਤਾਂ ਅਸੀਂ ਜਾਵਾਂਗੇ। ਇਹ ਅਸੀਂ ਫੜਾ ਨਹੀਂ ਮਾਰ ਰਹੇ ਕਿ ਇੱਦਾਂ ਜਿੱਦਾਂ ਕੁਛ ਨਹੀਂ। ਜਦੋਂ ਅਕਾਲ ਪੁਰਖ ਦਾ ਹੁਕਮ ਹੋਇਆ ਨਾ, ਕੱਲਾ ਬੰਦਾ ਇੰਨੀ ਪਾਵਰ ਰੱਖਦਾ ਕਿ ਜਾ ਕੇ ਹਕੂਮਤ ਦੇ ਸਿੱਧਾ ਹਿੱਕ 'ਚ ਵੱਜਾਂਗੇ, ਹੈ ਨਾ। ਐਡੀ ਅਸੀਂ ਉਹ ਰੱਖਦੇ ਹਾਂ, ਪਾਵਰ ਰੱਖਦੇ ਹਾਂ ਅਤੇ ਅਸੀਂ ਕੀਤਾ। ਇਹ ਨਹੀਂ ਕਿ ਅਸੀਂ ਗੱਲਾਂ ਕਰ ਰਹੇ ਹਾਂ, ਗਦਰੀ ਬਾਬਿਆਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਸਾਡਾ ਇਤਿਹਾਸ ਕਹਿੰਦੇ ਆ ਨਾ ਕਿ ਸਾਡੀ ਪਿੱਠ 'ਤੇ ਖੜਾ ਇਤਿਹਾਸ ਸਾਡਾ, ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ। ਅਸੀਂ ਜਾਣਦੇ ਹਾਂ ਕਿੰਜ ਕੁਰਬਾਨ ਹੋਣਾ ਸੋਹਣੇ ਦੇਸ਼ ਦੀ ਇੱਕ ਵੀ ਮੰਗ ਉੱਤੇ, ਸੋਹਣੇ ਦੇਸ਼ ਦੀ ਇੱਕ ਵੀ ਮੰਗ ਉੱਤੇ। ਅਸੀਂ ਆਪਣਾ ਰਾਜ ਗਵਾਇਆ, ਪਰ ਰਾਜ ਕਰਨ ਦੀ ਇੱਛਾ ਅਤੇ ਜਾਂ ਕਹਿ ਲਓ ਵੀ ਰਾਜ ਕਰਨ ਦਾ ਜਿਹੜਾ ਉਹ ਇੱਕ ਅੰਦਰ ਹੁੰਦਾ ਨਾ ਉਤਾਵਲਾਪਣ, ਉਹ ਨਹੀਂ ਗਵਾਇਆ। ਉਹ ਅੱਜ ਵੀ ਸਾਡੇ 'ਚ ਆ। ਹਾਂ, ਕੁਝ ਹਾਲਾਤਾਂ ਦੇ ਮਾਰੇ ਸ਼ਾਇਦ ਜੋ ਸਾਡੇ ਨਾਲ ਹੋ ਰਿਹਾ ਸਾਡੀ ਆਪਦੀ ਹੀ ਕਰਨੀਆਂ ਦਾ ਨਤੀਜਾ ਹੈ, ਹੈ ਨਾ, ਕਿ ਕੁਝ ਸਾਡੇ ਹੀ ਫੈਸਲੇ ਗਲਤ ਸੀ ਜਾਂ ਕੁਛ ਚੀਜ਼ਾਂ ਸਾਡੇ ਨਾਲ ਹੋਈਆਂ, ਅਸੀਂ ਨਹੀਂ ਉੱਠੇ ਅਤੇ ਇਹ ਚੀਜ਼ਾਂ ਅਸੀਂ ਕਰੀਆਂ, ਗਵਾ ਲਈਆਂ। ਪਰ ਅੱਜ ਅਸੀਂ ਬਾਹਰ ਰਹਿ ਕੇ ਕੀ ਕਰ ਸਕਦੇ ਹਾਂ? ਆਪਣੇ ਬੱਚਿਆਂ ਨੂੰ ਅੰਗਰੇਜ਼ੀ ਦਾ ਨਾ ਸਿੱਖ ਹੀ ਲੈਣੀ, ਇੱਥੇ ਜੰਮੇ ਆ, ਹੈ ਨਾ। ਪੰਜਾਬੀ ਸਿਖਾਓ, ਜੋ ਕਿ ਬਹੁਤ ਜ਼ਰੂਰੀ ਆ। ਪੰਜਾਬੀ ਭਾਸ਼ਾ ਉਹ ਭਾਸ਼ਾ ਜਿਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਹੁੰਦੀ ਆ। ਕਹਿੰਦੇ ਕਿਤੇ ਬੱਚਾ ਪੰਜਾਬ ਦਾ ਜਾਇਆ ਨਾ ਕਹਿ ਲਓ, ਜਾਂ ਭਾਵੇਂ ਪੰਜਾਬ ਦੇ ਜਾਏ ਜਿਹੜੇ ਇੱਥੇ ਆਏ ਆ, ਉਹਨਾਂ ਦਾ ਜਵਾਕ ਕਦੀ ਜ਼ਿੰਦਗੀ 'ਚ ਪਹਿਲੀ ਵਾਰੀ ਊੜਾ ਲਿਖਣਾ ਸਿੱਖਦਾ ਨਾ, ਜਦੋਂ ਉਹ ਊੜਾ ਪਾਉਂਦਾ ਤਾਂ ਜਿਹੜੀਆਂ 10 ਪਾਤਸ਼ਾਹੀਆਂ ਦਾ ਹੱਥ ਉਹਦੇ ਸਿਰ 'ਤੇ ਜਾਂਦਾ ਵੀ ਹਾਂ, ਤੂੰ ਮੇਰਾ ਪੰਜਾਬ ਦਾ ਬੱਚਾ, ਮੇਰਾ ਸਿੱਖ ਬੱਚਾ, ਜਿਹੜਾ ਸਿੱਖੀ ਦਾ ਅੱਜ ਤੂੰ ਪਹਿਲਾ ਅੱਖਰ ਸਿੱਖਿਆ, ਹੈ ਨਾ। ਕਿੱਡੀ ਕਿਰਪਾ ਹੈ। ਆਪਾਂ ਜਿਹੜੀ ਅੰਗਰੇਜ਼ੀ ਜੇ ਉਹ ਭਾਸ਼ਾਵਾਂ ਕਦੀ ਪੰਜਾਬੀ ਦਾ ਜਿਹੜਾ ਮੁਕਾਬਲਾ ਕਰ ਹੀ ਨਹੀਂ ਸਕਦੀਆਂ, ਜਿਹਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਹੋਈ ਆ। ਅੱਜ ਆਪਾਂ ਆਪਣੇ ਬੱਚਿਆਂ ਨੂੰ ਦਸੀਏ ਕਿ ਤੁਸੀਂ ਚਲੋ ਅੰਗਰੇਜ਼ੀ ਤਾਂ ਇਹਨਾਂ ਨੇ ਸਿੱਖ ਹੀ ਲੈਣੀ, ਆਪਾਂ ਘਰੇ ਪੰਜਾਬੀ 'ਚ ਗੱਲ ਕਰੀਏ। ਆਪਾਂ ਆਪਦੇ ਲੈਵਲ 'ਤੇ ਕੀ ਕਰ ਰਹੇ, ਇਹ ਚੀਜ਼ਾਂ ਮੈਟਰ ਕਰਦੀਆਂ, ਹੈ ਨਾ। ਹੁਣ ਪੰਜਾਬੀ ਸਿਖਾਉਣੀ ਕਿਉਂ ਜ਼ਰੂਰੀ ਆ? ਕਿਉਂਕਿ
ਜੇ ਪੰਜਾਬੀ ਹੀ ਨਾ ਰਹੀ ਤਾਂ ਅਸੀਂ ਪੰਜਾਬੀ ਨਹੀਂ ਰਵਾਂਗੇ। ਜੇ ਸਾਡੀ ਬੋਲੀ ਹੀ ਨਾ ਰਹੀ ਸਾਨੂੰ ਪੰਜਾਬੀ ਕਿੰਨੇ ਆ ਕਹਿਣਾ ਹੈ ਨਾ ਕਿ ਤੁਸੀਂ ਕਿਉਂ ਪੰਜਾਬੀ ਹੋ। ਸਿੱਖ ਕੀ ਮਤਲਬ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਪੰਜਾਬੀ 'ਚ ਹੋਈ, ਅਤੇ ਜੇ ਅੱਜ ਸਾਡੇ ਬੱਚਿਆਂ ਨੂੰ ਨੇ ਪਾਠ ਕਰਨਾ ਤਾਂ ਅੰਗਰੇਜ਼ੀ 'ਚ ਕਰ ਰਹੇ ਨੇ ਹੈ ਨਾ, ਉਹਨਾਂ ਨੂੰ ਨਹੀਂ ਪੰਜਾਬੀ ਆਉਂਦੀ, ਤਾਂ ਇਹ ਤੋਂ ਵੱਡੀ ਸ਼ਰਮ ਵਾਲੀ ਗੱਲ ਸਾਡੇ ਵਾਸਤੇ ਕੋਈ ਨਹੀਂ ਹੋ ਸਕਦੀ ਕਿ ਉਹ ਭਾਸ਼ਾ ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਹੁੰਦੀ ਹੈ, ਸਾਡੇ ਗੁਰੂਆਂ ਨੇ ਕੀਤੀ ਹੈ ਨਾ, ਉਹਨੂੰ ਆਪਾਂ ਕਿਸੇ ਹੋਰ ਭਾਸ਼ਾ 'ਚ ਪੜ੍ਹ ਰਹੇ ਹਾਂ, ਕਿਉਂਕਿ ਉੱਥੇ ਅਰਥ ਹੀ ਕਲੀਅਰ ਨਹੀਂ ਹੋਣੇ ਤੁਹਾਨੂੰ ਹੈ ਨਾ, ਉਹ ਸਮਝ ਹੀ ਨਹੀਂ ਲੱਗਣੀ ਵੀ ਹਾਂ ਇਹਨਾਂ ਸ਼ਬਦਾਂ 'ਚ ਕੀ ਲਿਖਿਆ ਜਾਂ ਕਿੱਦਾਂ ਵੀ ਹੈ ਸਾਰਾ ਕੁਛ। ਇਹ ਚੀਜ਼ਾਂ ਬਹੁਤ ਜ਼ਰੂਰੀ ਆ ਆਪਣੀਆਂ ਜੜ੍ਹਾਂ ਨਾਲ ਜੁੜਨ ਦੀਆਂ, ਕਿਉਂਕਿ ਜਿੰਨਾ ਚਿਰ ਆਪਾਂ ਜੜ੍ਹਾਂ ਨਾਲ ਨਹੀਂ ਜੁੜਾਂਗੇ ਤੇ ਆਪਾਂ ਕੁਛ ਨਹੀਂ ਕਰ ਸਕਦੇ। ਜੇ ਜੜ੍ਹਾਂ ਤੋਂ ਕੱਟਿਆ ਰੁੱਖ ਜਿਹੜਾ ਅੱਜ ਨਹੀਂ ਤੇ ਕੱਲ੍ਹ ਸੁੱਕ ਸੜ ਜਾਂਦਾ, ਉਹਨੂੰ ਕੋਈ ਨਹੀਂ ਕਰ ਸਕਦਾ ਹੈ ਨਾ, ਬਚਾ ਸਕਦਾ। ਅੱਜ ਲੋੜ ਜੜ੍ਹਾਂ ਨਾਲ ਜੁੜਨ ਦੀ ਆ, ਪੰਜਾਬੀ ਸਿੱਖਣ ਦੀ ਆ, ਵੱਧ ਤੋਂ ਵੱਧ ਪੰਜਾਬੀ ਨੂੰ ਪ੍ਰਫੁੱਲਤ ਕਰੀਏ। ਇੱਥੇ ਮੈਂ ਵਰਡ ਪ੍ਰਮੋਟ ਵੀ ਯੂਜ਼ ਕਰ ਸਕਦੀ ਹੈ ਨਾ, ਵਰਤ ਸਕਦੀ ਸੀ। ਅੱਜ ਸਾਡੀ ਭਾਸ਼ਾ ਦੇ ਵਿੱਚ ਬੜੀਆਂ ਮਿਲਾਵਟਾਂ ਹੋ ਚੁੱਕੀਆਂ, ਜਿੱਦਾਂ ਭਾਜੀ ਹੁਣਾਂ ਨੇ ਦੱਸਿਆ ਵੀ ਸਾਨੂੰ ਪਤਾ ਹੀ ਨਹੀਂ ਵੀ ਹੈ ਨਾ ਕੀ ਉਹਦਾ ਆਪਣਾ ਲਫ਼ਜ਼ ਸੀਗਾ ਆਪਣਾ ਜੋਖਮ ਹੁੰਦਾ ਆ ਹੈ ਨਾ, ਅਤੇ ਆਪਾਂ ਜੋਖਮ ਨੂੰ ਡੇਂਜਰ ਤੋਂ ਖਤਰਾ ਹੀ ਪੜ੍ਹੀ ਜਾਵਾਂਗੇ। ਤਾਂ ਲੋੜ ਇਹ ਆ ਕਿ ਪੰਜਾਬ ਅਤੇ ਪੰਜਾਬੀਅਤ ਨੂੰ ਜੇ ਬਚਾਉਣਾ ਤਾਂ ਪੰਜਾਬੀ ਬਚਾਈਏ, ਆਪਣੀ ਭਾਸ਼ਾ ਬਚਾਈਏ। ਅਤੇ ਸਾਨੂੰ ਨਾ ਇੱਥੇ ਮੈਂ ਇੱਕ ਗੱਲ ਕਲੀਅਰ ਕਰਦਾ ਕਿ ਪੰਜਾਬੀ ਰਾਜ ਕਰੂਗੀ ਪੂਰੇ ਵਰਲਡ 'ਤੇ। ਅਸੀਂ ਇਹੀ ਕਿਉਂ ਸੋਚ ਲੈਂਦੇ ਹਾਂ ਕਿ ਅੰਗਰੇਜ਼ੀ ਕਰੂਗੀ, ਇਹ ਕਿਉਂ ਨਹੀਂ ਸੋਚਦੇ? ਕਿਉਂਕਿ ਆਪਾਂ ਆਪਦੀ ਸੋਚ ਦਾ ਦਾਇਰਾ ਉਹਨਾਂ ਵਿਕਸਿਤ ਹੀ ਨਹੀਂ ਕੀਤਾ। ਪੰਜਾਬ ਕਿਉਂ ਨਹੀਂ ਰਾਜ ਕਰ ਸਕਦਾ, ਪੰਜਾਬੀ ਕਿਉਂ ਨਹੀਂ ਹੋ ਸਕਦੀ ਸਾਰਿਆਂ ਦੀ ਭਾਸ਼ਾ ਹੈ ਨਾ? ਜੇ 100 ਸਾਖੀ ਦੇ ਆਪਾਂ ਬਚਨ ਪੜ੍ਹਦੇ ਹਾਂ ਤਾਂ ਉਹ 'ਚ ਲਿਖਿਆ ਵੀ ਇੱਕ ਟਾਈਮ ਇੱਦਾਂ ਦਾ ਆਉਣਾ ਕਿ ਗੁਰੂ ਸਾਹਿਬ ਜੀ ਹਵਾ ਹੀ ਇਹੋ ਜਿਹੀ ਚਲਾ ਦੇਣਗੇ ਕਿ ਜਿਸ ਨੂੰ ਹਵਾ ਲੱਗਦੀ ਰਹੂਗੀ ਜਾਊਗੀ, ਉਹ ਖਾਲਸਾ ਜਿਹੜਾ ਸੱਜਦਾ ਜਾਊਗਾ, ਅਤੇ ਇੱਦਾਂ 96 ਕਰੋੜੀ ਖਾਲਸਾ ਜਿਹੜਾ ਉਹ ਆਊਗਾ, ਅਤੇ ਉਹ ਆਉਣਾ ਜਿਹੜੇ ਮੇਰੇ ਵਰਗੇ ਨੇ ਸਾਰੇ ਵਰਗੇ ਅਸੀਂ ਘਰਾਂ ਨੂੰ ਵਾਪਸੀ ਕਰਨੀ ਹੈ, ਸਾਨੂੰ ਪਤਾ ਅਸੀਂ ਕਰਨੀ ਹੈ। ਅੱਜ ਨਹੀਂ ਤਾਂ ਕੱਲ੍ਹ ਆਪਾਂ ਨੂੰ ਅਨੰਦਪੁਰ ਸਾਹਿਬ ਘਰੇ ਆਪਦਾ ਸਿਰ ਦੇਣਾ ਹੀ ਪੈਣਾ ਹੈ ਨਾ। ਉਹ ਜਿਹੜਾ ਉੱਥੇ ਘਰੇ ਵਾਪਸੀਆਂ ਕਰਨੀਆਂ ਪੈਣੀਆਂ, ਕਿਉਂਕਿ ਜਿੰਨਾ ਚਿਰ ਘਰੇ ਵਾਪਸੀ ਨਹੀਂ ਕਰਾਂਗੇ ਅਸੀਂ ਛਿੱਤਰ ਖਾਵਾਂਗੇ। ਭੱਜਿਆਂ ਅਸੀਂ ਘਰੋਂ ਭੱਜ ਸਕਦੇ, ਅੱਜ ਮੈਂ ਕਹਾਂ ਤਾਂ ਅਸੀਂ ਪੰਜਾਬ ਤੋਂ ਭਗੌੜੇ ਹੋਏ ਹਾਂ, ਅਸੀਂ ਪੰਜਾਬ ਤੋਂ ਭੱਜੇ ਬਾਹਰ ਆਏ, ਆਪਾਂ ਬਾਹਰ ਵੀ ਛਿੱਤਰ ਖਾਣੇ ਆ। ਉਹਨਾਂ ਨੇ ਪਿੱਛੇ ਆ ਕੇ ਸਾਨੂੰ ਇੱਥੇ ਆ ਕੇ ਵੀ ਮਾਰਨਾ। ਜੇ ਅੱਜ ਵੇਖਿਆ ਜਾਏ ਤਾਂ ਏਜੰਸੀਆਂ ਇੱਥੇ ਵੀ ਫਿਰਦੀਆਂ ਸਾਡੇ ਸ਼ਿਕਾਰ ਖੇਡਣ ਨੂੰ, ਸਾਰਿਆਂ ਨੂੰ ਪਤਾ। ਉਹ ਵੇਖਦੇ ਨੇ ਕਿ ਕਿਹੜਾ ਬੰਦਾ ਕਿੱਥੇ ਕੀ ਕਰ ਰਿਹਾ, ਉਹ ਹਰੇਕ ਮੂਵਮੈਂਟ ਨੂੰ ਉਹ ਕਰ ਰਹੇ ਨੇ, ਕੈਪਚਰ ਕਰ ਰਹੇ ਨੇ, ਉਸ ਹਰੇਕ ਸਾਡੀ ਜਾਣ ਆਉਂਦਾ ਸਾਰਾ ਕੁਛ ਉਹਨਾਂ ਨੂੰ ਪਤਾ ਹੈ ਨਾ। ਹੁਣ ਆਪਾਂ ਇਸ 'ਚੋਂ ਨਿਕਲਣਾ ਕਿੱਦਾਂ ਆ? ਉਸ ਵਿੱਚੋਂ ਨਿਕਲਣ ਵਾਸਤੇ ਸਾਨੂੰ ਗੁਰੂ ਸਾਹਿਬ ਨੂੰ ਉਹ ਕਰਨਾ ਪੈਣਾ ਆ ਹੈ ਨਾ, ਉਹਨਾਂ ਵੱਲ ਨੂੰ ਮੁੱਖ ਕਰਕੇ। ਅਤੇ ਜਿਹੜਾ ਬੇਪੱਤ ਹੋਈ ਜਾਂਦੇ ਆ ਵਾਪਸ ਬੈਕ ਟੂ ਸਿੱਖੀ ਹੈ ਨਾ, ਕਿ ਘਰਾਂ ਨੂੰ ਵਾਪਸੀਆਂ ਕਰਨੀਆਂ ਹੀ ਪੈਣੀਆਂ ਨੇ, ਅਤੇ ਕਰਕੇ ਹੀ ਛੁਟਕਾਰਾ ਹੋਣਾ। ਉੱਦਾਂ ਛੁਟਕਾਰਾ ਵੀ ਨਹੀਂ ਹੈਗਾ, ਹੋਣਾ ਹੀ ਨਹੀਂ ਆ। ਇਹ ਤਾਂ ਸਾਨੂੰ ਸਿੱਧਾ ਇਹ ਗੱਲ ਪਤਾ ਵੀ ਇੱਦਾਂ ਹੋਣਾ। ਹੁਣ ਅਸੀਂ ਆਪਣੇ ਲੈਵਲ 'ਤੇ ਕੀ ਕਰ ਸਕਦੇ ਹਾਂ? ਪਹਿਲਾਂ ਆਪਦਾ ਇੱਕ ਜਿੱਦਾਂ ਵੀ ਫਰੈਂਡ ਸਰਕਲ ਹੈ ਜਾਂ ਕਿਵੇਂ ਵੀ ਹੈ ਨਾ, ਸਾਰਿਆਂ ਨੂੰ ਕਹੋ ਯਾਰ ਆਪਾਂ ਜੇ ਪੰਜਾਬ ਛੱਡ ਕੇ ਆਏ ਹਾਂ, ਕਈ ਮੈਂ ਮਾफ़ ਕਰਿਓ ਮੈਂ ਥੋੜ੍ਹਾ ਜਿਹਾ ਟੌਪਿਕ ਤੋਂ ਹਟ ਕੇ ਜਾਊਂਗੀ, ਸਾਡੀਆਂ ਕੁੜੀਆਂ ਆਉਂਦੀਆਂ ਪੰਜਾਬ ਤੋਂ, ਸਟੂਡੈਂਟ ਆਉਂਦੀਆਂ ਜਿਹੜੀਆਂ ਹੈ ਨਾ, 2 ਦਿਨ ਨਹੀਂ ਆਏ ਹੁੰਦੇ ਆਈਆਂ ਨੂੰ, ਅਤੇ ਉਹਨਾਂ ਦਾ ਐਕਸੈਂਟ ਚੇਂਜ ਹੋ ਜਾਂਦਾ, ਪੰਜਾਬੀ ਹੋਰ ਹੀ ਤਰ੍ਹਾਂ ਬੋਲੀ ਜਾਣਗੀਆਂ ਹੈ ਨਾ, ਜਿੱਦਾਂ ਪਤਾ ਨਹੀਂ ਮਤਲਬ ਘੋੜੇ ਨੂੰ ਘੋੜਾ ਕਹਿਣ ਵਾਲੇ ਕੰਮ ਹੋ ਜਾਂਦੇ ਆ ਉਹਨਾਂ ਦੇ, ਵੀ ਤੂੰ ਖਾਣਾ ਖਾਧਾ ਇੱਦਾਂ। ਭਾਈ ਸੀਰੀਅਸਲੀ ਆਹ ਚੀਜ਼ਾਂ ਬਾਹਰ ਕੱਢੋ, ਆਹ ਕੱਖ ਨਹੀਂ ਹੈਗਾ। ਜਿੰਨੀ ਪੰਜਾਬੀਅਤ ਜ਼ਰੂਰਤ ਹੈ, ਇੱਥੇ ਮੈਂ ਪੰਜਾਬੀ 'ਚ ਗੱਲ ਕਰ ਰਹੀ ਹਾਂ, ਜਿਹੜਾ ਮੈਂ ਉਹ ਗੱਲ ਆਪਣੀ ਕਿੰਨੇ ਵਧੀਆ ਤਰੀਕੇ ਨਾਲ ਰੱਖ ਸਕਦੀ ਹਾਂ, ਹੋਰ ਕਿਸੇ ਨਹੀਂ ਹੈ ਸ਼ਾਇਦ, ਕਿਉਂਕਿ ਉਸ ਚੀਜ਼ ਦੇ ਉੱਤੇ ਕਮਾਂਡ ਮੇਰੀ ਵਧੀਆ ਆ, ਉਹ ਇਸ ਕਰਕੇ ਕਿਉਂਕਿ ਸਿੱਖੀ ਆਪਾਂ ਪੰਜਾਬੀ ਮਾਂ ਬੋਲੀ ਹੈ ਨਾ। ਅਤੇ ਇਹ ਚੀਜ਼ਾਂ ਸਾਨੂੰ ਸਾਡੇ ਦਿਮਾਗ 'ਚ ਲਿਆਉਣੀਆਂ ਪੈਣੀਆਂ ਕਿ ਜਿਹੜੀ ਭਾਸ਼ਾ ਆ ਸਾਡੀ ਸਾਰਿਆਂ ਤੋਂ ਉੱਤੇ ਆ। ਇਹ ਫੀਲ ਲਿਆਉਣਾ ਪੈਣਾ ਵੀ ਕਿਉਂ ਅੰਗਰੇਜ਼ੀ ਸਾਰੇ ਨਿਊ ਵਰਲਡ ਆਰਡਰ ਵਾਲੇ ਕਹਿੰਦੇ ਆ ਨਾ ਵੀ 1 ਲੈਂਗੁਏਜ 1 ਨੇਸ਼ਨ, ਇਹ ਬਲਾ ਬਲਾ ਬਲਾ, ਕਿਉਂ ਨਹੀਂ ਉਹ ਸਿੱਖ ਰਾਜ ਹੋਊਗਾ? ਮੇਰਾ ਮੰਨਣਾ ਕਿ ਉਹ ਸਿੱਖ ਰਾਜ ਹੋਊਗਾ, ਕਿਉਂਕਿ ਰਾਜਾ ਉਹ ਹੁੰਦਾ ਜਿਹੜਾ ਆਪਦੀ ਪ੍ਰਜਾ ਨੂੰ ਕਦੀ ਭੁੱਖਾ ਨਹੀਂ ਮਰਨ ਦਿੰਦਾ। ਅਤੇ ਸਿੱਖਾਂ ਦੇ ਵਿੱਚ ਉਹ ਵਾਲੀ ਪਾਵਰ ਜਿਹੜੀ ਹੈ ਨਾ ਗੁਰੂ ਸਾਹਿਬ ਨੇ ਆਪ ਭਰੀ ਆ। ਆਪਾਂ ਆਪ ਘੱਟ ਖਾ ਲਾਂਗੇ, ਪਰ ਨਾਲ ਦਾ ਕੋਈ ਬੰਦਾ ਬੈਠਾ ਨਾ ਨਾਲ ਭੁੱਖਾ, ਆਪਾਂ ਆਪ ਦਾ ਹਿੱਸਾ ਕੱਢ ਕੇ ਦੇ ਦਾਂਗੇ, ਬਾਈ ਤੂੰ ਖਾ ਲਾ। ਰਾਜ ਉਹ ਬੰਦਾ ਕਰਦਾ, ਰਾਜ ਉਹਦਾ ਹੀ ਹੁੰਦਾ ਜਿਹੜੀ ਕਹਿ ਲਓ ਵੀ ਉਹ ਆਪਣੀ ਜਿਹੜੀ ਪ੍ਰਜਾ ਸੁਖੀ ਹੁੰਦੀ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਗੱਲ ਕਰੀਏ ਤਾਂ ਸਾਰੇ ਜਣੇ ਸੁਖੀ ਸੀ। ਮਹਾਰਾਜਾ ਰਣਜੀਤ ਸਿੰਘ ਜੀ ਆਪ ਪੰਡਾ ਸਿਰ 'ਤੇ ਚੱਕ ਕੇ ਦੇ ਕੇ ਆਉਂਦੇ ਸੀ ਲੋਕਾਂ ਦੇ ਘਰਾਂ 'ਚ ਹੈ ਨਾ। ਅਤੇ ਇਹ ਸਾਰੀਆਂ ਚੀਜ਼ਾਂ ਇੱਕ ਰਾਜ ਕਰਨ ਦੇ ਗੁਣ ਸਾਡੀ ਸਿੱਖਾਂ ਦੇ ਵਿੱਚ ਕਹਿ ਲਓ ਵੀ ਸੱਭਿਅਤਾ ਵਿੱਚ ਜਾਂ ਸਾਡੇ ਸਿੱਖ ਰਾਜ 'ਚ ਸਾਰਾ ਕੁਛ ਇਹ ਸੀ। ਅਤੇ ਸਾਡੀਆਂ ਇਹ ਚੀਜ਼ਾਂ ਸਾਡੇ ਖੂਨ 'ਚ ਨੇ, ਅਤੇ ਇਹਨਾਂ ਨੂੰ ਉਹ ਕਰਕੇ ਮਤਲਬ ਇਸ ਚੀਜ਼ ਨੂੰ ਸਮਝ ਕੇ, ਅਤੇ ਮਾਫ਼ ਕਰੋ ਮੈਂ ਟਾਈਮ ਵੱਧ ਲੈ ਰਹੀ ਹਾਂ,
ਤੇ ਇੱਥੇ ਆਉਣ ਦੀ ਜ਼ਰੂਰਤ ਆ ਵੀ ਆਪਾਂ ਮੇਨ ਹੁਣ ਮੈਂ ਦੱਸਾਂ ਕਿ ਮੈਂ ਆਪਣੇ ਲੈਵਲ ਤੇ ਕੀ ਕਰ ਰਹੀ ਹਾਂ। ਮੈਂ ਪੰਜਾਬੀ ਦੀਆਂ ਕਲਾਸਾਂ ਮੈਂ ਘਰੋਂ ਦਿੰਦੀ ਹੁੰਦੀ ਹਾਂ ਬੱਚਿਆਂ ਨੂੰ ਵੀ ਜਿੰਨੇ ਪੰਜਾਬੀ ਸਿੱਖਣੀ ਆ ਉਹ ਮੇਰੇ ਘਰੇ ਵੱਡਾ ਸਾਰਾ ਉਹ ਲੱਗਾ ਹੋਇਆ ਆਪਣਾ ਹੁੰਦਾ ਨਾ ਵੀ ਅਸੀਂ ਲਾ ਦਿੰਦੇ ਹੁੰਦੇ ਹਾਂ ਪੋਸਟਰ ਪੰਜਾਬੀ ਵਾਲਾ, ਉਹ ਸਾਰਾ ਕੰਧ ਜਿੱਡਾ ਸਾਡੇ ਉਹ ਲੱਗਾ ਹੋਇਆ। ਤੇ ਜਿੰਨਾ ਵੀ ਕੋਸ਼ਿਸ਼ ਹੁੰਦੀ ਆ ਵੀ ਪੰਜਾਬੀ ਇੱਕ ਅੱਧੇ ਜਵਾਕ ਨੂੰ ਵੀ ਸਿਖਾਤੀ ਤੇ ਸਮਝੋ ਸਾਡਾ ਜੀਣਾ ਸਫਲ ਆ, ਸਾਡਾ ਬਾਹਰ ਆਇਆ ਸਫਲ ਹੋ ਗਿਆ। ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਇਓ, ਬਾਕੀ ਪੰਜਾਬ ਪੰਜਾਬੀਅਤ ਜਿੰਦਾਬਾਦ। ਤੇ ਹੁਣ ਮੈਂ ਅਖੀਰ ਕਰਾਂਗੀ ਇੱਕ ਜਕਾਰੇ ਦੇ ਨਾਲ, ਤੇ ਜਕਾਰੇ ਚੜ੍ਹਦੀ ਕਲਾ ਦੀ ਨਿਸ਼ਾਨੀ ਹੁੰਦੀ ਹੈ ਤੇ ਜਕਾਰੇ ਦਾ ਜਵਾਬ ਆ ਜਿਹੜਾ ਪੂਰੀ ਚੜ੍ਹਦੀ ਕਲਾ 'ਚ ਦਿਓ। ਬਾਕੀ ਅਕਾਲ ਪੁਰਖ ਸਹਾਏ ਹੋਣ ਤੇ ਹੱਥ ਖੜਾ ਕਰਕੇ ਦਿਓ, ਕਿਉਂਕਿ ਜਕਾਰੇ ਨੇ ਜਿਹੜੇ ਅਣਖਾਂ ਦੀ ਨਿਸ਼ਾਨੀ ਗੈਰਤਾਂ ਦੀ ਨਿਸ਼ਾਨੀ ਹੁੰਦੀ ਆ ਤੇ ਚੜ੍ਹਦੀ ਕਲਾ ਦੀ ਨਿਸ਼ਾਨੀ ਹਮੇਸ਼ਾ ਸਿਰ ਉੱਚਾ ਕਰਕੇ ਤੇ ਹੱਥ ਖੜਾ ਕਰਕੇ ਦਿੱਤੀ ਜਾਂਦੀ ਆ। ਤੇ ਜਕਾਰੇ ਦਾ ਜਵਾਬ ਪੂਰਾ ਗੱਜ ਵੱਜ ਕੇ ਦਿਓ। ਤੇ ਬਾਕੀ ਭੁੱਲਾ ਚੁੱਕਾਂ ਦੀ ਮਾਫੀ, ਸਮਾਂ ਮੈਂ ਵੱਧ ਲੈ ਲਿਆ ਉਸ ਲਈ ਵੀ ਮਾਫੀ, ਥੋੜੀ ਜਿਹੀ ਜਜ਼ਬਾਤੀਆਂ ਜ਼ਿਆਦਾ ਬੋਲ ਜਾਂਦੀਆਂ। ਬਾਕੀ ਜਕਾਰੇ ਦਾ ਜਵਾਬ ਦਿਓ ਜੀ ਹੁਣ। ਬੋਲੇ ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਜੀ, ਬਸ ਇਹ ਚੜ੍ਹਦੀ ਕਲਾ ਤੇ ਬੁਲੰਦ ਹੌਸਲੇ ਕਾਇਮ ਰੱਖਿਓ। ਦੁਨੀਆ ਤੇ ਰਾਹ ਸਾਡਾ ਹੋਣਾ, ਇਹਨਾਂ ਦਾ ਨਹੀਂ। ਤੇ ਬਾਕੀ ਚੜ੍ਹਦੀ ਕਲਾ ਭਾਈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਹੁਤ ਜ਼ਿਆਦਾ ਭੈਣ। ਕੁਝ ਕੁ ਸਵਾਲ ਆਏ ਆ, ਮੈਂ ਦੇਖਦਾ ਕਿ ਇੱਕ ਹੈਗਾ ਕਿ ਪੰਜਾਬ ਨੂੰ ਕਿਸ ਤੋਂ ਬਚਾਉਣਾ। ਜਿਹੜੇ ਅੱਜ ਤੁਹਾਨੂੰ ਤੱਤ ਦਿਖਾਲੇ ਆ ਜਾਂ ਅੰਕੜੇ ਦਿਖਾਲੇ ਆ ਜਾਂ ਜੋ ਕੁਝ ਹੋ ਰਿਹਾ ਉਸ ਤੋਂ ਬਚਾਉਣਾ ਹੈ। ਐਜੂਕੇਸ਼ਨ ਦੀ ਗੱਲ ਹੋਈ ਆ, ਮੈਂ ਲੱਗਦਾ ਹੋ ਕਿ ਮੈਨੂੰ ਸਭ ਤੋਂ ਜ਼ਿਆਦਾ ਤੇ ਦੇਣਾ ਚਾਹੀਦਾ ਕਿ ਐਜੂਕੇਸ਼ਨ ਨੂੰ ਧਿਆਨ ਦੇਣਾ ਚਾਹੀਦਾ। ਹਾਂਜੀ ਜ਼ਰੂਰ। ਇੱਕ ਅੰਗਰੇਜ਼ੀ ਦੀ ਕਹਾਵਤ ਆ, ਉਹ ਕਹਿੰਦੇ ਆ ਕਿ ਗਿਵ ਅ ਮਨ ਅ ਫਿਸ਼ ਹੀ ਈਟਸ ਫॉर ਅ ਡੇ, teach a man to fish he eats for life. And that's what education is. It's empowering. If we can educate our future kids in Punjab to reduce, reuse, recycle just water. ਜਦੋਂ ਅਸੀਂ ਸਕੂਲ 'ਚ ਹੁੰਦੇ ਸੀਗੇ ਛੋਟੇ ਹੁੰਦੇ, ਉਹ ਕਹਿੰਦੇ ਸੀਗੇ ਜਦੋਂ ਤੁਸੀਂ ਦੰਦ ਬਰਸ਼ ਕਰੀਦੇ ਆ ਤੇ ਤੁਸੀਂ ਟੂਟੀ ਬੰਦ ਕਰ ਦਿਓ ਤਾਂ ਪਾਣੀ ਬਚਦਾ। How many kids in Punjab know this? How much can we create syllabuses, curriculum and teach people in Punjab and future education? Another question is, how else can we help Punjab? So we've got a plan, but I don't think I can share this with you right now because I think we need to build more momentum before we come to that point. So I urge the people in this room that the next time I come back to Toronto, we need more people here. This message of what's going on and how we take this forward needs to happen on a bigger scale. We need more people caring about Punjab. I don't know, maybe it was the time of day, maybe it was the Sunday, maybe it wasn't well advertised enough. I don't know. We need to come together now, touch base and say, how do we now get what's happening in Punjab so that everybody, every Punjabi knows that this is the situation with us. Another question is, saving Sikhi, the prerequisite of saving Punjab? Absolutely. Where Sikhi is solid, things automatically fall in place. I 100% believe that Sikhi Prachar needs to happen. But remember, there's people that will come and start doing Sikhi Prachar and they'll be stopped because the place in Punjab at the moment, people at the moment care about those people that come and put bread on your table. Why is Christian missionaries, why are they so successful in Punjab? Because they feed, they help. And when they do that, people think, oh, but this is Rabia. So we need to, as well as do Sikhi Prachar, we need to look at the understanding of tackling the issues in Punjab at the moment also. Is Khalistan the only solution? As an organization, for saving Punjab, we stay apolitical, we stay away from actual political issues. But me personally, I think having Azadi would help us hugely. And I'll explain why. If your borders are allowing the drugs in, it's because the borders aren't controlled by you. And the moment the borders are controlled by you, you will stop the drugs from coming in. When international riparian law is exercised, it's under international borders.
Why is our water being diverted? Because the Indian government at the moment can divert it, and we're a state, they can't do anything. The moment we have autonomy or self-determination, that water needs to come back to us legally. It'll have to come back to us. If you're in charge of your own state and you have autonomy, would you have Hindi as your main language? So if at the moment Punjab ਦੇ ਵਿੱਚ ਜਿਹੜੀ ਮਰਜ਼ੀ ਪਾਰਟੀ ਰੂਲ ਕਰਦੀ ਹੋਵੇ, ਰਿਮੋਟ ਕੰਟਰੋਲ ਤਾਂ ਦਿੱਲੀ ਕੋਲ ਹੀ ਆ, ਤੇ ਜਦ ਤੱਕ ਦਿੱਲੀ ਤੱਕ ਰਹੂਗਾ ਉਦੋਂ ਤੱਕ ਤਾਂ ਇਹ ਮਸਲੇ ਦਾ ਹੱਲ ਤਾਂ ਨਹੀਂ ਉੱਠ ਸਕਦੇ। ਜੇ ਉੱਠਦਾ ਹੋਵੇ ਤਾਂ ਮੈਨੂੰ ਲੱਗਦਾ 40 ਸਾਲਾਂ ਦੇ ਵਿੱਚ ਕੁਛ ਨਾ ਕੁਛ ਅਸੀਂ ਕਰ ਲੈਂਦੇ, ਪਰ ਇਹਦਾ ਤਾਂ ਸਾਨੂੰ ਇਹੀ ਸੋਚਣਾ ਚਾਹੀਦਾ ਕਿ ਜੇ ਯੂਨਾਈਟਿਡ ਨੇਸ਼ਨਸ ਨੇ ਆਪਣਾ ਸਿੱਖਾਂ ਨੂੰ ਦਿੱਤਾ ਹੋਇਆ ਅਧਿਕਾਰ ਕਿ ਤੁਸੀਂ ਖੁਦ ਮੁਖਤਿਆਰੀ ਵੱਲ ਚੱਲ ਸਕਦੇ ਆ, ਤਾਂ ਤੁਸੀਂ ਦੁਨੀਆ ਦੇ ਵਿੱਚ ਆਪਣੀ ਹੋਣ ਦੀ ਗੱਲ ਕਰ ਸਕਦੇ ਆ। ਯੂਕਰੇਨ ਦੇ ਵਿੱਚ ਅੱਜ ਲੜਾਈ ਲੜ ਰਹੇ ਆ ਤੇ ਘਰ ਘਰ ਗੱਲ ਕਰ ਰਹੇ ਆ ਕਿ ਯੂਕਰੇਨ ਨੂੰ ਆਜ਼ਾਦੀ ਦੀ ਚਾਹੀਦੀ ਹੈ, ਤੇ ਯੂਕਰੇਨ ਅਤੇ ਪੰਜਾਬ ਦੇ ਵਿੱਚ ਕੀ ਫਰਕ ਆ? ਯੂਕਰੇਨ ਦੀ ਲੜਾਈ ਰਸ਼ੀਆ ਨਾਲ ਆ ਤੇ ਸਾਡੀ ਸੈਂਟਰਲ ਸਰਕਾਰ ਨਾਲ ਆ ਕਿ ਸਾਨੂੰ ਆਪਣੀ ਖੁਦ ਮੁਖਤਿਆਰੀ ਦਿਓ। ਤਾਂ ਇਹ ਤਾਂ ਮਨੁੱਖੀ ਅਧਿਕਾਰ ਆ, it's actually a human right. Under the 1966 Article 3 of the International Covenant of Social Cultural Rights, you have the right to self-determination. So if you have the right to self-determination, why would you want your own homeland? How do you think countries were made? Countries were made because then people came and said, I want my own country. We believe we have a different philosophy, a different school of thought. Why can't we be independent? So for me personally, as an independent, I 100% believe that independence is a way forward. As an organization, we're tackling the issues as issues and then looking for solutions to them issues on a macro level and micro level. So another question was, what are the solutions? Like I said, there's loads of solutions. We're talking about the kind of things we're talking about is reinventing, reimagining Punjab. Dubai says 2030 Dubai, the line. We're talking 2040 Punjab. Rainwater conservation plants, solar farming within Punjab, vertical farming, organic farming, places where you could look at a pind in Punjab, a model pind, and think, I would want to live there. That's like America. I want to live there. I could spend my life there. And basically designing Punjab, reselling it, that it makes it desirable so that we can invest back in Punjab. And we've done a lot of groundwork on the actual project itself. It's launching towards the end of this year. It's called the My Pind project. And when we get to that point, I will definitely be back in Toronto, and hopefully we get to launch that with you guys together, so that we've started a pilot. We're doing things at the moment in Punjab, but it's about actually looking at how we can build our own systems in Punjab, how we can be autonomous but on a village level, so that we're in control of what happens in our village, that we've got control of our education in our school, our gurdwara are the best, and it's about putting that infrastructure in place. But for that, we need all your minds together. Everyone here at the moment can do something, whether it's sharing a post, whether it's forwarding a post, whether it's writing an article, whether it's just going through the news and sending me articles and saying, look, this is interesting, because I don't always have the time. And I don't have a huge team at the moment. It's what I'm building at the moment. And this is going to be us collectively. So there's a pull-up banner outside. If anyone would like to be a volunteer in any way, whether it's looking at research, whether it's just writing a post, whether it's making a video, whether it's just having a stall at a gurdwara and giving our leaflets out, whatever it is, however it is, just helping us out. Please scan the code and follow what it says on there, and then we'll be in touch very soon. But it's about now moving forward from this. We understand the situation, and the next part after that situation is now we've defined the problem, we're researching the problem, and we're discussing it. But once we select our solutions, we need to test them and then move forward from them. So it's getting to that point of now when we start looking at, okay, Punjab's groundwater is depleting. How do we refill it? Rainwater conservation, or crop diversification, going away from certain crops that we sell, creating a market for them crops. How do we bring organic farming back into Punjab? Kiddaan ਅਸੀਂ ਜੈਵਿਕ ਕਿਸਾਨੀ ਮੁੜ ਕੇ ਲਿਆਈਏ ਪੰਜਾਬ ਨੂੰ? So the solutions ਜਿਹੜੇ ਸਾਡੇ researcher ਆ ਉਹ ਬਹੁਤ
ਸੋਚ ਸਮਝ ਕੇ ਉਹ ਸੋਲੂਸ਼ਨ ਲੱਭ ਰਹੇ ਆ ਇਸ ਵੇਲੇ। ਅਤੇ ਜਦੋਂ ਸਾਡੇ ਕੋਲ ਉਹ ਤਿਆਰ ਹੋ ਜਾਵਾਂਗੇ ਅਸੀਂ ਤੁਹਾਨੂੰ ਪੇਸ਼ ਕਰਨ ਨੂੰ ਤਿਆਰ ਹੋਵਾਂਗੇ। ਸਾਡੇ ਕੋਲ ਹੈ ਬਹੁਤ ਕੁਛ ਕਰਨ ਨੂੰ, ਪਰ ਉਹਦੇ ਵਾਸਤੇ ਸਾਨੂੰ ਇਕਜੁੱਟ ਹੋਣਾ ਪੈਣਾ। ਸਾਨੂੰ ਆਪਣੇ ਇਕੱਲੇ ਬੰਦੇ ਨੂੰ ਆਪਣੇ ਪਿੰਡ ਵੱਲ ਧਿਆਨ ਦੇਣਾ ਪੈਣਾ। ਜੇ ਅਸੀਂ ਸਾਰੇ ਜਾਣੇ ਆਪਣਾ ਪਿੰਡ ਸੰਭਾਲ ਲਈਏ ਤਾਂ ਪੰਜਾਬ ਆਪ ਹੀ ਬਚ ਜੂਗਾ। ਪਰ ਆਪਣਾ ਫਰਜ਼ ਸਮਝੋ ਕਿ ਮੇਰਾ ਪਿੰਡ ਆ, ਮੈਂ ਉਹ ਪਿੰਡ ਨੂੰ ਹੁਣ ਅੱਗੇ ਲੈ ਜਾਣਾ ਆ। ਅਤੇ ਤੁਸੀਂ ਦੇਖਿਓ ਕਿ ਪੂਰਾ ਪੰਜਾਬ ਇੱਦਾਂ ਹੀ ਬਚਣਾ। ਸੇਵਿੰਗ ਪੰਜਾਬ ਵਰਗੀਆਂ ਸੰਸਥਾ ਨੇ ਨਹੀਂ ਬਚਾਉਣਾ, ਇਹ ਲੋਕਾਂ ਨੇ ਹੀ ਬਚਾਉਣਾ। ਠੀਕ ਹੈ ਜੀ, ਮੈਨੂੰ ਲੱਗਦਾ ਸਵਾਲ ਸਾਰੇ ਹੋ ਗਏ ਆ। ਕਿਸੇ ਕੋਲ ਹੋਰ ਕੋਈ ਸਵਾਲ? ਹਾਂਜੀ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਆ ਰਹੀ ਹੈ ਜੀ? ਹਾਂਜੀ, ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਆਪਣੇ ਕੁਝ ਵਿਊ ਸ਼ੇਅਰ ਕਰਨਾ ਚਾਹੁੰਦਾ ਜੀ। ਜਿੱਦਾਂ ਭਾਜੀ ਕਹਿੰਦੇ ਸੀ ਕਿ ਤੁਹਾਡੇ ਤੁਸੀਂ ਕੋਈ ਸੁਜੈਸ਼ਨ ਜਾਂ ਕੋਈ ਸੋਲਿਊਸ਼ਨ ਤੁਸੀਂ ਕੀ ਦੇਣਾ ਚਾਹੁੰਦੇ ਹੋ, ਤਾਂ ਮੈਂ ਕੁਝ ਕੁ ਸਾਲ ਪਹਿਲਾਂ ਵੀਡੀਓ ਵੇਖੀ ਸੀ ਜਿਹਦੇ 'ਚ ਇੱਕ ਮੁਸਲਮਾਨ ਵੀਰ, ਸ਼ਾਇਦ ਉਹ ਯੂਪੀ ਤੋਂ ਸੀ ਜਾਂ ਮੱਧ ਪ੍ਰਦੇਸ਼ ਤੋਂ, ਤਾਂ ਉਹ IPS ਆਫਿਸਰ ਸੀ। ਅਤੇ ਜਦੋਂ ਉਹ ਰਿਟਾਇਰ ਹੋ ਗਿਆ ਤਾਂ ਉਹਨੇ ਆਪਣੀ ਇੱਕ ਵੋਲੰਟੀਅਰ ਔਰਗਨਾਈਜੇਸ਼ਨ ਚਲਾਈ ਜਿਹਦੇ 'ਚ ਉਹ ਆਪਣੀ ਕਮਿਊਨਿਟੀ ਦੇ ਲੋਕਾਂ ਨੂੰ ਐਜੂਕੇਟ ਕਰ ਰਿਹਾ ਸੀ ਜਾਂ ਪ੍ਰਪੇਅਰ ਕਰ ਰਿਹਾ ਸੀ IPS ਆਫਿਸਰ ਬਣਾਉਣ ਲਈ ਜਾਂ IAS ਆਫਿਸਰ ਬਣਾਉਣ ਵਾਸਤੇ। ਅਤੇ ਉਸ ਚੀਜ਼ ਦੇ ਉਹਨਾਂ ਨੂੰ ਰਿਜ਼ਲਟ ਵੀ ਮਿਲੇ। ਅਤੇ ਕਾਫੀ ਮੁਸਲਮਾਨ ਜਿਹੜੇ ਪਹਿਲਾਂ ਉਹਨਾਂ ਦੀ ਕਮਿਊਨਿਟੀ ਨੂੰ ਜਿਹੜੇ ਬਿਲੋਂਗ ਕਰਦੇ ਸੀ ਅਤੇ ਉਹ ਉਸ ਪੋਜੀਸ਼ਨ 'ਤੇ ਜਾਂ ਉਹਨਾਂ ਦੀ ਸਿਲੈਕਸ਼ਨ ਹੋਣੀ ਸ਼ੁਰੂ ਹੋਈ ਹੈ। ਤਾਂ ਮੈਂ ਸੋਚਦਾ ਕਿ ਪੰਜਾਬ ਦੇ ਵਿੱਚ ਲਗਭਗ 13,000 ਪਿੰਡ ਨੇ, ਅਤੇ ਹਰ ਇੱਕ ਪਿੰਡ 'ਚੋਂ ਲਗਭਗ ਮਤਲਬ ਕਹਿ ਲਓ 15-20 ਪਰਿਵਾਰ ਤਾਂ ਬਾਹਰ ਨੇ। ਅਤੇ ਜੇ ਅਸੀਂ, ਕਿਉਂਕਿ ਹੁਣ ਅਸੀਂ ਆਪਣੇ ਪੰਜਾਬ ਦੇ ਐਜੂਕੇਸ਼ਨ ਸਿਸਟਮ 'ਤੇ ਡਿਪੈਂਡ ਨਹੀਂ ਰਹਿ ਸਕਦੇ, ਅਤੇ ਜੇ ਅਸੀਂ ਆਪ ਪਿੰਡ ਵਾਲੇ ਇੱਕ ਟੀਚਰ ਹਾਇਰ ਕਰੀਏ ਹਰ ਇੱਕ ਫੀਲਡ ਦਾ, ਚਾਹੇ ਉਹ ਲੋਅ ਦੇ ਵਿੱਚ ਹੋਵੇ, ਚਾਹੇ ਉਹ ਸੋਫਟਵੇਅਰ ਦੀ ਲਾਈਨ ਦੇ ਵਿੱਚ ਹੋਵੇ, ਜੇ ਅਸੀਂ ਆਪ ਇਹ ਇੱਕ ਉਪਰਾਲਾ ਕਰੀਏ ਤਾਂ ਅਸੀਂ ਵੀ ਆਪ ਕੁਝ ਕਰ ਸਕਦੇ ਹਾਂ। ਕਿਉਂਕਿ ਹਰ ਇੱਕ ਪਿੰਡ 'ਚੋਂ 15-15, 20-20 ਪਰਿਵਾਰ ਤਾਂ ਬਾਹਰ ਆਏ ਹੋਏ ਨੇ। ਅਤੇ ਅਸੀਂ ਜੇ ਉਹਨਾਂ ਦੀ, ਜਿਵੇਂ ਭਾਜੀ ਨੇ ਕਿਹਾ ਕਿ ਅਸੀਂ ਫਾਈਨੈਂਸ਼ੀਅਲੀ ਵੀ ਸਟਰੋਂਗ ਆ, ਸਾਨੂੰ ਇਸ ਚੀਜ਼ 'ਚ ਵੀ ਕੋਈ ਦਿੱਕਤ ਨਹੀਂ ਹੋਣੀ ਕਿ ਅਸੀਂ ਕੋਈ ਇੱਕ ਚੰਗੇ ਟੀਚਰ ਵੀ ਹਾਇਰ ਕਰੀਏ ਆਪਣੇ ਪੰਜਾਬ ਦੇ ਵਾਸਤੇ। ਧੰਨਵਾਦ ਜੀ। ਹਾਂਜੀ, ਬਹੁਤ ਵਧੀਆ ਸੁਝਾਅ ਸੀ ਭਾਈ ਸਾਹਿਬ ਦੇ ਕਿ ਕਿਸ ਤਰ੍ਹਾਂ ਅਸੀਂ ਆਪਣੇ ਪਿੰਡਾਂ ਵੱਲ ਧਿਆਨ ਦੇ ਸਕਦੇ। ਹਾਂਜੀ, ਆਓ ਜੀ ਜ਼ਰੂਰ। ਹਾਂਜੀ, ਤੁਸੀਂ ਵੀ ਆ ਜਾਓ। ਮੈਂ ਤੁਹਾਡੀ ਵੀ ਸੁਝਾਅ ਸਾਰਿਆਂ ਦੀ ਸੁਣਨਾ ਆਇਆ। ਹਾਂਜੀ ਭਾਈ ਸਾਹਿਬ, ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਟ ਫॉर 2 ਮਿੰਟਸ, ਕਾਫੀ ਸਮਾਂ ਹੋ ਗਿਆ। ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਦੇਖੋ, ਸਾਰੇ ਆਪਾਂ ਬਿਮਾਰੀ ਜੋ ਇੱਥੇ ਫੈਲ ਚੁੱਕੀ ਹੈ, ਸਾਰੀ ਪ੍ਰੋਬਲਮ ਆ ਚੁੱਕੀ ਹੈ, ਉਹਦੇ ਬਾਰੇ ਵਿੱਚ ਕਾਫੀ ਡਿਟੇਲ ਦੇ ਵਿੱਚ ਆਪਾਂ ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਤੋਂ ਸੁਣਿਆ। ਸੋਲੂਸ਼ਨ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਰਿਸੋਰਸਿਸ ਹੈਗੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਯੂਟੀਲਾਈਜ਼ ਕਰਨਾ, ਚਲੋ ਆਉਣ ਵਾਲੇ ਸਮੇਂ 'ਚ ਵੀ ਦੇਣਗੇ ਪ੍ਰੋਗਰਾਮ। ਮੈਂ ਕੀ ਕਹਿਣਾ ਚਾਹੁੰਦਾ ਸੀ, ਮੈਂ ਕਾਫੀ ਆਪਣੇ ਤੌਰ 'ਤੇ ਰਿਸਰਚ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਡੀ ਜਿਹੜੀ ਕੌਮ ਸੀ ਚੜ੍ਹਦੀ ਕਲਾ ਤੋਂ ਜਿੱਥੇ ਹੁਣ ਆਪਾਂ ਖੜ੍ਹੇ ਇੱਥੇ ਕਿਵੇਂ ਆ ਗਈ। ਜਦੋਂ ਹਿਸਟਰੀ ਰਿਵੀਲ ਕਰਦੀ ਬਾਈ ਇਟਸੈਲਫ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਆਪਾਂ ਬਹੁਤ ਵੱਡਾ ਇੱਕ ਮਿਆਰੀ ਆਪਣੇ ਇਤਿਹਾਸ ਦੇ ਵਿੱਚ ਸਮਝਦੇ ਇੱਕ ਵੱਡਾ ਪੜਾਅ ਸੀ, ਉਹਦਾ ਰਾਜ ਜਾਣ ਦੇ ਬਾਅਦ ਜਿਹੜੇ ਉਹਦੇ ਆਪਣੇ ਰਾਜ ਦੇ ਵਿੱਚ ਜਿਹੜੀ ਸਿੱਖਾਂ ਦੀ ਗਿਣਤੀ ਸੀ, ਉਹ ਕਦੇ ਐਡੀ ਵੱਡੀ ਕਨਫਰਮ ਤਾਂ ਨਹੀਂ ਹੋਈ, ਪਰ ਫਿਰ ਵੀ ਕਹਿੰਦੇ ਸੀ ਕਿ 20 ਮਿਲੀਅਨ ਸਿੱਖ ਉਦੋਂ ਦੇ ਉਸ ਵੇਲੇ ਰਾਜ ਦੇ ਵਿੱਚ ਸੀ। ਜਿਹੜੇ ਉਸ ਤੋਂ ਰਾਜ ਖੁਸ਼ਦਾਨ ਦੇ ਬਾਅਦ 10 ਸਾਲਾਂ ਦੇ ਵਿੱਚ ਕੁਛ 1 ਲੱਖਾਂ ਤੱਕ ਹੀ ਸੀਮਤ ਹੋ ਕੇ ਰਹਿ ਗਏ। ਉਹ ਬਾਕੀ ਦੇ ਲੋਕ ਕਿੱਥੇ ਗੱਲ ਗਏ। ਜਦੋਂ ਰਾਜ ਜਾਂਦਾ ਉਹ ਤੋਂ ਇਹ ਸਾਬਤ ਹੁੰਦਾ ਕਿ ਜਿਹੜੀ ਤੁਹਾਡੀ ਕੌਮ ਹੈਗੀ ਆ, ਜੇ ਉਹਨੂੰ ਕੋਈ ਸਾਂਭਣ ਵਾਲਾ ਨਾ ਹੋਵੇ ਨਾ ਪਿੱਛੋਂ, ਤਾਂ ਖਿੰਡ ਜਾਂਦੀ ਹੈ। ਸਾਡਾ ਪੰਥ, ਸਾਡੀ ਕੌਮ ਉਦੋਂ ਵੀ ਖਿੰਡ ਗਈ ਸੀ ਬਹੁਤ ਬੁਰੀ ਤਰ੍ਹਾਂ, ਅਤੇ ਉਦੋਂ ਦੀ ਖਿੰਡੀ ਹੋਈ ਮੁੜ ਕੇ ਨਹੀਂ ਸੰਭਲ ਸਕੀ। ਧਾਰਮਿਕ ਤੌਰ 'ਤੇ ਟੁੱਟ ਗਿਆ। ਉਸ ਤੋਂ ਪਹਿਲੀ ਵਾਰ ਇਹ ਦੇਖਿਆ ਗਿਆ, ਹਿਸਟਰੀ ਨੋਟ ਕਰਿਓ, ਜੇ ਕੋਈ ਉਸ ਮਤ ਨੂੰ ਮੰਨਣ ਵਾਲਾ ਹੋਵੇ ਤਾਂ ਬੁਰਾ ਨਾ ਮਨਾਇਓ। ਇਹ ਜਿਹੜੇ ਸਾਰੇ ਨਿਰੰਕਰੀ ਜਿਹੜੇ ਜਾਂ ਦੂਜੇ ਉਦੋਂ ਬਾਅਦ ਦੀਆਂ ਜਿਹੜੇ ਵਡੇਰੇ ਜਾਂ ਦੂਜੇ ਸਾਰੀਆਂ ਸੰਸਥਾਵਾਂ ਚੱਲੀਆਂ ਨੇ, ਇਹ ਸਮੇਂ-ਸਮੇਂ ਜਦੋਂ ਕੌਮ ਹਾਰਦੀ ਰਹੀ ਹੈ,
ਉਦੋਂ ਇਹ ਬਿਮਾਰੀਆਂ ਜਿਹੜੀਆਂ ਫੈਲਦੀਆਂ ਗਈਆਂ ਨੇ। 84 ਤੋਂ ਬਾਅਦ ਵੀ ਕਈ ਵਾਰ ਆਪਾਂ ਦੇਖਿਆ ਕਿ ਸੰਤਾਂ ਦੀਆਂ ਹੇੜਾਂ ਤੁਰੀਆਂ ਫਿਰਦੀਆਂ ਸੀ ਪੰਜਾਬ ਦੇ ਵਿੱਚ, ਹਰ ਕੋਈ ਸੰਤ ਹੀ ਸੀ, ਤਾਂ ਉਹਨਾਂ ਨੇ ਕੀ ਕੰਮ ਕੀਤੇ ਆ ਅਤੇ ਸਿੱਖੀ ਅੱਜ ਕਿੱਥੇ ਖੜੀ ਆ। ਸੋ ਸਾਡੀ ਲੀਡਰਸ਼ਿਪ ਜਿਹੜੀ ਆ ਅਨਫੋਰਚੂਨੇਟਲੀ ਜਿਹੜੀ ਸਾਡੀ ਪੋਜੀਸ਼ਨਸ ਆ, ਸਾਡੀਆਂ ਸੰਸਥਾਵਾਂ ਪਰ ਕਾਬਜ ਹੋਈ ਬੈਠੀ ਆ, ਉਹ ਸਿੱਖਾਂ ਦੀ ਕਦੇ ਵੀ ਜਿੱਤ ਨੂੰ ਡਿਫਾਈਨ ਕਰਕੇ ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਇੰਟਰਪ੍ਰੇਟ ਨਹੀਂ ਕਰ ਸਕੇ। ਉਹਨਾਂ ਦਾ ਫੇਲੀਅਰ ਹੈ। ਸਾਨੂੰ ਗੁਰਦੁਆਰਿਆਂ ਵਿੱਚ ਅਸੀਂ ਅੱਜ ਵੀ ਜਾਂਦੇ ਹਾਂ, ਸਾਰੇ ਜਿੱਥੇ ਵੀ ਪ੍ਰਚਾਰ ਹੁੰਦਾ, ਚਲੋ ਇਕੱਲੇ ਗੁਰਦੁਆਰੇ ਨਾ ਕੋ, ਜਿੱਥੇ ਵੀ ਕੌਮ ਦਾ ਧਰਮ ਦਾ ਪ੍ਰਚਾਰ ਹੁੰਦਾ, ਗੱਲਾਂ ਸੁਣਾਈਆਂ ਜਾਂਦੀਆਂ ਨੇ, ਜ਼ਕਰੀਆ ਖਾਨ ਨੇ ਕੀਤਾ, ਆਹ ਕਰਤਾ, ਉਹ ਕਰਤਾ। ਹਾਊ ਇਟ ਇਜ਼ ਰੈਲੇਵੈਂਟ, ਅੱਜ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ? 84 ਦੇ ਬਾਅਦ ਕੀ ਹੋਇਆ? ਜ਼ਕਰੀਆ ਖਾਨ ਨਾਲੋਂ ਘੱਟ ਸੀ। ਦੂਸਰੀ ਗੱਲ, ਹਾਂਜੀ ਮੈਂ ਚਲੋ ਜ਼ਿਆਦਾ ਨਾ ਕਿਤੇ ਸਮਾਂ ਲੈ ਜਾਂ ਤੁਹਾਡਾ, ਮੇਰੇ ਕਹਿਣ ਤੋਂ ਮੁਰਾਦ ਸੀ ਕਿ ਜਦੋਂ ਕਿਤੇ ਕੌਮ ਨੇ ਕੋਈ ਜਿੱਤ ਰਿਕਾਰਡ ਕੀਤੀ, ਉਹਨੂੰ ਕਦੇ ਵੀ ਸਾਡੀ ਸਿਆਣੀ ਲੀਡਰਸ਼ਿਪ ਨੇ ਵਿਆਖਿਆ ਕਰਕੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਯੂਜ਼ ਨਹੀਂ ਕੀਤਾ। ਕਿਸਾਨ ਸੰਘਰਸ਼ ਮੋਰਚੇ ਨੇ ਇੱਕ ਬੜੀ ਦੇਰ ਬਾਅਦ ਜਿੱਤ ਰਿਕਾਰਡ ਕੀਤੀ ਸੀ, ਉਹਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਦੀਪ ਸਿੱਧੂ ਨੇ, ਜਾਂ ਉਸ ਤੋਂ ਬਾਅਦ ਕੁਛ ਹੋਰ ਨੌਜਵਾਨ ਨੇ, ਅਮਰਤਪਾਲ ਸਿੰਘ ਦੇ ਵਿੱਚ ਨਾਂ ਆਉਂਦਾ। ਉਹ ਸਾਰਿਆਂ ਨੇ ਮਿਲ ਕੇ, ਸਾਡੇ ਅਕਾਲੀਆਂ ਨੇ ਵੀ, ਸਾਡੀਆਂ ਸਾਰੀਆਂ ਸੰਸਥਾਵਾਂ ਨੇ ਮਿਲ ਕੇ, ਉੱਥੇ ਦੂਜਿਆਂ ਨੇ ਤਾਂ ਸਾਡੇ ਨਾਲ ਦੁਸ਼ਮਣੀ ਪਾਏ ਰੱਖੀ ਹੈ ਪੰਥ ਦੇ ਨਾਲ, ਚਾਹੇ ਉਹ ਕਾਂਗਰਸੀ ਆ, ਚਾਹੇ ਕਾਮਰੇਡ ਆ, ਚਾਹੇ ਹੁਣ ਆਪ ਵਾਲੇ ਕੋਈ ਹੋਣ, ਉਹਨਾਂ ਨੇ ਤਾਂ ਸਾਰਿਆਂ ਨੇ ਸਾਨੂੰ ਥੱਲੇ ਲਾਉਣਾ ਹੀ ਲਾਉਣਾ। ਸਾਡੇ ਆਪਣਿਆਂ ਨੇ ਵੀ ਜਿਹੜੇ ਕਹਿੰਦੇ ਸੀ ਐਡੇ ਦਾੜੇ ਵੀ ਨੇ, ਸਾਰਾ ਕੁਝ ਹੀ ਕਰਦੇ ਨੇ, ਸਾਰੀਆਂ ਸੰਸਥਾਵਾਂ ਵੀ ਉਹਨਾਂ ਦੇ ਹੱਥ ਵਿੱਚ ਨੇ। ਤਾਂ ਉਹਨਾਂ ਨੇ ਕੀ ਡਿਫਾਈਨ ਕੀਤਾ ਸਾਡੀ ਕੌਮ ਵਾਸਤੇ, ਕੀ ਸਾਨੂੰ ਸਿੱਟੇ ਕੱਢ ਕੇ ਸਾਡੀ ਕੌਮ ਨਿਰਾਸ਼ਾ ਵਿੱਚ ਕਿਉਂ ਚਲ ਗਈ, ਸਾਡੀ ਢਹਿੰਦੀ ਕਲਾ ਕਿਉਂ ਹੈ? ਕੋਈ ਵੀ ਅਸੀਂ ਭਾਵੇਂ ਨਿੱਕੀ ਜਿੱਤ ਵੀ ਹੋਵੇ, ਉਹਨੂੰ ਵੀ ਪ੍ਰੋਪਰਲੀ ਡਿਫਾਈਨ ਕਰਕੇ ਕੌਮ ਦੀ ਚੜ੍ਹਦੀ ਕਲਾ ਵਿੱਚ ਇੰਟਰਪ੍ਰੇਟ ਕਰਨਾ ਚਾਹੀਦਾ ਸੀ। ਉਹ ਕਦੇ ਵੀ ਨਹੀਂ ਹੋ ਰਿਹਾ, ਹੋਣਾ ਵੀ ਨਹੀਂ ਹੈ। ਗੱਲਾਂ ਪੱਥਰ ਯੁੱਗ ਦੀਆਂ ਦੱਸੀ ਜਾਂਦੇ ਨੇ, ਮੁਸ਼ਕਿਲ ਆਈਦੀ ਹੈ, ਉਹਦੇ ਨਾਲ ਕੋਈ ਰਿਲੇਟ ਹੀ ਨਹੀਂ ਕਰਦਾ, ਲਿੰਕ ਹੀ ਨਹੀਂ ਕਰਦਾ। ਜ਼ਕਰੀਆ ਖਾਨ ਨੇ ਇੰਨੇ ਲੋਕ ਮਾਰਤੇ। ਜਦੋਂ ਬ੍ਰਿਟਿਸ਼ ਨੇ ਟੇਕ ਓਵਰ ਕੀਤਾ ਸੀ, ਉਹਨਾਂ ਨੇ ਸਿੱਖਾਂ ਦੀ ਕਿੰਨੀ ਮਾਸਵ ਕਿਲਿੰਗ ਕੀਤੀ ਸੀ, ਇਹ ਕਿਸੇ ਨੂੰ ਪਤਾ? ਕਿਸੇ ਨੇ ਅੱਜ ਤੱਕ ਡਿਫਾਈਨ ਕੀਤਾ ਜਾਂ ਕਰੇਗਾ? ਜਿਹੜੇ ਜ਼ਕਰੀਆ ਖਾਨ ਉਹਨੇ ਲੋਕਾਂ ਨੂੰ ਨਹੀਂ ਮਾਰ ਸਕਿਆ ਜਿੰਨੇ ਬ੍ਰਿਟਿਸ਼ ਨੇ ਮਾਰਤੇ। ਜਿਹੜੀ ਕਰੋੜਾਂ ਦੇ ਵਿੱਚ ਆਬਾਦੀ ਸੀ, ਉਹ ਲੱਖਾਂ 'ਚ ਰਹਿ ਗਈ। ਕਿਉਂ? ਉਹ ਕਿੱਥੇ ਗਿਆ? ਉਹ ਹਿਸਟਰੀ ਦਾ ਚੈਪਟਰ ਹੀ ਸਾਨੂੰ ਭੁਲਾ ਦਿੱਤਾ ਗਿਆ। ਉਹ ਟੋਡੀਜ਼ ਨੂੰ ਸਾਰਾ ਸਿਸਟਮ ਆਪਣਾ ਸੰਭਾਲ ਕੇ ਦੇ ਗਿਆ। ਕਦੇ ਕਿਸੇ ਨੇ ਉਹ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। 84 ਦੇ ਬਾਅਦ ਸਾਡੇ ਲੋਕਾਂ ਦੀ ਕਿੰਨੀ ਕਲਿੰਗ ਹੋਈ, ਉਹਦੀ ਕੋਈ ਗੱਲ ਕਰਦੇ ਨਹੀਂ। ਸਭ ਭੁਲਾ ਭੁਲੂ ਦਿੱਤੀਆਂ ਗਈਆਂ ਨੇ, ਕੋਈ ਕਮਿਸ਼ਨ ਨਹੀਂ ਬਣਿਆ, ਕੁਛ ਨਹੀਂ ਬਣਿਆ। ਹਾਂਜੀ, ਕਿਸੇ ਨੇ ਵੀ ਕੋਈ ਰਿਕਾਰਡ ਹੀ ਨਹੀਂ ਕੀਤਾ, ਕੋਈ ਦੱਸਣ ਦੀ ਕੋਸ਼ਿਸ਼ ਹੀ ਨਹੀਂ ਕਰ ਰਿਹਾ। ਗਦਰੀਆਂ ਦਾ ਇਤਿਹਾਸ ਸੀ, ਹੋਰ ਵੀ ਬੜੀਆਂ ਲੰਮੀਆਂ ਸਿੱਖਾਂ ਦੇ ਕੋਲ ਇਤਿਹਾਸ ਦੀਆਂ ਗੱਲਾਂ ਕਰਨ ਨੂੰ ਹੈ ਨੇ, ਪਰ ਉਹਨੂੰ ਸਾਂਭ ਕੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਕਿਵੇਂ ਬਿਆਨ ਕੀਤਾ ਜਾਏ, ਕੌਮ ਦੀ ਮੈਂਟੈਲਿਟੀ ਜਿਹੜੀ ਨਿਰਾਸ਼ਾ ਵਿੱਚ ਚਲੀ ਗਈ ਆ ਇਸ ਵਕਤ, ਉਹਨੂੰ ਕਿੱਦਾਂ ਦੁਬਾਰਾ ਠੁੰਮਣਾ ਦਿੱਤਾ ਜਾਵੇ, ਉਹਨੂੰ ਕਿਵੇਂ ਸਾਂਭਿਆ ਜਾਵੇ, ਕਿਵੇਂ ਚੜ੍ਹਦੀ ਕਲਾ ਵਿੱਚ ਲਿਆਂਦਾ ਜਾਵੇ। ਦੈਟਸ ਦਾ ਪ੍ਰੋਬਲਮ ਪਾਰਟ। ਵੀ ਆਰ ਟਾਕਿੰਗ ਅਬਾਊਟ ਆਲ ਦ ਪ੍ਰੋਬਲਮਸ ਬਟ ਨਾਟ ਦ ਸੋਲੂਸ਼ਨ। ਵੀ ਡੂ ਨਾਟ ਰਿਮੈਂਬਰ, ਜਾਂ ਅਸੀਂ ਵੀ ਡੂ ਨਾਟ ਡਿਸਕਸ ਅਬਾਊਟ ਦ ਰੂਟ ਕਾਜ਼ਸ। ਕਿਹੜੀਆਂ ਗੱਲਾਂ ਕਰਕੇ, ਕਿਹੜੇ ਕੰਮਾਂ ਕਰਕੇ ਇਹ ਸਾਰੀਆਂ ਬਿਮਾਰੀਆਂ, ਇਹ ਸਾਰੀਆਂ ਕਮਜ਼ੋਰੀਆਂ ਸਾਡੇ ਵਿੱਚ ਆਈਆਂ, ਅਤੇ ਇਹਨਾਂ ਨੂੰ ਅਸੀਂ ਜੇ ਉਸ ਗੱਲ ਨੂੰ ਸਮਝਾਂਗੇ ਨਹੀਂ ਤਾਂ ਇਹਦਾ ਸੋਲੂਸ਼ਨ ਕਦੇ ਵੀ ਨਹੀਂ ਕੱਢ ਸਕਾਂਗੇ। ਸੇਵਿੰਗ ਪੰਜਾਬ ਇਟਸ ਅ ਗੁੱਡ ਐਫਰਟ। ਮੈਂ ਬੜੀ ਜਾਣੀ ਕਿ ਸਾਡੀ ਸਾਰਿਆਂ ਦੀ ਆਉਣ ਦੀ ਧੰਨਵਾਦ ਕਰਦਾ। ਇਹਨਾਂ ਦਾ ਵੀਰ ਹੋਰਾਂ ਨੇ ਏਡੀ ਦੂਰੋਂ ਚੱਲ ਕੇ ਆਏ ਨੇ, ਤਾਂ ਬੜੀ ਐਫਰਟ ਪਾ ਰਹੇ ਨੇ। ਬਟ ਅਗੇਨ, ਸੇਵਿੰਗ ਪੰਜਾਬ ਫॉर ਹੂ? ਸੇਵਿੰਗ ਪੰਜਾਬ ਹਾਊ? ਐਜ਼ ਇਟ ਇਜ਼। ਜਿਵੇਂ ਇਵੇਂ ਇਹਨੂੰ ਸੇਵ ਕਰਕੇ ਰੱਖਣਾ, ਅਤੇ ਇੱਕ ਮਾਸਟਰ ਨੂੰ ਜਾਣੀ ਕਿ ਤੁਸੀਂ ਇਹ ਕਹੋ ਮੈਂ ਤੰਦਰੁਸਤ ਹਾਂ, ਮੈਨੂੰ ਆ ਕੇ ਫਿਰ ਮੇਰੇ 'ਤੇ ਗਲਬਾ ਪਾਈ ਰੱਖ, ਮੈਨੂੰ ਗੁਲਾਮ ਬਣਾਈ ਰੱਖ, ਫਿਰ ਮੈਨੂੰ ਬਿਮਾਰ ਕਰ, ਫਿਰ ਮੈਨੂੰ ਕਮਜ਼ੋਰ ਕਰ, ਮੈਂ ਫਿਰ ਦੁਬਾਰਾ ਉੱਠਾਂ। ਦਿਸ ਇਜ਼ ਉਹ ਕੀੜੀ ਵਾਲੀ ਸਾਡੀ ਐਫਰਟ ਜਿਹੜੀ ਹੈਗੀ ਆ, ਇਹ ਆ। ਔਰ ਸਾਡੀ ਜਿਹੜੀ ਕੋਸ਼ਿਸ਼ ਮੈਂ ਅੱਜ ਤੱਕ, ਮੈਂ ਜੇ ਡਿਫਾਈਨ ਕਰਨਾ ਹੋਵੇ, ਮੈਂ ਕਹਿੰਦਾ ਹੁੰਦਾ ਕਿ ਬੰਦਾ ਆਪ ਡੁੱਬ ਕੇ ਮਰਿਆ ਮੱਛੀ ਨੂੰ ਬਚਾਉਣ ਦੀ ਖਾਤਰ। ਮੱਛੀ ਨੂੰ ਕਹਿੰਦਾ ਕਿਤੇ ਡੁੱਬ ਨਾ ਜਾਏ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਸਿੱਖ ਜਿਹੜਾ ਮੇਰਾ ਆਪਣਾ ਭਰਾ, ਉਹ ਇਸ ਚੱਕਰ ਦੇ ਵਿੱਚ ਪਾ ਦਿੱਤਾ ਗਿਆ ਕਿ ਅਸੀਂ ਮੱਛੀ ਨਾ ਡੁੱਬ ਜਾਏ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ, ਡੁੱਬੀ ਆਪ ਜਾ। ਸੋ ਇਹਨੂੰ ਪਲੀਜ਼, ਜਿਹੜੇ ਜਦੋਂ ਵੀ ਕਿਤੇ ਕੋਈ ਕੌਮ ਦੇ ਵਿੱਚ ਕਮਜ਼ੋਰੀ ਹੋਈ ਆ, ਤਾਂ ਦੁਸ਼ਮਣ ਨੇ ਤਾਬੜਤੋੜ ਹਮਲੇ ਕੀਤੇ ਨੇ। ਅੱਜ ਜੇ ਚਾਰੇ ਪਾਸਿਆਂ ਤੋਂ ਹਮਲੇ ਹੋ ਰਹੇ ਨੇ, ਤੇ ਸਾਨੂੰ ਡਿਫੈਂਡ ਕਰਨ ਵਾਲਾ ਕੌਣ ਹੈ? ਸਾਰੇ ਅਕਾਲੀ ਭੱਜ ਗਏ ਨੇ, ਬਾਦਲ ਮਰ ਗਿਆ ਜੀ, ਚਲੋ ਜੀ
ਹੁਣ ਵੀ ਐਡੇ ਢੀਠ ਸਨ ਕੇ ਸਿਸਟਮ ਇਹ ਅਡਾਪਟ ਕਰ ਲਿਆ ਗਿਆ ਕਿ ਉਹਦੀ ਰਿਪਲੇਸਮੈਂਟ ਹੀ ਨਹੀਂ ਉਹ ਲੱਭਣ ਦੇ ਰਿਹਾ। ਨਾ ਸ਼੍ਰੋਮਣੀ ਕਮੇਟੀ ਦੀਆਂ ਤੁਹਾਡੀਆਂ ਚੋਣਾਂ ਹੋਣੀਆਂ ਨੇ, ਤੁਸੀਂ ਜਿੰਨਾ ਚਿਰ ਮਰਜ਼ੀ ਇੰਤਜ਼ਾਰ ਕਰੋ, ਦੁਸ਼ਮਣ ਕਿਉਂ ਕਰਾਏਗਾ? ਇਹ ਤਾਂ ਜਦੋਂ ਮਹੰਤਾਂ ਕੋਲੋਂ ਜਿਵੇਂ ਖੋਇਆ ਸੀ, ਅਗੇਨ ਅਨਫੋਰਚੂਨੇਟ, ਦਿਸ ਇਜ਼ ਵੈਰੀ ਅਨਫੋਰਚੂਨੇਟ ਕਿ ਇਸ ਸਦੀ ਦੇ ਵਿੱਚ ਵੀ ਜਾਣੀ ਕਿ ਸਾਨੂੰ ਉਹ ਸਟੈਪ ਹੀ ਲੈਣਾ ਪਏਗਾ ਜਦੋਂ ਲੈਣਾ ਹੈ। ਸੋ ਜਦੋਂ ਬਲ ਹੋਇਆ ਬੰਧਨ ਛੁੱਟਣੇ ਆ, ਉਂਝ ਗੱਲਾਂ ਕਰੀ ਜਾਓ ਜਾਂ ਅਸਲੀਅਤ ਤੋਂ ਦੂਰ ਹੋ ਕੇ ਗੱਲਾਂ ਕਰੀ ਜਾਓ। ਗੱਲਾਂ ਇਹ ਪ੍ਰੋਬਲਮਾਂ ਆਈਆਂ ਕਿਉਂ ਹੈਗੀਆਂ, ਉਹਨਾਂ ਦੇ ਰੂਟ ਕਾਜ਼ਸ ਨਾ ਦੇਖਿਆ ਜਾਏ ਤਾਂ ਸੋਲੂਸ਼ਨ ਕੋਈ ਵੀ ਨਹੀਂ ਹੋਣਾ। ਪਾਣੀਆਂ ਦੇ ਬੰਨ੍ਹ ਬੰਨ੍ਹ ਦਿਆਂਗੇ, ਪੰਜਾਬ ਨੂੰ ਪੱਕਾ ਬਣਾ ਕੇ ਬਹੁਤ ਸੋਹਣੀਆਂ ਮਹੱਲ ਕੋਠੀਆਂ ਬਣਾ ਕੇ ਭਈਆਂ ਦੇ ਰਹਿਣ ਵਾਸਤੇ ਦੇ ਆਏ ਹਾਂ, ਇੱਕ ਨਾ ਫੇਰ ਕਰਨ ਕਰ ਦਿੰਦੇ ਹਾਂ। ਇਜ਼ ਦੈਟ ਸੇਵਿੰਗ ਪੰਜਾਬ ਫॉर ਹੂ? ਸੇਵਿੰਗ ਪੰਜਾਬ, ਪੰਜਾਬੀ ਕੌਣ ਨੇ? ਉਹਨਾਂ ਦੀ ਕੀ ਡੈਫੀਨੇਸ਼ਨ ਹੈ? ਪੰਜਾਬ ਦੇ ਲਈ ਸਿੱਖਾਂ ਤੋਂ ਬਿਨਾਂ ਤਾਂ ਖੜਦਾ ਹੀ ਕੋਈ ਨਹੀਂ। ਹਿੰਦੂਆਂ ਨੇ ਕਿੰਨੇ ਮੋਰਚੇ ਲਾਏ ਨੇ, ਮੁਸਲਮਾਨਾਂ ਨੇ ਕਿੰਨੇ ਮੋਰਚੇ, ਲੈਟਸ ਸੇ ਇਟ ਬਲੰਟਲੀ, ਕੋਈ ਵੀ ਨਹੀਂ ਕਰਦਾ। ਫਿਰ ਜੇ ਇਹਨੂੰ ਬਚਾਉਣਾ ਤੇ ਸਿੱਖਾਂ ਵਾਸਤੇ ਬਚਾਓ, ਸਿੱਖਾਂ ਨੂੰ ਤਾਂ ਬਚਾ ਲਓ। ਸਿੱਖਾਂ ਦਾ ਕੀ ਹਾਲਤ ਹੋ ਰਿਹਾ। ਹਾਂਜੀ, ਮੇਰੇ ਵੱਲੋਂ ਜੀ ਇੱਕ ਵਾਰ ਜੇ ਕੋਈ ਗੱਲਬਾਤ ਗਲਤ ਵੱਧ ਘੱਟ ਕਹੀ ਗਈ ਆ ਤਾਂ ਮੈਂ क्षमा ਜਾਣੀ ਕਿ ਤੁਹਾਡੇ ਤੋਂ ਮਾਫੀ ਮੰਗਦਾ। ਇਨ ਦਾ ਮੀਨ ਟਾਈਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਤੁਹਾਡਾ ਭਾਈ ਸਾਹਿਬ, ਬਹੁਤ ਗੱਲਾਂ ਤੁਸੀਂ ਕੀਤੀਆਂ, ਪਰ ਅਸੀਂ ਇਹਨੂੰ ਢੈਂਡੀ ਕਲਾਂ ਦੇ ਵਿੱਚ ਨਹੀਂ ਲਿਜਾਣਾ। ਦੇਖੋ, ਦੁਸ਼ਮਣ ਵੱਡਾ ਜੇ ਗੁਰੂ ਵੱਡਾ, ਗੁਰੂ ਵੱਡਾ ਜੇ ਗੁਰੂ ਨਾ ਲਿਆ, ਮਹਾਰਾਜ ਕਹਿੰਦਾ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਹੋਏ ਸਵਾ। ਆ ਕੀੜੇ ਦੇ ਉੱਤੇ ਮਹਾਰਾਜ ਥਾਪੜਾ ਦੇ ਦੇਵੇ, ਕੀ ਕੁਛ ਨਹੀਂ ਕਰ ਸਕਦੇ, ਸਭ ਕੁਝ ਹੋ ਸਕਦਾ, ਪਰ ਸਾਨੂੰ ਜੁਰਤ ਚਾਹੀਦੀ ਹੈ। ਜਸਵੰਤ ਸਿੰਘ ਖਾਲੜ ਕਹਿੰਦੇ ਸੀ ਪੰਜਾਬ ਇੱਕ ਦੀਪਕ ਦੀ ਨਿਹਾਈ ਹੈ, ਅਤੇ ਮੈਂ ਚੈਲੰਜ ਕਰਦਾ ਹਾਂ ਡਾਰਕਨੈਸ ਨੂੰ। ਅਤੇ ਅਸੀਂ ਆ ਕੱਲਾ ਇੱਥੇ ਆ ਬੈਠਾ ਦੀਵਾ ਆ ਮੇਰੇ ਵਾਸਤੇ, ਅਤੇ ਇੱਕ ਦੀਵਾ ਹੀ ਚਾਹੀਦਾ ਹੁੰਦਾ, ਜੰਗਲ ਸਾੜ ਸਕਦਾ ਇੱਕ ਦੀਵਾ। ਸਹੀ ਜਗ੍ਹਾ ਲੱਗ ਜਾਵੇ, ਪਤਾ ਨਹੀਂ ਕਿੱਥੋਂ ਮਹਾਰਾਜ ਨੇ ਕਿਹੜੀ ਸੇਵਾ ਲਾ ਦੇਣੀ ਆ। ਤੁਸੀਂ ਇਹ ਚੜ੍ਹਦੀ ਕਲਾ ਵਾਲੀ ਸੋਚ ਰੱਖੋ ਕਿ ਅਸੀਂ ਪੰਜਾਬ ਨੂੰ ਬਚਾ ਕੇ ਰੱਖਾਂਗੇ, ਪੰਜਾਬ ਨੂੰ ਆਪਣਾ ਬਚਾ ਕੇ ਰੱਖਾਂਗੇ, ਪੰਜਾਬ ਨੂੰ ਰੰਗਲਾ ਪੰਜਾਬ, ਜਿਹੜੇ ਸਾਡੇ ਦਾਦੇ ਪੜਦਾਦੇ ਗੱਲ ਕਰਦੇ ਹੁੰਦੇ ਸੀਗੇ, ਉਹ ਪੰਜਾਬ ਬਣਾ ਕੇ ਰੱਖਾਂਗੇ। ਹਾਂਜੀ, ਅੱਗੇ ਆਓ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੁਰਬਾਣੀ ਤੋਂ ਯਾਦ ਆਉਂਦੀ ਸੀ ਸੁਣਦੇ ਟਾਕ ਨੂੰ, ਸਾਹਿਬ ਸੰਕਟ ਵੈ ਸੇਵਕ ਭਜੈ, ਚਿਰੰਕਾਰ ਨਾ ਜੀਵੈ ਦੋ ਕੁਲ ਅਜੈ। ਗੁਰੂ ਸਾਹਿਬ ਬੇਸਿਕਲੀ ਇਜ਼ ਕਮਾਂਡਿੰਗ ਹਿਸ ਸਿੱਖ ਕਿ ਜਿਹੜਾ ਸਰਵੈਂਟ ਆਪਣੇ ਮਾਸਟਰ ਨੂੰ ਬਚਾਉਂਦਾ ਨਹੀਂ ਇਨ ਹਿਸ ਟਾਈਮ ਆਫ ਨੀਡ, ਉਹ ਨਾ ਨੀਦਰ ਡਜ਼ ਹੀ ਲਿਵ ਅ ਲੌਂਗ ਲਾਈਫ ਐਂਡ ਹਿਸ ਜਨਰੇਸ਼ਨਸ ਆਰ ਡੈਮਡ। ਸੋ ਦਿਸ ਇਜ਼ ਅ ਡਾਇਰੈਕਟ ਕਮਾਂਡ ਫਰਮ ਗੁਰੂ ਸਾਹਿਬ ਹਰੇਕ ਸਿੱਖ ਨੂੰ ਕਿ ਸਾਡਾ ਬਣਦਾ ਪੰਜਾਬ ਨੂੰ ਬਚਾਉਣ ਲਈ, ਸਿੱਖੀ ਨੂੰ ਬਚਾਉਣ ਲਈ। Because a lot of times what you see is people divorce the religious from the political. If you're religious, sometimes you get just too much stuck in the religious, ਗੁਰਦੁਆਰਿਆਂ 'ਚ ਫਸ ਜਾਂਦੇ ਆ, ਆਪਣੀ ਸਿੱਖ ਕੌਮ ਨੂੰ ਭੁੱਲ ਜਾਂਦੇ ਆ। ਅਤੇ ਜੇ ਕਈ ਬੰਦੇ ਪੋਲਿਟਿਕਸ 'ਚ ਜ਼ਿਆਦਾ ਫਸ ਜਾਂਦੇ, ਉਹ ਧਰਮ ਨੂੰ ਭੁੱਲ ਜਾਂਦੇ ਆ। ਪਰ ਗੁਰੂ ਸਾਹਿਬ ਨੇ ਕਿਹਾ ਰਾਜ ਬਿਨਾ ਨੈ ਧਰਮ ਚੱਲੇ ਹੈ, ਧਰਮ ਬਿਨਾ ਸਭ ਦਲੇ ਮਿਲੇ ਹੈ। ਸੋ ਦੋਨਾਂ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੈਗੀ ਆ। ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ was one of those people who kept both of them in mind, kept both of them in balance, and he was eventually eliminated by the Indian state. So we have to follow these type of examples. ਅਸੀਂ ਭੁੱਲ ਨਹੀਂ ਸਕਦੇ। And the problem is ਕਿ a lot of our parents came to the West to give us a better lifestyle, ਕਿ ਬੱਚੇ ਜਿਹੜੇ ਆ ਇੱਥੇ ਪੜ੍ਹ ਸਕਣ, ਇੱਥੇ ਪੈਸੇ ਬਣਾਉਣ, but a lot of them sacrifice ਸਿੱਖੀ in that journey. ਸਿੱਖੀ ਭੁੱਲ ਗਏ because ਇਹ ਸੀਗਾ ਕਿ ਪੈਸੇ ਜ਼ਿਆਦਾ ਬਣਾਉਣੇ ਆ ਅਤੇ ਸਿੱਖੀ ਪਿੱਛੇ ਰਹਿ ਗਈ। ਅਤੇ ਹੁਣ ਜੋ ਬੱਚਾ ਵੱਡਾ ਹੁੰਦਾ 18 ਸਾਲ ਦਾ 20 ਸਾਲ ਦਾ, ਫਿਰ ਉਹ ਧਰਮ ਲੱਭਦਾ ਆ because he needs balance in his life. So when he looks for balance, when he wasn't taught any Sikhi in his life beforehand, he looks outside. He looks for more money, looks ਸ਼ਰਾਬ ਪੀਣ ਲੱਗ ਪੈਂਦਾ, ਕਿਸੇ ਕੋਈ ਚੀਜ਼ 'ਚ ਫਸਣਾ, ਕੋਈ ਕੁੜੀ 'ਚ ਫਸ ਜੂਗਾ ਜਾਂ ਕੋਈ ਕੁੜੀ ਮੁੰਡੇ 'ਚ ਫਸ ਜੂਗੀ। ਇੱਦਾਂ ਦੀਆਂ ਚੀਜ਼ਾਂ ਸਾਡੀ ਜਨਰੇਸ਼ਨ ਗਵਾਚ ਰਹੀ ਆ। I'm talking specifically about the kids that are born here, because I was born here, right? And I've seen this around like my generation, where it's like ਸਿੱਖੀ ਨੂੰ ਜਿੱਦਾਂ ਬੱਚੇ ਥੋੜ੍ਹਾ ਜਿਹਾ ਸਕੋਫ ਕਰਦੇ ਆ ਸਿੱਖੀ ਵੱਲ। ਤਾਂ ਹੀ ਕਹਿੰਦੇ ਸੀ ਗੁਰਦੁਆਰੇ ਖਾਲੀ ਹੋਣ ਲੱਗ ਪਏ ਸੀਗੇ, ਕਿਉਂਕਿ ਅੱਜ ਇੱਥੇ ਦੇ ਜਿਹੜੇ ਬੱਚੇ ਆ ਉਹ ਜਿੱਦਾਂ ਸਿੱਖੀ ਨੂੰ ਇੰਨਾ ਇੰਪੋਰਟੈਂਸ ਨਹੀਂ ਦਿੰਦੇ। ਸਿੱਖੀ ਇਜ਼ ਕਾਈਂਡ ਆਫ ਲਾਈਕ ਜੇ ਕੋਈ ਮਾੜਾ ਟਾਈਮ ਆ ਗਿਆ, ਚਲੋ ਗੁਰਦੁਆਰੇ ਜਾ ਕੇ ਮੱਥਾ ਟੇਕ ਲਓ, ਪੈਸੇ ਦੇ ਦਿਓ, ਥੋੜ੍ਹੇ ਜਿਹੇ ਸਮਾਗਮ ਕਰਾਓ ਜਾਂ ਅਖੰਡ ਪਾਠ ਕਰਾ ਲਓ, ਪਰ ਉਸ ਤੋਂ ਬਾਅਦ ਸਿੱਖੀ ਨੂੰ ਆਪਣੀ ਲਾਈਫ 'ਚ ਅਪਲਾਈ ਨਹੀਂ ਕਰਦੇ। ਪਰ ਜਿਹੜੇ ਸ਼ਹੀਦ ਆ ਸਾਡੇ, ਉਹ ਆਲਵੇਜ਼ ਸਿੱਖੀ ਨੂੰ ਆਪਣੇ ਮੁੱਢ, they used to keep it at the forefront, and that's the only reason they became shaheed. You cannot become a secular shaheed. You cannot say I'm discarding my Sikhi and now I will become a shaheed. You can never give your life if you give away your religion. You have to be religious and you have to keep politics in mind. That's what all our shaheeds did.
So that's what I think is a very big problem in the Panth nowadays, especially in the kids that are born in the West, in Canada, in the States, where it's like ਸਿੱਖੀ ਜਾਂ ਬਿਲਕੁਲ ਛੱਡ ਦਿੰਦੇ ਆ ਜਾਂ ਸਿੱਖੀ ਦੀ ਇੱਕ ਸਾਈਡ ਤਾਂ ਮੀਰੀ ਪੀਰੀ ਦੋਨੋਂ ਨਹੀਂ ਰੱਖਦੇ, ਇੱਕ ਸਾਈਡ ਨੂੰ ਚੁਣ ਲੈਂਦੇ ਆ ਕਿ ਇੱਥੇ ਹੀ ਰਹਿਣਾ ਅਸੀਂ ਅਤੇ ਇੱਥੇ ਅਸੀਂ ਕੰਫਰਟੇਬਲ ਹਾਂ। ਪਰ ਗੁਰੂ ਸਾਹਿਬ ਨੇ ਸਾਨੂੰ ਕਮੈਂਡ ਕੀਤਾ ਕਿ ਜਦੋਂ ਤੁਹਾਡਾ ਮਾਸਟਰ ਟਰਬਲ ਵਿੱਚ ਆ, it's your responsibility to help, because if you don't, then your life will be very short and your generations will be damned. And we don't want our generations to be damned, because we already are being damned, as you can see. We're forgetting our language. ਅੱਧਿਆਂ ਨੂੰ ਸਾਨੂੰ ਪੰਜਾਬੀ ਨਹੀਂ ਸਮਝ ਆਉਂਦੀ ਜਾਂ ਬੋਲਣੀ ਨਹੀਂ ਆਉਂਦੀ। And I just think about it, ਜੋ ਸਾਡੇ ਅੱਗੇ ਗਾਂ ਨਿਆਣੇ ਹੋ ਗਏ ਉਹਨਾਂ ਨੂੰ ਕਿੰਨੀ ਸਮਝ ਆਊਗੀ? ਉਹਨਾਂ ਤੋਂ ਕੁਝ ਵੀ ਨਹੀਂ ਸਮਝ ਆਉਣਾ। ਮੇਬੀ ਫਤਿਹ 'ਤੇ ਰੁਕ ਜੂਗੇ, ਸਤਿ ਸ੍ਰੀ ਅਕਾਲ ਕਹਿ ਕੇ ਬਸ ਫਿਰ ਇੰਗਲਿਸ਼ ਸ਼ੁਰੂ ਹੋ ਜਾਣੀ ਹੈ ਨਾ। So it's very important that we keep this thing alive in our heads ਕਿ ਧਰਮ ਨੂੰ ਨਹੀਂ ਭੁੱਲਣਾ, ਧਰਮ ਨੂੰ ਨਾਲ ਦੀ ਨਾਲ ਪੋਲੀਟੀਕਲ ਨਾ ਕਰਨਾ। ਇੱਦਾਂ ਵੀ ਨਹੀਂ ਕਿ ਧਰਮ ਹੀ ਸਾਰਾ ਕੁਛ ਆ ਕਿ ਪੋਲੀਟਿਕਸ ਭੁੱਲ ਜਾਣੀ ਆ ਜਾਂ ਪੋਲੀਟਿਕਸ ਸਾਰਾ ਕੁਛ ਆ ਅਤੇ ਧਰਮ ਭੁੱਲ ਜਾਣਾ। If we do this, we can go back to the days where Sikhs were, you know, Donald Trump says make America great again. We can make Sikhi great, we can make Punjab great again if we do this, if we keep our dharam at the forefront of our minds and we don't forget it. And that means that we have to be sincere to our Sikhi. ਕਿ ਜਦੋਂ ਕੋਈ ਸਾਡੀ ਜ਼ਿੰਦਗੀ 'ਚ ਇੱਦਾਂ ਦਾ ਮੋੜ ਆਉਂਦਾ ਨਾ ਜਿੱਥੇ ਅਸੀਂ ਡਿਸਾਈਡ ਕਰ ਰਹੇ ਹਾਂ what to do in our lives, that's when you have to look at your Sikhi. If you look at all the so-called Sikhs of this time, KPS Gill, ਖੁਸ਼ਵੰਤ ਸਿੰਘ ਹਿਸਟੋਰੀਅਨ ਆ, ਖੁਸ਼ਵੰਤ ਸਿੰਘ, KPS ਗਿੱਲ, CM ਬੇਅੰਤ ਸਿੰਘ, ਉਹਨਾਂ ਦੇ ਕੋਟਸ ਪੜ੍ਹੋ। ਉਹ ਪੱਗਾਂ ਬੰਨ੍ਹਦੇ ਸੀ ਜ਼ਰੂਰ, ਪਰ ਉਹਨਾਂ ਦੇ ਉਹ ਕਹਿੰਦੇ ਹੀ ਕੀ ਸੀਗੇ? KPS ਗਿੱਲ ਨੇ ਕਿਹਾ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਇਹ ਓਲਡ ਡਾਕੂਮੈਂਟ ਆ, ਪੁਰਾਣੇ ਟਾਈਮ ਲਈ ਬਣਿਆ ਸੀਗਾ, ਹੁਣ ਨਹੀਂ ਅਪਲਾਈ ਕਰਦਾ। ਖੁਸ਼ਵੰਤ ਸਿੰਘ ਕਹਿੰਦਾ that my loyalty is only to the Sikh cause because I was born in it, not because I believe in the religion. So these type of people are only Sikh by name. And if we become just Sikhs by name and we don't actually apply the Bani in our life, apply the Dharma in our life, look at that Itihas, then we will become Sikhs by name. And when life will put you in a tough position, ਜਦੋਂ ਤੁਹਾਨੂੰ ਬੌਸ ਕਹੋਗਾ ਕਿ ਬਾਲ ਕੱਟ, ਨਹੀਂ ਤਾਂ ਤੁਹਾਨੂੰ ਮੈਂ ਕੰਮ ਨਹੀਂ ਕਰਨ ਦੇਣਾ, ਫਿਰ ਅਸੀਂ ਬਾਲ ਕੱਟੂਗੇ। ਜਦੋਂ ਸਾਨੂੰ ਇੱਦਾਂ ਦੀ ਪੋਜੀਸ਼ਨ 'ਚ ਪਾਓਗੇ, ਅਸੀਂ KPS ਗਿੱਲ ਬਣ ਜੂਗੇ ਅਗਲੇ, ਜੇ ਅਸੀਂ ਸਿੱਖੀ ਨੂੰ ਅੱਗੇ ਨਹੀਂ ਰੱਖਿਆ। ਤਾਂ ਬਹੁਤ ਇੰਪੋਰਟੈਂਟ ਹੈ ਕਿ ਸਿੱਖੀ ਆਪਣੇ ਦਿਮਾਗ 'ਚ ਰੱਖਣੀ ਆ। And if we pursue ਸਿੱਖੀ and politics at the same time, then we will eventually lead the Panth to success. And we will get that spirit of self-sacrifice, which is ਮੈਂ ਮਰਾਂ ਪਰ ਪੰਥ ਜੀਵੇ। ਉਹ ਚੀਜ਼ ਬਹੁਤ ਇੰਪੋਰਟੈਂਟ ਹੈ, and I feel like it's kind of lacking nowadays. ਮੇਰੇ 'ਚ ਵੀ lacking ਆ, so that's why I wanted to bring it up, and I think that's a very big solution, where every single ਨੌਜਵਾਨ tries at least their best to learn their language, to propagate their religion, to change this cultural stereotype of like, you know, the derogatory word called like ਗਿਆਨੀ ਕਹਿੰਦੇ ਆ ਸਿੱਖਾਂ ਨੂੰ, ਜਿਹੜੇ ਮੁੰਡਿਆਂ ਨੇ ਦਸਤਾਨਾ ਬੰਨੀਆਂ ਉਹਨਾਂ ਨੂੰ ਗਿਆਨੀ ਕਹਿੰਦੇ ਆ। ਇੱਦਾਂ ਦੀ ਚੀਜ਼ਾਂ ਚੇਂਜ ਕਰਨੀਆਂ ਪੈਣੀਆਂ। ਜੇ ਕਲਚਰ 'ਤੇ ਚੇਂਜ ਆਊਗਾ ਫਿਰ ਹੀ ਬੱਚੇ ਸਿੱਖੀ ਵੱਲ ਜਾਓਗੇ ਜਾਂ ਪੋਲੀਟਿਕਸ ਪਰਸੂ ਕਰੋਗੇ। Like even now I was noticing, I wasn't going to come up, you know, I was deciding on, but I was like ਜਿਹੜੇ ਬੱਚੇ ਬੋਲ ਰਹੇ ਆ, ਜਿਹੜੇ ਅੰਕਲ ਸਾਰੇ ਬੋਲ ਰਹੇ ਆ ਪੰਜਾਬੀ ਆ, ਪੰਜਾਬ ਤੋਂ ਆਏ ਆ ਅਤੇ ਆਪਣਾ ਕੋਈ ਬੋਲ ਰਿਹਾ ਹੀ ਨਹੀਂ ਹੈ ਨਾ। So ਮੈਂ ਕਿਹਾ ਹੁਣ ਸਾਨੂੰ ਵੀ like we have to represent ourselves, so we should come up and talk, right? So that's why I came up, because if we don't start with change, like change starts with you. So I can point fingers at many people, right? ਮੈਂ ਘਰੇ ਜਾ ਕੇ ਰੋ ਸਕਦਾ ਕਿ ਉਹ ਸਾਡਾ ਕੋਈ ਕੈਨੇਡੀਅਨ ਸਿਟੀਜ਼ਨ ਜਾਂ ਕੈਨੇਡੀਅਨ ਬੱਚਾ ਕਿਉਂ ਨਹੀਂ ਅੱਗੇ ਆਇਆ, ਪਰ ਮੈਂ ਨਹੀਂ ਅੱਗੇ ਆਇਆ। So change starts with yourself. That's what Sikhi is all about. Help other people do it and do it yourself. And that's all I wanted to say. Pochak maaf. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਮੈਂ ਹੁਣ ਇੱਥੇ ਮੈਨੂੰ ਲੱਗਦਾ ਸਮਾਪਤੀ ਕਰਦੀ ਹੈ। ਤਾਂ ਸਾਰੇ ਜਾਣਿਆਂ ਦਾ ਧੰਨਵਾਦ। I'd like to thank everyone once again for coming today. If anybody would like to give a testimonial of how they went today, when the event today went, please see Jaspal Singh at the back. I'd really appreciate it for future events. If people see people speaking positively about today's event, they're more likely to come to future events. Once again, I'd like to thank Baitulli Saab for helping sort the venue out, World Sikh Parliament, the Sikh Initiative, and all you guys for attending. This is just the start. It's the start of the revolution. We're just in our teething stages. We've got a huge plan and a lot ahead of us. Please stay tuned. This is the first time I'm doing an event like this in Canada. Hopefully there's many more to come. And I take you guys with us. ਇਕੱਠੇ ਹੋ ਕੇ ਰਲ ਮਿਲ ਕੇ ਅਸੀਂ ਪੰਜਾਬ ਦੇ ਵਿੱਚ ਹਮਲਾ ਮਾਰੀਏ ਅਤੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਇੰਨੇ ਹੀ ਪੁੱਲਾ ਚੁੱਕਾ ਦੀ ਕਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਗ ਜਕਾਰਾ ਫॉर ਗੁਰਪ੍ਰੀਤ ਸਿੰਘ ਵੀਰ ਜੀ। ਬੋਲੇ ਸੋ ਨਿਹਾਲ। Thank you, Virji. Quick one. I was just outside and there was 8-year-old child. He asked me a very good question.
ਉਹ ਕਹਿੰਦੇ ਮੈਨੂੰ ਅੰਕਲ ਜੀ tell me something like how does saving Punjab helps me? He just asked me just outside 5 minutes 10 minutes ago. He had a very good question. ਵੀ 8 ਸਾਲ ਦੇ ਨਿਆਣੇ ਨੂੰ ਸੇਵਿੰਗ ਪੰਜਾਬ ਨਾਲ ਕੀ ਫਾਇਦਾ ਹੋਊਗਾ? He's born in Canada, right? Like many of us are here. And I think it's a very important question. Yes, since Punjab ਨਹੀਂ ਸੇਵ ਕੀਤਾ, it has a direct impact to our Sikhi. Direct impact. ਜਦੋਂ ਅਸੀਂ ਸਿੱਖੀ ਵਿੱਚ ਸ਼ੁਰੂ ਹੁੰਦੇ ਹਾਂ, what do we get inspired by? It's history. And when we think of history, where do we look at? Punjab. If Punjab is not preserved, our history is not preserved. If our history नहीं रही, साड़ी सिक्खी अगली generation ਲਈ weak ਹੋ ਜਾਣੀ ਹੈ. ਕੋਈ history ਤੋਂ inspiration ਲੈ ਕੇ we start towards spirituality. ਵੀ ਸਾਡੇ ਪੁਰਖਿਆਂ ਨੇ ਕੀ ਕੀਤਾ ਪੁਰਾਣੇ ਸਮਿਆਂ ਵਿੱਚ? ਬਾਬਾ ਦੀਪ ਸਿੰਘ, how did he become Baba Deep Singh? How did Bhai Mani Singh become Bhai Mani Singh? And if we are not preserving state of Punjab in its Chardi Kala, then we have a direct impact to our Sikhi. So I think the first thing we need to do is ਆਪਾਂ ਨੂੰ ਹੁਣ ਅਸੀਂ ਕੀ ਕਰ ਸਕਦੇ ਹਾਂ? The answer is very simple. Educate ourselves. Educate ourselves. ਵੀ ਕੀ ਹੋਇਆ, ਕੀ ਹੋ ਰਿਹਾ ਤੇ ਕਿੱਥੇ ਜਾਣਾ ਆ? What's happening? So I would highly urge, bar QR code ਹੈਗਾ ਆ, just scan it on your phone and you can learn a lot more things on Saving Punjab website. Also, another very important thing is we have to, all of us get together on one platform. Sikhi, ਜਿੱਥੇ ਵੀ ਹੈ ਸਿੱਖ, ਜਿੱਥੇ ਵੀ world ਵਿੱਚ ਬੈਠੇ ਆ, we all have to get together on one platform to move forward, understand what's happening, and move forward in a positive direction. I highly urge you to please go to WSP World Sikh Parliament organization ਹੈ ਜਿੱਥੇ ਸਾਰੇ ਸਿੱਖਾਂ ਨੂੰ ਇਕੱਠੇ ਕਰਕੇ ਇੱਕ ਪਾਸੇ ਆਪਾਂ ਤੁਰਨ ਦੇ ਬਹੁਤ ਇੰਪੋਰਟੈਂਟ ਜਿਹੜਾ ਕਾਰਜ ਆ ਉਹ ਸਾਨੂੰ ਕਰਨ ਦੀ ਲੋੜ ਆ. ਉੱਥੇ ਬਹੁਤ ਇੰਪੋਰਟੈਂਟ ਆਰਟੀਕਲਸ, ਡਾਇਰੈਕਸ਼ਨਸ ਹੈਗੀਆਂ ਆ, ਵਿਚਾਰ ਹੈਗੇ ਆ, and also tells what World Sikh Parliament is and what they do. So I highly urge you to please go on the website World Sikh Parliament. Sikh Initiative is a local organization. ਇੱਥੇ ਲੋਕਲ ਜਿਹੜੀ ਸੰਗਤ ਚੋਂ ਹੀ ਸੇਵਾਦਾਰਾਂ ਨੇ ਰਲ ਕੇ ਇਹ ਆਰਗੇਨਾਈਜੇਸ਼ਨ ਆ. ਤੁਸੀਂ ਪਲੀਜ਼ ਸਿੱਖ ਇਨੀਸ਼ੀਏਟਿਵ ਵੈਬਸਾਈਟ 'ਤੇ ਜਾ ਸਕਦੇ ਹੋ, ਸਿੱਖ ਇਨੀਸ਼ੀਏਟਿਵ thesickhinitiative.org. ਤੁਸੀਂ ਫੇਸਬੁੱਕ 'ਤੇ ਫੋਲੋ ਕਰ ਸਕਦੇ ਹੋ, ਇੰਸਟਾਗ੍ਰਾਮ 'ਤੇ ਫੋਲੋ ਕਰ ਸਕਦੇ ਹੋ. The main purpose is to bring local individuals, families and children, parents in the Sikh fold. Education is a key thing. Gurbani is a key thing. ਸਾਡੀ ਸਾਰੀ ਜਿਹੜੀ strength ਆ ਉਹ ਗੁਰਬਾਣੀ 'ਚੋਂ ਆਉਂਦੀ ਆ. Shabd is a strength for a Sikh. So Kirtan programs arranged regular ਹੁੰਦੇ ਆ. There's a Simran program every Monday. There's a regular Kirtan programs, regular Sikh camps ਹੁੰਦੇ ਆ. ਪਿਛਲੇ week there were 2 camps that were running, camps for chorus and camps for sings. You see a lot of us are wearing these t-shirts. Many of us are coming directly from the camp. So follow these organizations, because the first thing is we need to get involved. And first step towards getting involved is educate ourselves. And ਆਪਾਂ ਆਪਣੇ ਨਾਲ ਜਿੰਨਾ ਵੀ ਕਿੰਨਾ ਥੋੜ੍ਹੇ ਤੋਂ ਥੋੜ੍ਹਾ ਸਮਾਂ ਕੱਢ ਕੇ ਆਪਾਂ ਜੇ ਪਾਰਟਿਸਿਪੇਟ ਕਰੀਏ, ਐਜੂਕੇਟ ਕਰੀਏ, go to Kirtan programs, go to the local Simran programs, connect with Gurbani and connect with our history. ਉਹਦੇ ਨਾਲ ਆਪਾਂ ਆਪਣੀ ਲਾਈਫ ਚੇਂਜ ਲਿਆ ਸਕਦੇ ਹਾਂ, and eventually our immediate ਜਿਹੜਾ ਸਾਡੇ ਏਰੀਆ ਆਫ ਇਨਫਲੂਐਂਸ ਹੈ ਉੱਥੇ ਲਿਆ ਸਕਦੇ ਹਾਂ, ਉਹ ਆਪਣੀ ਪੰਥ ਦੀ ਚੜ੍ਹਦੀ ਕਲਾ ਕਰ ਸਕਦੇ ਹਾਂ. ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ. Please stay connected on the social media platform through all these organizations. ਆਪ ਜੀ ਦਾ ਬਹੁਤ ਬਹੁਤ ਧੰਨਵਾਦ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ.